शेरे पंजाब 600 AM ते निगाह हार्दिक स्वागत है। मैं थोड़ा मेजबान हरजीत सिंह गिल, हरजीत सिंह गिल शो लैके थोड़ी सेवा दे विच हाजिर होए हैं। 9:12 होए तो जनवरी की तरीक है 15/2021 का शुक्रवार है। 2 माघ नानक शहीद संमत 552 निगाह हार्दिक स्वागत है जी। अज के शो दे विच पहलियां बहिंदियां ही सार चलांगे सिंघू बॉर्डर ते नवकिरण सिंह पत्ती नाल। फिर शाहजहांपुर वाला जिहड़ा बॉर्डर है यूपी का, उत्थे बंगलौर तो एक बीबी अपनी आ के दिन रात उत्थे सारे जिहड़े संघर्ष ते बैठे ने उन्हां दी देखभाल उन्हां दी सेवा जिहड़ा करदी है। कमाल हो गई इस संघर्ष ने, कौमीयत का एक पक्ष बहुत सानू वड्डा दिता है। मैं एक दिन अगे कल भी दस के हटिया कि दिल्ली दे विच रहण वाले एक सिख भाई साहब ने, वह कहिंदे सानू नहीं सी पता यार असी की है, असीं तां पगड़ी सिर ते बन ली, ये पगड़ी करके असी सिख कहाउंदे सी पर असल कहानियां होर। हुण पता लग्या भी कौमीयत दा रंग की हुंदा, हुण माण करदे आ। सवेरे हर रोज एक वड्डा टेंपू भर के हर रोज़ सेवा दा कुछ ना कुछ वो लैके पहुँचदे आ उत्थे। कहिंदे ना उहनां दसी गुप्ते गल करनी है, ते उहनां ने जिद्दण आपां गल डॉलरस डे दी गल कीती सी, उह कहिंदे मैं मेरे वालों $1500 महीने का लिख लो, हर रोज़ $50 दिया करो 50 बंदिया दे। तो ये माण जिस जिहड़ा तुहाडे रेडियो नूं मिलिया शेरे पंजाब नूं, दाता करे असी माण कौम का बरकरार रखिए। बहुत औखे समय दे विचों शेरे पंजाब ने 20 सालों के विच नामना खटिया, ये नामना कायम रहना चाहिए साडा। शेरे पंजाब रेडियो .ca ते ये जड़ा लिसन लाइव ले बहुत क्लीयर जड़ा वह सुनदा। सो इत्थे बिल्कुल जब तुसीं सुनदे हो तो इउं लगदा जिवें जमा ही कन्नां दे कोल बंदा बैठा, बहुत क्लीयर साफ आवाज़। 200 किलोमीटर तो उइयों नहीं असीं साह लैण दिंदे, लै पॉबल रिवर तो लैके टफीनो तक ते राजधानी च पार्क्सविल दे विच चलदा पूरा। तो इधर मनजीत सिंह थिंद ओलंपिया च सुनते हैं, थोड़ा जा पहाड़ी एरिए दे विच किते किते नीमा जा हुंदा पर चलता हर जगह, विसलर दे विच खड़कदा पूरा। पर दूरों कितने तो शेरे पंजाब रेडियो .ca ते सुनियो 604-200-4060 यह नंबर है, 604-729-1224 वट्सअप टैक्सट लई तुहानू मैं नंबर मेरे वाला नंबर है ये भेजा करो। पर आथणे जद गाढ़े जे हुंदे हो ना फिर ना यार फोन करया करो, रेडियो का कम बहुत दिने दिने कर लीदा, आथणे जद फिर 8:30 चिंबड़दे हो। 1, 2, 3, 14 कॉलां कट्ठियां ही, वो भाजी बहुत औखा हो गया यार आ की हो रहा है। मैं कहा जी मैं कुछ नहीं कर सकता, तुसी ये मैनेजमेंट तक पहुँचती करो गल। राहां च नचांगी भरे असमान दे थले, छणकदी वंग तो चोरी मैं अपनी संग तो चोरी, बे मैं आवाज़ वर्गी हाँ तेरे बुल्ला चो किरती हाँ, जो अपनी बात पाउंदे ने अपने प्रसंग तो चोरी। जहां विच शोर किन्ना है पता नहीं, होर किन्ना है समय दी अख तो छुप के हवा दे रंग तो चोरी, वे तैनू वेख के जल पैंदियां मत्थे च फुल चढ़िया। गुलाबी पोश भी हसदा, गुलाबी रंग भी हसदा, गुलाबी चम भी हसदा, मरमरी अंग तो चोरी। सुलगदे रेत्यों सुलगदे चेत्यों कढ के तुरांगी तपदियां किरणा, बे मैं ककरीलियां पौणा ते पोही डंग तो चोरी, वे तैनू वेख के वे तैनू वेख के सॉरी सुलगदी चेत वे तैनू वेख के जल पैंदियां मत्थे च फुल चढ़िया। गुलाबी पोश भी हसदा, मरमरी अंग तो चोरी, सुलगदे चेत्यों कढ के तुरंगी तपदियां किरणा, बे मैं ककरीलियां पौणा दे पोही डंग तो चोरी। दमा दी ढड पई बजे ते मुठी जान आ जावे, छणक दे घुंगरू खड़ताल ते मृदंग तो चोरी। पहाड़ी खुड दे विचों कदों सबकीलियां कूंजा ने बच के आउंदियां, यारा फर चरग दे फंग तो चोरी। मिलांगे आबशारी मस्या दी गोद विच आपां, तू अपने तख्त तो चोरी मैं अपने झंग तो चोरी। हरमनजीत लिखदा नवकिरण सिंह पत्ती मेरे नाल ने, चलदे आ सिंघू बॉर्डर दा गेड़ा लाउने आ। एक बन्ने तुर के घुमा के नवकिरण सिंह पत्ती, कल एक बाई रात नूं आथणे वह कहिंदा वे रूह ही सिरे ला दिंदी आ, कीता भी लुधियाणे फोन
जसवीर सिंह वकील ने साडे पैल, वो कहिंदे जां नवकिरण पत्ती नाल बाई जी तुसीं गल करदे हो सानू सिंघू दा गेड़ा लगदा। मैं कहा दिलां दी कहानी है, गल्लां नाल नहीं गल रूह नाल रली होवे फिर गल्लां सही हो जांदियां ने। नवकिरण सिंह पत्ती जी स्वागत सरार साहब, सति श्री अकाल। शुक्रिया गिल साहब, सब तो पहले तुहानू ते रेडियो शेरे पंजाब दे सारे श्रोतियां नू प्यार भरी सति श्री अकाल जी गिल साहब। अच्छा, मीटिंग की गल करन तो पहला ये दस्यो, पिछले दिन घुद्दा सिंह ने मेरे आड़ी ने भी लिखिया सी बुटर ने, कहदा इह जांदिआं नू भुख क्यों लग जांदी है, जांदे रोटियां नू क्यों चिंबड़दे आ, पहला ये दस्यो कि रोटी बाद च खांदे आ कि मीटिंग तो पहला खांदे आ, जांदे ही चप मार के बह जांदे आ उत्थे। जी गल साहब, एक तां इह मैनूं लगदा उत्थे समां कुछ लगदा होवेगा मीटिंग दे विच जिहड़ा जदों जांदे ने उदों, क्योंकि सवेरे मैं देखे 8:30 बजे सारे किसान आगू ने जिहड़े उह सिंघू बार्डर तों जा रहे थे मीटिंग दे लई सवेरे सवेरे 8:30 बजे और मीटिंग 12 बजे शुरू होनी थी। दूसरी गल ये कि उत्थे ना सरकार दे नाल गलबात आ जिहड़ी सरकार फॉरमैलिटी कर रही है, आपां नूं पता है कि सरकार गलबात दी मंशा उहदी है वी दुनिया नूं दिखाउणा चाहुंदी आ वी असीं तां जी गलबात कर रहे हां, और वह गलबात करन दे विच बहुत बार जिहड़ा वह आपस दे विच कड़त्तन भरिया माहौल बन जांदा जी, तों बाद लंच ब्रेक आ जिहड़ी वह सरकार कर लैंदी आ ते उस तों बाद किसान आगू अपना लिआंदा खाणा गा जिहड़ा वह खाण लग जांदे ने, और किसान आगू भी गिल साहब इस मंशा दे नाल जा रहे ने कि उहनां नूं पता हैगा इह सारा कुछ कि सरकार दी मंशा इह हैगी कि वह गलबात एक फॉरमैलिटी कर रही है। जिस दिन गलबात होनी हुई गिल साहब, आपां पंजाबियां नूं इको गल मैं दसदा कि जिस दिन गलबात होनी हुई मीट गलबात किसी तण पत्तन लगनी हुई मीटिंग दे विच जां राजनाथ सिंह हो जां अमित शाह हो जां नरेंद्र मोदी हो, जिन्ना चिर इन्हां चों एक भी बंदा मीटिंग दे विच नहीं आउंदा उन्ना चिर गलबात किसी तण पत्तन नहीं लगती, उन्ना चिर किसानां नूं भी पता है कि यह जस्ट फॉरमैलिटी कर रहे ने और यह दुनिया नूं दिखा रहे ने, जिहड़ा अंतरराष्ट्री लोकां दी नजरां इहदे ते लगियां होईआं सुप्रीम कोर्ट जां कागजी कार्रवाइयां दिखा रहे ने भी देखो जी असीं मीटिंग कर रहे हां सरकार, और किसान इस करके जा रहे ने गल साहब, बहुत सारे सवाल उठते हैं और बहुत सारे किसान आगुआं नूं लोक उत्थे सवाल करते हैं भी तुसीं जाओ ना जी, वो जो मीटिंग दे विच पता ही आपां नूं कुछ नहीं निकलना, तोमर दे हत्थ की है, तोमर नूं कौन मतलब इन्नी तवज्जो दिंदा सरकार दे विच कि वह तुहाडे नाल गल करे, तां किसान आगू भी यही समझाउंदे ने भी नहीं आपां नाल जाणा बहुत जरूरी है, जे आपां नहीं जांदे तां सरकार इह कहूगी भी देखो असीं गलबात करनी चाहुंदे हां, असीं मसला हल करना चाहुंदे हां, असीं टेबल ते बैठना चाहुंदे हां, किसान बैठ नहीं रहे। सो उत्थे गल साहब रोटी वाली जिहड़ी गल आ जिथों आपां गल शुरू कीती रोटी वाली गल फिर इहदे च निकलदी आ, क्योंकि किसान भी इस हिसाब नाल ही जांदे ने भी कोई गल नहीं 2-3 घंटे अपने इन्होंने इत्थे आपां नूं बिठा के बोलना और उहदे विचों गल निकलदी आ, और सरकार भी इसे गल दे विचों ही आ भी थोड़ी जी गल कीती उस तों बाद कहिंदे जी ब्रेक कर लईए, क्योंकि उन्हां नूं गल तां कोई आउंदी नहीं, जिस नूं उह पुछ रहे ने उह दस नहीं रहे, और सरकार नूं वी इह हुंदा भी जिवें गिल साहब जदों पीड लगदा ना अपना मतलब स्कूल दे विच पीड लगदा हुंदा कई वार मास्टर साहब भी जदों पढ़ाउण दा मन नहीं हुंदा ना ਤਾਂ ਉਹ ਵੀ ਇੱਧਰ ਉੱਧਰ ਚਾਕ ਫੇਰ ਕੇ ਗੱਲਾਂ ਬਾਤਾਂ ਕਰਕੇ ਤੇ ਉੱਧਰ ਘੜੀ ਘੜੀ ਦੇਖੀ ਜਾਂਦਾ ਹੁੰਦਾ ਵੀ ਕਦੋਂ 40 ਮਿੰਟ ਪੂਰੇ ਹੋਣ ਤੇ ਮੈਂ ਉੱਠ ਕੇ ਜਾਵਾਂ, ਤਾਂ ਇਹ ਮਤਲਬ ਜਿਹੜੀ ਕਹਾਣੀ ਆ ਉਹ ਮੰਤਰੀ ਦੀ ਲੱਗਦੀ ਆ ਜੀ। ਅੱਛਾ ਨਵਕਿਰਨ, ਹੁਣ ਫਿਰ ਇਹ ਬੇਸਿੱਟਾ ਰਹਿ ਗਈ ਉਹੀ ਗੱਲ ਆ, ਇਹਦੇ ਬਾਰੇ ਕੀ ਗੱਲ ਕਰਨੀ ਆ। ਇੱਕ ਅੱਜ ਸਾਡੇ ਭਾਈ ਸਾਹਿਬ ਨੇ ਇੱਥੇ ਹਰਵੀਰ ਸਿੰਘ ਗਰੇਵਾਲ ਥਿੰਕ ਟੈਂਕ ਹੀ ਨੇ ਸਾਡੇ, ਉਹ ਬਹੁਤ ਵਧੀਆ ਸਲਾਹ ਦਿੰਦੇ ਨੇ ਹਲਵਾਰੇ ਤੋਂ ਨੇ ਇੰਜੀਨੀਅਰ ਨੇ, ਉਹ ਕਹਿੰਦੇ ਫਿਰ ਜੇ ਨਹੀਂ ਸੂਤ ਆਉਂਦੀ ਗੱਲ ਫਿਰ ਹੁਣ ਇਹ ਸੁਨੇਹਾ ਤਾਂ ਦਈਏ ਉੱਥੋਂ ਸਟੇਜ ਤੋਂ ਵੀ ਚੰਗਾ, ਜੇ ਨਹੀਂ ਮੰਨਦੇ ਕੋਪਰੇਟ ਦਾ ਇੱਕ ਵਧੀਆ ਸਿਸਟਮ ਢਾਂਚਾ 3 ਸੂਬਿਆਂ 'ਚ ਕਰਕੇ ਸੈੱਟ, ਪੰਜਾਬ 'ਚ ਹਰਿਆਣੇ 'ਚ ਯੂਪੀ 'ਚ, ਵੀ ਫਸਲ ਹੋਊਗੀ ਔਰਗੈਨਿਕ ਘਰ ਦੀ ਖਾਦ ਦੇ ਨਾਲ ਘੱਟ ਹੋਊ ਅਤੇ ਦਾਲਾਂ ਸਬਜ਼ੀਆਂ ਸਭ ਇਹ ਬੀਜਣੀਆਂ, ਵੀ ਤੁਹਾਨੂੰ ਅਸੀਂ ਜਿਣਸ ਵੇਚਣੀ ਹੋਣੀ ਓਏ, ਨਾ ਤੁਹਾਨੂੰ ਚੌਲ ਵੇਚੀਏ ਨਾ ਤੁਹਾਨੂੰ ਕਣਕ ਵੇਚੀਏ 2 ਸਾਲ ਆਉਣ ਵਾਲੇ, ਅਸੀਂ ਆਪੇ ਹੀ ਕਣਕ ਓਨੀ ਕੁ ਸਾਡੀ ਉੱਗੂਗੀ ਜਿੰਨੀ ਕੁ ਸਾਨੂੰ ਲੋੜ ਆ, ਊਂ ਕਿਹੜਾ ਉੱਥੇ ਝੰਡੇ ਝੂਲਦੇ ਆ, ਊਂ ਵੀ ਪੋਟਾ ਪੋਟਾ ਕਰਜ਼ੇ ਦੇ ਵਿੱਚ ਗੁੰਨਿਆ ਪਿਆ। ਮੈਂ ਕਈ ਵਾਰ ਕਹਿਣਾ ਵੀ ਹੁੰਦਾ ਵੀ ਇਹ ਜਿੱਤ ਠੀਕ ਹੈ ਸਾਡੀ ਹੋਂਦ ਬਰਕਰਾਰ ਰਹਿ ਜੂ ਪਰ ਕਰਜ਼ਾ ਤਾਂ ਸਾਡੇ ਸਿਰ 'ਤੇ ਓਨਾ ਹੀ ਰਹਿਣਾ ਨਾ। ਮੇਰੇ ਖਿਆਲ ਇੱਕ ਸੁਨੇਹਾ ਇਹੋ ਜਿਹਾ ਜ਼ਰੂਰ ਉਹਨਾਂ ਦੀ ਇੱਕ ਰਾਏ ਸੀ ਵੀ ਤੁਸੀਂ ਕਿਉਂਕਿ ਕੁਛ ਲੀਡਰ ਤੁਹਾਡੇ ਨੇੜੇ ਨੇ, ਬਈ ਇੱਕ ਸੁਨੇਹਾ ਦਿੱਤਾ ਜਾਵੇ ਸਟੇਜ ਤੋਂ ਆਉਣ ਵਾਲੇ ਦਿਨਾਂ ਵੀ ਚੰਗਾ ਜੇ ਤੁਸੀਂ ਹਿੰਡ 'ਚੋਂ, ਅਸੀਂ ਵੀ ਹਿੰਡ 'ਚੋਂ ਆ, ਵੀ ਅਸੀਂ ਇਹਨਾਂ 3 ਸੂਬਿਆਂ ਨੇ ਤੁਹਾਨੂੰ ਨਾ ਕਣਕ ਵੇਚਣੀ ਆ ਨਾ ਤੁਹਾਨੂੰ ਚੌਲ ਵੇਚਣੇ ਨੇ, ਔਰਗੈਨਿਕ ਫਸਲ ਸ਼ੁਰੂ ਹੋ ਜਾਵੇ
ਕਾਰਪੋਰੇਸ਼ਨ ਜਿਵੇਂ ਕਾਰਪੋਰੇਟ ਦਾ ਆਪਣਾ ਘਰੇ ਪਿੰਡਾਂ 'ਚ ਸੁਸਾਇਟੀ ਸੀ, ਸਬਜ਼ੀਆਂ ਵੇਚਣ ਫੜੀ ਲਾ ਲੈਣ ਆਪਣੀ ਖੇਤ ਦੇ ਬਾਹਰਲੇ ਬੰਨੇ ਸੜਕ 'ਤੇ ਲੈ ਵੀ ਮੈਂ ਬਤਾਊਂ ਉਹਨੇ ਤੇਰੀਆਂ ਸ਼ਿਮਲਾ ਮਿਰਚਾਂ ਨੇ, ਗਾਹਾਂ ਮਟਰ ਨੇ, ਗਾਹਾਂ ਗਾਜਰਾਂ ਨੇ, ਰੋਟੀ ਜੇ ਆਪਾਂ ਵੇਚਦੇ ਹਾਂ ਕਣਕ ਹਜ਼ਾਰਾਂ ਹੀ ਟਨ ਜਿਹੜੀ ਆਪਣੇ ਉਹਨਾਂ ਨੂੰ ਕੁਇੰਟਲ, ਉਹੀ ਅਸੀਂ 80% ਉਹਨਾਂ ਤੋਂ ਖਰੀਦਦੇ ਹਾਂ ਉਹਨਾਂ ਦੀਆਂ ਦਾਲਾਂ ਅਤੇ ਉਹਨਾਂ ਦੀਆਂ ਸਬਜ਼ੀਆਂ। 80 ਰੁਪਈਏ ਕਿਲੋ ਸਬਜ਼ੀ ਹੈ, ਉਹ ਸਬਜ਼ੀ ਜਾਂ 10 ਰੁਪਈਏ ਕਿਲੋ ਕਿਲੋ ਵਿਕੂ, ਕਣਕ ਭਾਵੇਂ ਘੱਟ ਹੋ ਜਾਵੇ। ਇਹੋ ਜਿਹਾ ਕੋਈ ਮਾਡਲ, ਇੱਕ ਇਹ ਦੂਜਾ ਸੁਨੇਹਾ ਜਿਹੜਾ ਸਟੇਜ ਤੋਂ ਇਹ ਜਾਣਾ ਚਾਹੀਦਾ ਬਈ ਇਹ ਸਾਡੀ ਕਿਸਾਨੀ ਮੰਗਾਂ ਨੂੰ ਪ੍ਰੇਰਿਤ ਸੰਘਰਸ਼ ਹੈ, ਇਹਦੇ ਵਿੱਚ ਕੋਈ ਵੀ ਜਿਹੜੀ ਵਾਇਲੈਂਸ ਦੀ ਗੱਲ ਨਾ ਹੋਵੇ, ਕੋਈ ਹਿੰਸਾ ਵਾਲੀ ਗੱਲ ਨਾ ਹੋਵੇ, ਕੋਈ ਗਰਮੈਸ਼ ਨਾ ਹੋਵੇ ਕਿ ਜਿਹੜਾ ਸਰਕਾਰ ਨੂੰ ਸਮਾਂ ਮਿਲੇ ਅਤੇ ਉਹ ਕਰੈਕ ਡਾਊਨ ਕਰਨ। ਇਹ ਦੋ ਮਸ਼ਵਰੇ ਸੀ ਜੀ, ਕੀ ਸੋਚਦੇ ਹੋ ਤੁਸੀਂ? ਦੇਖੋ ਗਿੱਲ ਸਾਹਿਬ, ਵਾਕਈ ਬਹੁਤ ਕਮਾਲ ਦੀਆਂ ਦੋਨੇ ਗੱਲਾਂ ਨੇ। ਜਿਹੜੀ ਗੱਲ ਪਹਿਲਾਂ ਕੀਤੀ ਆ ਔਰਗੈਨਿਕ ਖੇਤੀ ਵਾਲੀ ਔਰ ਸਾਰੇ ਤਰ੍ਹਾਂ ਦੀ ਜਿਹੜੀ ਵੰਨਤਾ ਜਿਹੜੀ ਉਹ ਖੇਤੀ ਵਾਲੀ, ਆਪਣੇ ਪੁਰਖੇ ਪਹਿਲਾਂ ਇਹੀ ਖੇਤੀ ਕਰਦੇ ਸੀ। ਹਰ ਘਰੇ ਦਾਲ ਹੁੰਦੀ ਸੀ, ਹਰ ਘਰੇ ਘਰ ਦੇ ਛੋਲੇ ਹੁੰਦੇ ਸੀ, ਮੂੰਗੀ ਹੁੰਦੀ ਸੀ, ਹਰ ਘਰੇ ਜਿਹੜਾ ਉਹ ਆਪਣੇ ਜੋਗਾ ਗੁੜ ਹੁੰਦਾ ਸੀ, ਪਹਿਲਾਂ ਇਹੀ ਖੇਤੀ ਹੁੰਦੀ ਸੀ। ਤੇ ਇਸੇ ਰੂਪ ਦੇ ਵਿੱਚ ਹੀ ਸਾਡਾ ਜਿਹੜਾ ਬਟਾਈ ਵਾਲਾ ਸਿਸਟਮ ਜਾਂ ਸਾਡਾ ਮਤਲਬ ਜਿਹੜਾ ਸਾਡੇ ਪੁਰਖੇ ਖੇਤੀ ਕਰਦੇ ਹੁੰਦੇ ਸੀਗੇ ਉਹਦੇ 'ਚ ਇਸੇ ਤਰੀਕੇ ਦਾ ਕੰਮ ਕਾਰ ਸੀ। ਲੇਕਿਨ ਇਹਨਾਂ ਨੇ ਅਸਲ ਦੇ ਵਿੱਚ ਹੁਣ ਜਿਹੜੇ ਇਹ ਬੈਠੇ ਨੇ ਨਾ, ਲਿਆ ਕੇ 17-18 IAS IPS ਅਫਸਰਾਂ ਦੀ ਫੌਜ ਬਹਾ ਲੈਂਦੇ ਨੇ, ਲਿਆ ਕੇ ਉੱਥੇ ਜਦੋਂ ਐਂ ਬਹਾਉਂਦੇ ਨੇ ਵੀ ਇਹ ਸਾਡੇ ਖੇਤੀਬਾੜੀ ਮਾਹਰ ਨੇ। ਇਹਨਾਂ ਨੇ ਹੀ ਸਾਡਾ ਪੱਠਾ ਬਹਾਇਆ ਹਰੀ ਕ੍ਰਾਂਤੀ ਦੇ ਨਾਂ ਦੇ ਉੱਤੇ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਬਣਾ ਕੇ। ਉਦੋਂ ਇਹਨਾਂ ਨੇ 1970 ਦੇ ਵਿੱਚ ਜਿਹੜਾ ਪੰਜਾਬ ਦੀ ਧਰਤੀ ਨੂੰ ਦੇ ਸਪਰੇ, ਚਲੋ ਜੀ ਚੌਲ, ਚਲੋ ਜੀ ਕਣਕ, ਇਹ ਜਿਹੜਾ ਫਸਲੀ ਚੱਕਰ ਔਰ ਰੇਹਾਂ ਸਪਰੇਹਾਂ ਨੇ ਸਾਡੀ ਨਾ ਤਾਂ ਧਰਤੀ ਬੰਜਰ ਬਣਾਤੀ, ਨਾਲੇ ਇਹਨਾਂ ਨੇ ਸਾਡੇ ਇੱਥੇ ਕੈਂਸਰ ਵਰਗੀਆਂ, ਕਾਲੇ ਪੀਲੀਏ ਵਰਗੀਆਂ, ਪਤਾ ਨੀ ਕਿੰਨੀਆਂ ਕੋਈ ਬਿਮਾਰੀਆਂ ਸਿੱਟ ਗਏ। ਗਿੱਲ ਸਾਹਿਬ, ਇਹ ਜਿਹੜੀ ਗੱਲ ਤੁਸੀਂ ਕੀਤੀ ਆ ਬਾਕਮਾਲ ਗੱਲ ਹੈ, ਔਰ ਸਾਡਾ ਬਦਲੀ ਇਹ ਆ, ਜੇ ਅਸੀਂ ਹੁਣ ਖੇਤੀ ਕਾਨੂੰਨ ਰੱਦ ਕਰਾ ਵੀ ਲਏ, ਜੇ ਅਸੀਂ ਮੰਨ ਲਓ ਇੱਥੇ MSP ਮਿਲ ਵੀ ਗਈ ਸਾਨੂੰ, ਸਾਡੇ ਪੰਜਾਬ ਦੀ ਇਹ ਧਰਤੀ ਆ ਜਿਹੜੀ ਉਹ ਤਾਂ ਦੁਬਾਰੇ ਫਿਰ ਪੈਰਾਂ ਸਿਰ ਕਰਨ ਦੀ ਲੋੜ ਹੈ ਨਾ, ਔਰ ਔਰਗੈਨਿਕ ਖੇਤੀ ਤੋਂ ਬਿਨਾਂ ਉਹ ਲੋਟ ਨਹੀਂ ਆਉਣੀ। ਮੈਂ ਗੱਲ ਸਾਹਿਬ ਖੁਦ ਕਰਕੇ ਦੇਖੀ ਆ, ਮੈਂ ਖੁਦ ਔਰਗੈਨਿਕ ਮਤਲਬ ਕਣਕ ਇੱਕ ਏਕੜ ਇੱਕ ਵਾਰ ਰੱਖ ਕੇ ਉਹਦੇ ਵਿੱਚ ਕਰਕੇ ਦੇਖੀ, ਉਹ ਇੱਕ ਵਾਰ ਤਾਂ ਤੁਹਾਨੂੰ ਲੋਸ ਹੁੰਦਾ, ਪਰ ਅਗਲੇ ਸਾਲ ਬਾਹਣਾ ਜਿਹੜਾ ਜ਼ਮੀਨ ਆ ਉਹ ਉਹੀ ਜੀ ਹੋ ਜਾਂਦੀ ਆ, ਉਹ 'ਚ ਕੋਈ ਬਹੁਤਾ ਫਰਕ ਨਹੀਂ ਪੈਂਦਾ ਅਗਲੇ ਸਾਲ। ਇੱਕ ਵਾਰ ਤੁਹਾਨੂੰ ਘਾਟਾ ਝੱਲਣਾ ਪੈਂਦਾ ਅਗਲੇ ਵਾਰ, ਕਿਉਂਕਿ ਅਸੀਂ ਉਹਨੂੰ ਮਤਲਬ ਜਿਹੜੀ ਉਹਦੀ ਇਮਿਊਨਿਟੀ ਆ ਉਹ ਵੀਕ ਕਰ ਲੈਂਦੇ ਹਾਂ, ਆਪ ਉਹ ਆਪੇ ਇੱਕ ਸਾਲ ਬਾਅਦ ਸੈੱਟ ਹੋਣ ਲੱਗ ਜਾਂਦੀ ਆ। ਸੋ ਇਸ ਪਾਸੇ ਮੁੜਨਾ ਪੈਣਾ ਗਾ, ਔਰ ਸਰਕਾਰਾਂ ਨੇ ਨਹੀਂ ਸਾਨੂੰ ਮੋੜਨਾ, ਸਾਨੂੰ ਆਪਣੇ ਤੌਰ ਦੇ ਉੱਤੇ ਜਿਹੜਾ ਇਸ ਪਾਸੇ ਨੂੰ ਮੁੜਨਾ ਪੈਣਾ ਜੀ। ਗੱਲ ਸਾਹਿਬ, ਦੂਸਰੀ ਗੱਲ ਜਿਹੜੀ ਵਾਕਈ ਕੀਤੀ ਹੈਗੀ ਉਹ ਵੀ ਸਟੇਜ ਤੋਂ ਜਿਹੜੀ ਉਹ ਹੋਣੀ ਚਾਹੀਦੀ ਆ, ਹੋ ਵੀ ਰਹੀ ਆ। ਹਿੰਸਾ ਕਦੇ ਵੀ, ਕਿਉਂਕਿ ਭਗਤ ਸਿੰਘ ਨੇ ਵੀ ਹਿੰਸਾ ਤੇ ਅਹਿੰਸਾ ਇੱਕ ਆਰਟੀਕਲ ਆ ਜਿਹੜਾ ਉਹ ਲਿਖਿਆ ਸੀਗਾ, ਉਹ ਆਰਟੀਕਲ ਵੀ ਇਹਨਾਂ ਦਿਨਾਂ ਦੇ ਵਿੱਚ ਵੰਡਿਆ ਜਾਣਾ ਚਾਹੀਦਾ ਕਿ ਹਿੰਸਾ ਤੇ ਅਹਿੰਸਾ ਕੀ ਹੁੰਦੀ ਆ, ਕਿਉਂਕਿ ਹਿੰਸਾ ਜਿਹੜੀ ਆ ਉਹ ਸਟੇਟ ਕਰਦੀ ਆ। ਜਦੋਂ ਵੀ ਹਿੰਸਾ ਹੋਈ ਆ, 1984 'ਚ ਹੋਈ, ਉਸ ਤੋਂ ਇਲਾਵਾ ਗੁਜਰਾਤ ਦੇ ਵਿੱਚ ਹੋਈ, ਜਿੱਥੇ ਵੀ ਹੋਈ ਸਟੇਟ ਨੇ ਕੀਤੀ ਆ। ਸਟੇਟ ਸਪੋਂਸਰਡ ਜਿਹੜੀ ਆਰਗੇਨਾਈਜ਼ਡ ਹਿੰਸਾ ਉਹ ਕਰਦੇ ਨੇ, ਲੋਕ ਹਮੇਸ਼ਾ ਡਿਫੈਂਸ 'ਚ ਰਹਿੰਦੇ, ਲੋਕ ਕਦੇ ਹਿੰਸਾ ਨਹੀਂ ਕਰਦੇ। ਔਰ ਇਸ ਅੰਦੋਲਨ ਦੇ ਵਿੱਚ ਵੀ ਜੇ ਕੱਲ੍ਹ ਨੂੰ ਕੁਛ ਵੀ ਹੁੰਦਾ ਉਹਦੀ ਜ਼ਿੰਮੇਵਾਰ ਸਟੇਟ ਹੋਊਗੀ ਔਰ ਉਹ ਕਰੂਗੀ। ਸੋ ਲੋਕ ਹੁਣ ਵੀ ਸ਼ਾਂਤਮਈ ਤਰੀਕੇ ਦੇ ਨਾਲ, ਸਿਰਫ ਇੱਕ ਗੇੜਾ ਹੀ ਦੇਣਾ ਨਾ, ਜੇ ਉੱਥੇ ਮਤਲਬ ਨਰਿੰਦਰ ਮੋਦੀ ਜੀ ਉਹ ਜਿੱਤੇ ਹੋਏ ਨੇ, ਉਹ 3 ਸੇਨਾਵਾਂ ਦੀ ਸਲਾਮੀ ਲੈ ਸਕਦੇ ਨੇ, ਲਾਲ ਕਿਲੇ ਦੀ ਫਸੀਲ ਦੇ ਉੱਤੇ ਖੜ ਕੇ ਉਹ ਭਾਸ਼ਣ ਦੇ ਸਕਦੇ ਨੇ, ਤਾਂ ਆਪਣੇ ਪਿੰਡਾਂ ਦੇ ਜਿਹੜੇ ਬੁੱਧ ਸਿੰਘ, ਰਾਮ ਸਿੰਘ, ਜੋਗਾ ਸਿੰਘ, ਉਹਨਾਂ ਨੂੰ ਕਿਉਂ ਨੀ ਅਧਿਕਾਰ ਕਿ ਉਹ ਵੀ ਉੱਥੇ ਜਾ ਕੇ ਸਲਾਮੀ ਦੇਣ, ਟਰੈਕਟਰਾਂ ਦੇ ਉੱਤੇ ਚੜ੍ਹ ਕੇ ਦਿੱਲੀ ਦੀਆਂ ਸੜਕਾਂ ਤੇ ਇੱਕ ਗੇੜਾ ਹੀ ਦੇਣ ਨੂੰ ਤਾਂ ਕਹਿੰਦੇ ਨੇ ਨਾ। ਤਾਂ ਇਹਦੇ ਵਿੱਚ ਮਤਲਬ ਜੇ ਸਟੇਟ ਕੁਛ ਵੀ ਹੁੰਦਾ ਤਾਂ ਉਹਦੇ ਲਈ ਜ਼ਿੰਮੇਵਾਰ ਸਰਕਾਰ ਹੋਊਗੀ, ਔਰ ਕਿਸਾਨ ਤੇ ਕਿਸਾਨ ਜਥੇਬੰਦੀਆਂ ਇਹ ਇੰਨਾ ਕਦੇ ਵੀ ਨਹੀਂ ਚਾਹੁੰਦੀਆਂ ਜੀ। ਅੱਛਾ, ਹੁਣ 26 ਜਨਵਰੀ ਦਾ, 23 ਦਾ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਤਾਂ ਉਹ ਕਹਿੰਦੇ ਅਸੀਂ ਤਾਂ ਤਿਆਰ ਹਾਂ। ਮੈਨੂੰ ਐਂ ਲੱਗਦਾ ਬਈ 1 ਲੱਖ ਟਰੈਕਟਰ ਸੜਕ 'ਤੇ ਹੋਊਗਾ, 4 ਲੱਖ ਦੇ ਵਿੱਚੋਂ 25% ਵੀ ਲਾ ਦੀ ਅਤੇ 4 ਜਣੇ ਨਾਲ ਮਡਗਿਆੜਾਂ 'ਤੇ ਬੈਠੇ ਹੋਣਗੇ ਆਲੇ ਦੁਆਲੇ, 4 ਬੰਦੇ ਅਤੇ 4 ਲੱਖ ਬੰਦਾ ਜੇ ਦਿੱਲੀ ਪਹੁੰਚ ਗਿਆ, ਬਹੁਤ ਵੱਡਾ ਇੱਕ ਇਕੱਠ ਹੋਊਗਾ। ਅਤੇ ਇੱਕ ਝੰਡੇ ਦੀ ਗੱਲ ਚੱਲ ਰਹੀ ਹੈ, ਕਹਿੰਦੇ ਝੰਡਾ ਬਹੁਤ ਵੱਡਾ ਚਲਾਉਣਾ ਸਿੰਘੂ ਬਾਰਡਰ 'ਤੇ, ਉਹ ਝੰਡਾ ਕਿੱਡਾ ਕੁ ਹੋਣਾ ਜੀ? ਗੱਲ ਸਾਹਿਬ, ਬਾਕੀ ਟਰੈਕਟਰਾਂ ਦਾ ਜਿਹੜਾ ਕਾਫਲਾ ਜਾਣਾ, ਲੱਖਾਂ ਟਰੈਕਟਰ ਜਿਹੜਾ ਪੰਜਾਬ ਦੇ ਵਿੱਚੋਂ ਉਹ ਜਾਊਗਾ, ਔਰ ਟਰੈਕਟਰਾਂ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਜਵਾਨੀ ਜਾਊਗੀ। ਕਿਉਂਕਿ ਹੁਣ ਪੰਜਾਬ ਦੇ ਵਿੱਚ ਇਹ ਗੱਲ ਚੱਲ ਪਈ, ਜਿਵੇਂ ਪਹਿਲਾਂ ਹੁੰਦੀ ਸੀ ਗੱਲ ਸਾਹਿਬ ਵੀ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮੇ ਹੀ ਨਹੀਂ, ਹੁਣ ਗੱਲ ਇਹ ਚੱਲਦੀ ਹੈ ਵੀ ਜਿਹੜਾ ਪੰਜਾਬ ਦੀ ਧਰਤੀ 'ਤੇ ਬੈਠਾ ਅਤੇ 26 ਜਨਵਰੀ ਨੂੰ ਘਰੋਂ ਨਹੀਂ ਨਿਕਲਦਾ,
ਉਹਦੇ ਬਾਰੇ ਉਹ ਗੱਲ ਆ ਜਿਹੜੀ ਉਹ ਚੱਲ ਰਹੀ ਆ। ਸੋ ਹੁਣ 26 ਜਨਵਰੀ ਤੋਂ ਪਹਿਲਾਂ ਪਹਿਲਾਂ 22 23 24 ਮੈਨੂੰ ਲੱਗਦਾ ਐਡਾ ਵੱਡਾ ਕਾਫਲਾ 23 ਜਨਵਰੀ ਤੋਂ ਸ਼ੁਰੂ ਹੋ ਜਾਣਾ ਅੰਬਾਲੇ ਤੋਂ ਲੈ ਕੇ ਸੋਨੀਪਤ ਤੱਕ, ਲਾਰਾ ਨਹੀਂ ਟੁੱਟਣਾ ਟਰੈਕਟਰਾਂ ਦਾ ਜੇ ਸਿੰਘੂ ਬਾਰਡਰ ਦੀ ਕਰੀਏ। ਇੱਧਰ ਕੁੰਡਲੀ ਕਣੀ ਜੀਂਦ ਤੱਕ ਜਿਹੜਾ ਖਨੌਰੀ ਤੱਕ ਲਾਰਾ ਉਹ ਨਹੀਂ ਟੁੱਟਣਾ। ਸੋ ਇਹ ਜਿਹੜਾ ਮਤਲਬ ਇੱਕ ਵੱਡਾ ਕਾਫਲਾ ਨਿਕਲਣਾ ਹੈਗਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਹੋਊਗਾ, ਸਾਰਾ ਕੁਛ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਉਹ ਜਾਊਗਾ। ਇੱਧਰ ਗਿੱਲ ਸਾਹਿਬ ਵਾਕਈ ਸਿੰਘੂ ਬਾਰਡਰ ਦੇ ਉੱਤੇ ਇੱਕ ਬਹੁਤ ਵੱਡਾ ਝੰਡਾ, ਦੁਨੀਆਂ ਦਾ ਸਭ ਤੋਂ ਵੱਡਾ ਝੰਡਾ ਹੈਗਾ ਜਿਹੜਾ ਉਹ ਚਲਾਇਆ ਜਾਊਗਾ। ਲਿਮਕਾ ਬੁੱਕ ਆਫ ਰਿਕਾਰਡ ਦੇ ਵਿੱਚ ਜਿਹੜਾ ਦਰਜ ਕਰਾਉਣ ਵਾਲੇ ਆਰਟਿਸਟ ਨੇ ਮੋਗੇ ਦੇ ਗੁਰਪ੍ਰੀਤ ਸਿੰਘ ਕੋਮਲ, ਉਹਨਾਂ ਨੇ ਅੰਦੋਲਨ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਵਿਸ਼ਵ ਦਾ ਸਭ ਤੋਂ ਵੱਡਾ ਝੰਡਾ ਤਿਆਰ ਕੀਤਾ ਜਿਹੜਾ 26 ਜਨਵਰੀ ਨੂੰ ਸਿੰਘੂ ਬਾਰਡਰ ਤੇ ਝੁੱਲੂਗਾ। ਝੰਡੇ ਦੇ ਉੱਤੇ ਗਿੱਲ ਸਾਹਿਬ ਵਿਲੱਖਣ ਤਾਂ ਇਹ 116 ਸ਼ਹੀਦਾਂ ਦੇ ਨਾਮ ਨੇ ਜਿਹੜੇ ਉਹ ਸੁਨਹਿਰੀ ਅੱਖਰਾਂ ਚ ਲਿਖੇ ਹੋਏ ਨੇ, ਔਰ ਝੰਡੇ ਤੇ 395 ਵਰਗ ਫੁੱਟ ਥਾਂ ਆਮ ਲੋਕਾਂ ਦੇ ਦਸਤਾਂ ਲਈ ਛੱਡੀ ਗਈ ਆ, ਸਿਗਨੇਚਰ ਕਰਾਉਣੇ ਨੇ ਆਮ ਲੋਕਾਂ ਦੇ। ਔਰ ਪਤਾ ਇਹ ਲੱਗਿਆ ਕਿ ਵਿਸ਼ਵ ਦਾ ਜਿਹੜਾ ਸਭ ਤੋਂ ਵੱਡਾ ਝੰਡਾ, ਇਹਦਾ ਵਜਨ ਜਿਹੜਾ ਉਹ 5.25 ਕਿਲੋ ਆ, ਲੰਬਾਈ 2.25 ਮੀਟਰ ਹੈ ਤੇ ਚੌੜਾਈ 4.5 ਫੁੱਟ ਹੈ ਝੰਡੇ ਦੀ। ਔਰ ਝੰਡੇ ਚ ਹਰੇ ਰੰਗ ਦਾ 29 ਇੰਚ ਦਾ ਗੋਲ ਚੱਕਰ ਹੈ ਜਿਹਦੇ ਚ ਕਿਸਾਨ ਬਲਦਾਂ ਨਾਲ ਖੇਤੀ ਕਰਦਾ ਦਿਖਾਇਆ ਗਿਆ। ਨਾਲ ਹੀ ਹਰੇ ਰੰਗ ਦੇ ਉੱਤੇ ਕਿਸਾਨ ਅੰਦੋਲਨ ਚ ਸ਼ਹੀਦ ਹੋਏ ਜਿਹੜੇ ਸ਼ਹੀਦ ਨੇ ਉਹਨਾਂ ਦੇ ਨਾਂ ਨੇ, ਵਿਲੱਖਣ ਝੰਡਾ ਹੈ। ਔਰ ਹਰੇ ਰੰਗ ਦੇ ਵਿੱਚ ਗੋਲ ਬਲਦਾਂ ਦਾ ਜਦੋਂ ਖੇਤੀ ਕਰਦਾ ਕਿਸਾਨ ਦਾ ਜਿਹੜਾ ਉਹ ਇੱਕ ਲੋਗੋ ਹੈ ਇਹਦਾ। ਸੋ ਬਹੁਤ 26 ਜਨਵਰੀ ਨੂੰ ਇਹ ਝੰਡਾ ਗਾ ਜਿਹੜਾ ਚੜਾਇਆ ਜਾਣਾ, ਦੁਨੀਆਂ ਦੇ ਵਿੱਚ ਅਹਿਮੀਅਤ ਤੇ ਝੰਡੇ ਦੀ ਹੋਵੇਗੀ, ਸਿੰਘੂ ਬਾਰਡਰ ਤੋਂ ਐਤਕੀ ਚੜ੍ਹਨਾ ਹੈ ਜੀ। ਅੱਛਾ, ਦੂਜਾ ਦਾ ਦੇਖੀਏ, ਦੂਜਾ ਲਾਣਾ ਜਿਹੜਾ ਢਿੱਡ ਤੇ ਗਲ ਨਿੱਘਾ ਕਰਕੇ ਰਜਾਈਆਂ 'ਚ ਬੈਠਾ, ਲੇਪ ਤਲਾਈਆਂ ਦੇ ਵਿੱਚ ਜੰਤਰ ਮੰਤਰ ਤੇ ਫੜ ਲਏ ਤੇ ਫੜ ਕੇ ਛੱਡ ਤੇ, ਉਹ ਕੀ ਹੋਇਆ ਡਰਾਮਾ ਉੱਥੇ? ਜੀ ਗਿੱਲ ਸਾਹਿਬ, ਇਹ ਅੱਜ ਨਾ ਅਸਲ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਜਿੱਦਾਂ ਪੂਰੇ ਦੇਸ਼ ਦੇ ਵਿੱਚ ਹੀ ਜਿਹੜਾ ਇੱਕ ਤਾਂ ਇੱਥੇ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਆਪਣੇ ਬਹੁਤ ਵੱਧ ਗਈਆਂ, ਸੋ ਉਹਨਾਂ ਉਸ ਮਸਲੇ ਤੇ ਇੱਕ ਕਿਸਾਨ ਅੰਦੋਲਨ ਦੇ ਮਸਲੇ ਤੇ ਇਹਨਾਂ ਨੇ ਪੂਰੇ ਦੇਸ਼ ਦੇ ਵਿੱਚ ਅੱਜ ਪ੍ਰੋਟੈਸਟ ਆ ਜਿਹੜੇ ਉਹ ਕੀਤੇ ਨੇ। ਔਰ ਇਹ ਪ੍ਰੋਟੈਸਟਾਂ ਦੇ ਵਿੱਚ ਅੱਜ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਸਵੇਰੇ ਹੀ ਜਿਹੜਾ ਉਹ ਰਵਨੀਤ ਬਿੱਟੂ ਹੋਰਾਂ ਨੂੰ ਮਿਲਣ ਪਹੁੰਚੇ ਸੀ, ਉਹ ਦਿੱਲੀ ਰਹਿੰਦੇ ਨੇ, ਮੈਨੂੰ ਲੱਗਦਾ ਉਹਨਾਂ ਨੂੰ ਨਿੱਤੀ ਮਿਲਣ ਪਹੁੰਚਣਾ ਚਾਹੀਦਾ ਸੀ। ਖੈਰ, ਉਹ ਇਹਨਾਂ ਨੂੰ ਮਿਲਣ ਪਹੁੰਚੇ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਇਹਨਾਂ ਨੂੰ ਚੱਕ ਕੇ ਲੈ ਗਈ ਰਵਨੀਤ ਬਿੱਟੂ ਹੋਰਾਂ ਨੂੰ। ਫਿਰ ਇਹ ਥਾਣੇ ਦੇ ਵਿੱਚ ਗਏ, ਇਹਨਾਂ ਨੇ ਆਪਦੀਆਂ ਵੀਡੀਓ ਜਿਹੜੀਆਂ ਉਹ ਪਾਈਆਂ ਕਿ ਸਾਨੂੰ ਪੁਲਿਸ ਆ ਜਿਹੜੀ ਉਹ ਲੈ ਗਈ, ਤੇ ਉਸ ਤੋਂ ਬਾਅਦ ਸ਼ਾਮ ਨੂੰ ਖਬਰਾਂ ਇਹ ਵੀ ਆਈਆਂ ਕਿ ਇਹਨਾਂ ਨੂੰ ਰਿਹਾਅ ਕੀਤਾ ਜਾ ਰਿਹਾ, ਤੇ ਉਸ ਤੋਂ ਬਾਅਦ ਇਹਨਾਂ ਦੀਆਂ ਫਿਰ ਕੁਛ ਵੀਡੀਓ ਨੇ ਜਿਹੜੀਆਂ ਉਹ ਸਾਹਮਣੇ ਆਈਆਂ, ਔਰ ਇਹ ਕਹਿੰਦੇ ਸੀ ਜੰਤਰ ਮੰਤਰ ਦੇ ਉੱਤੇ ਦੁਬਾਰੇ ਫਿਰ ਤੰਬੂ ਕੱਢਾਂਗੇ। ਤਾਂ ਇਹਦੇ ਚੋਂ ਇਉਂ ਲੱਗਦਾ ਗਾ ਕਿ ਕਾਂਗਰਸ ਪਾਰਟੀ ਆ ਜਿਹੜੀ, ਇੱਕ ਤਾਂ ਉਹਨਾਂ ਨੂੰ ਹੁਣ ਲੱਗਣ ਲੱਗ ਗਿਆ ਵੀ ਸਾਨੂੰ ਜਿਹੜਾ ਰੋਲ ਨਿਭਾਉਣਾ ਚਾਹੀਦਾ ਸੀ ਉਹ ਪੰਜਾਬ ਦੇ ਲੋਕਾਂ ਨੂੰ ਨਿਭਾ ਰਹੇ ਨੇ, ਹਰਿਆਣੇ ਦੇ ਲੋਕ ਨਿਭਾ ਰਹੇ ਨੇ, ਅਸੀਂ ਇਹਦੇ ਚ ਫਾਟੀ ਰਹਿ ਰਹੇ ਹਾਂ। ਦੂਸਰੀ ਗੱਲ, ਇਹਨਾਂ ਨੂੰ ਇਹ ਲੱਗਦੀ ਹੈ ਕਿ ਜਿਹੜਾ ਇੱਕ ਅੰਦੋਲਨ ਇੱਡੀ ਵੱਡੀ ਤਾਦਾਦ ਦੇ ਵਿੱਚ ਵੱਧ ਗਿਆ, ਦੁਨੀਆਂ ਦਾ ਸਭ ਤੋਂ ਵੱਡਾ ਕਿਸਾਨ ਅੰਦੋਲਨ ਇਸ ਵਕਤ ਤੇ ਬਣ ਚੁੱਕਿਆ ਹੈਗਾ, ਤਾਂ ਇਹਦਾ ਜੇ ਪੰਜਾਬ ਇਹਦੇ ਚ ਤਾਂ ਬਣ ਨਹੀਂ ਦਿੰਦੇ। ਰਵਨੀਤ ਬਿੱਟੂ ਨੂੰ ਇੱਕ ਦਿਨ ਮਤਲਬ ਉੱਥੋਂ ਜਿਵੇਂ ਬਾਹਰ ਕੱਢਿਆ ਗਿਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਤਾਂ ਹੁਣ ਇਹ ਇਸ ਥਾਂ ਦੇ ਉੱਤੇ ਬੈਠ ਕੇ ਕੱਲ੍ਹ ਨੂੰ ਇੰਨੇ ਜੋਕੇ ਹੁੰਦੇ ਨੇ ਵੀ ਹਾਂ ਭਾਈ ਅਸੀਂ ਵੀ ਉੱਥੇ ਕੁਛ ਕੀਤਾ ਹੈਗਾ। ਸੋ ਇਸ ਕਰਕੇ ਇਹ ਐਤਵਾਰੀ ਫਿਰ ਉੱਥੇ ਜਾ ਕੇ ਜਿਹੜਾ ਉਹ ਬੈਠ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਇਹਨਾਂ ਕੋਲ ਗੇੜਾ ਨੀ ਮਾਰ ਕੇ ਆਏ ਗਿੱਲ ਸਾਹਿਬ। ਸੋ ਇਹ ਵੀ ਇੱਕ ਵੱਖਰੀ ਗੱਲ ਨਜ਼ਰ ਆ ਰਹੀ ਹੈ ਵੀ ਕੀ ਕੈਪਟਨ ਅਮਰਿੰਦਰ ਸਿੰਘ ਦੀ ਸਹਿਮਤੀ ਨਾਲ ਬੈਠੇ ਨੇ ਜੀ। ਨਵਜੋਤ ਸਿੱਧੂ ਦਾ ਪੰਗਾ, ਅੱਜ ਨਵਜੋਤ ਸਿੱਧੂ ਪਰਾਂ ਹੋ ਜਾਵੇ, ਇਹਨਾਂ ਨੇ ਰਜਾਈਆਂ ਮੋਢਿਆਂ ਤੇ ਰੱਖ ਲੈਣੀ ਨੇ ਆਥਣ ਨੂੰ। ਡਿੰਪਾ ਬੈਠਾ, ਔਜਲਾ ਬੈਠਾ, ਉਹਨਾਂ ਨੂੰ ਅੰਮ੍ਰਿਤਸਰ ਦਾ ਪੰਗਾ ਪੈ ਗਿਆ ਕਿਉਂਕਿ ਪਟਿਆਲੇ ਵੀ ਘਰ ਆ ਅਤੇ ਅੰਮ੍ਰਿਤਸਰ ਵੀ ਬਣਾਈ ਬੈਠਾ ਬਿੱਟੂ। ਉਹਨਾਂ ਨੂੰ ਇਹ ਹੈ ਕਿ ਵੀ ਜੇ ਹੁਣ ਇਹ ਆ ਗਿਆ, ਬਿੱਟੂ ਨਹੀਂ ਦੂਜਾ ਜਾਖੜ ਅਤੇ ਬਾਦਲਾਂ ਦਾ ਮੁੰਡਾ ਮਨਪ੍ਰੀਤ ਵੀ ਨਵਜੋਤ ਤੋਂ ਔਖਾ ਹੋਊਗਾ ਕਿ ਜੇ ਇਹ ਲਾਈਨ 'ਚ ਲੱਗ ਗਿਆ ਤਾਂ ਅਸੀਂ ਕਿੱਥੇ ਗਏ। 22 ਵਾਲੀ ਤਾਂ ਲੜਨੀ ਆ ਕੈਪਟਨ ਨੇ, 27 ਵਾਲੇ ਦਾ ਹੁਣ ਰੌਲਾ ਵੀ 27 ਦਾ ਜਿਹੜਾ ਅੱਗੇ ਕੌਣ ਹੋਊ, ਤਾਂ ਇਹੀ ਚਾਰੇ ਨੇ। ਚਾਰਾਂ ਦੇ ਵਿੱਚ ਨਵਜੋਤ ਸਿੱਧੂ ਨੂੰ ਉਹ ਬਾਹਰਲਾ ਗਿਣਦੇ ਨੇ, ਬਾਦਲ ਨੂੰ ਬਾਹਰਲਾ ਗਿਣਦੇ ਨੇ, ਜਾਖੜ ਅਤੇ ਬਿੱਟੂ ਕਹਿੰਦੇ ਨੇ ਵੀ ਸਾਡਾ ਗੁਣਾ ਪਵੇ। ਇਹ ਕਹਾਣੀ ਚੱਲ ਰਹੀ ਹੈ, ਹੋਰ ਬਾਹਲਾ ਵੱਡਾ ਹੈ ਨਹੀਂ ਉੱਥੇ ਬੈਠਿਆਂ ਦਾ ਫਰਕ ਤਾਂ ਕੋਈ ਪੈਂਦਾ ਨਹੀਂ, ਬੈਠੇ ਨੇ ਦਿੱਲੀ 'ਚ ਹੀ ਗਾਹਾਂ ਚਾਣਕਿਆਪੁਰੀ 'ਚ ਸੌਣਾ ਸੀ, ਨਾਲੇ ਕਿਹੜਾ ਕੈਮਰੇ ਲੱਗੇ ਹੋਏ ਨੇ ਵੀ ਕਿੱਥੇ ਕਦ ਜਾਂਦੇ ਨੇ, ਨਹਾਉਣ ਕਿੱਥੇ ਜਾਂਦੇ ਨੇ, ਬ੍ਰੈਕਫਾਸਟ ਕਿੱਥੇ ਕਰਦੇ ਨੇ, ਡਿਨਰ ਜਿਹੜਾ ਉਹ ਕਿਵੇਂ ਹੁੰਦਾ, ਜਦ ਉਹ ਪੱਤਰਕਾਰ ਜਾਂਦੇ ਨੇ ਜਦ ਰਜਾਈਆਂ ਜ਼ਰੂਰ ਬੈਠੇ ਹੁੰਦੇ ਨੇ। ਅੱਛਾ, ਅੱਗੇ ਇਹਦੇ 'ਤੇ ਚੱਲੀਏ ਕਿ ਕਾਟਜੂ ਨੇ ਕੀ ਕਿਹਾ। ਕਦੇ ਕਦੇ ਤਾਂ ਸੂਤ ਬਹਿ ਜਾਂਦਾ, ਕਦੇ ਕਦੇ ਧੋਲੀ ਮਾਰ ਕੇ ਅਲ ਉਈਓਂ ਭੰਨ ਦਿੰਦਾ, ਹੁਣ ਕੀ ਕਿਹਾ ਜਸਟਿਸ ਕਾਟਜੂ ਨੇ? ਜੀ ਗਿੱਲ ਸਾਹਿਬ, ਜਸਟਿਸ ਮਾਰਕੰਡੇ ਕਾਟਜੂ ਅਕਸਰ ਚਰਚਾ 'ਚ ਰਹਿੰਦੇ ਨੇ, ਔਰ ਕਈ ਵਾਰ ਤਾਂ ਬਾਕੀ ਤੁਹਾਡੀ ਗੱਲ ਠੀਕ ਹੈ, ਇਹਨਾਂ ਦੇ ਕਮੈਂਟ ਨੇ ਜਿਹੜੇ ਬਾਕਮਾਲ ਹੁੰਦੇ ਨੇ, ਔਰ ਕਈ ਵਾਰ ਫਿਰ ਇਹ ਗੱਲ ਆ ਜਿਹੜੀ ਉਹ ਹੋਰ ਪਾਸੇ ਨੂੰ ਵੀ ਤਲਕਾ ਜਾਂਦੇ ਨੇ। ਸੋ ਹੁਣ ਉਹਨਾਂ ਨੇ ਇੱਕ ਚਿੱਠੀ ਆ ਜਿਹੜੀ ਮਾਰਕੰਡੇ ਕਾਟਜੂ ਹੋਰਾਂ ਨੇ ਨਰਿੰਦਰ ਮੋਦੀ ਨੂੰ ਲਿਖੀ ਆ,
ਔਰ ਚਿੱਠੀ ਦੀ ਜੇ ਗੱਲ ਸਾਹਿਬ ਦੋ ਸ਼ਬਦਾਂ ਚ ਗੱਲ ਕਰਨੀ ਹੋਵੇ ਤਾਂ ਇਹਨਾਂ ਨੇ ਕਿਹਾ ਵੀ ਸਰਕਾਰ ਗਲਤੀ ਮੰਨ ਕੇ ਇਹਦੇ ਚ ਸੁਧਾਰ ਕਰ ਲੇ, ਇਦੋਂ ਬਿਨਾਂ ਤੁਹਾਡਾ ਕਿਹੜਾ ਨੀ ਛੁੱਟਣਾ। ਔਰ ਉਹਨੇ ਕਿਹਾ ਕਿ ਤਿੰਨੇ ਖੇਤੀ ਕਾਨੂੰਨਾਂ ਖਿਲਾਫ਼ ਜਿਹੜਾ ਚੱਲ ਰਿਹਾ ਸੰਘਰਸ਼ ਹੈ 50 ਦਿਨ ਹੋ ਗਏ, ਔਰ ਨਰਿੰਦਰ ਮੋਦੀ ਨੂੰ ਪੱਤਰ ਰਾਹੀਂ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਕਿ ਕਿਸਾਨਾਂ ਨੇ ਐਲਾਨ ਕਰਤਾ 26 ਜਨਵਰੀ ਨੂੰ ਟਰੈਕਟਰ ਰੈਲੀ ਕਰਨ ਦਾ, ਔਰ ਉਸ ਦਿਨ ਕਹਿੰਦੇ ਹਿੰਸਾ ਹੋ ਸਕਦੀ ਹੈ ਔਰ ਪੰਜਾਬ ਦੇ ਤੇ ਹੋਰ ਕਿਸਾਨ ਇੱਥੇ ਆ ਰਹੇ ਨੇ, ਔਰ ਇਸ ਕਰਕੇ ਸਰਕਾਰ ਆਪਦੀ ਗਲਤੀ ਮੰਨੇ ਤੇ ਸੁਧਾਰ ਕਰੇ, ਖੇਤੀ ਕਾਨੂੰਨ ਆ ਜਿਹੜੇ ਉਹ ਵਾਪਸ ਲਵੇ ਤੇ ਕਿਸਾਨਾਂ ਨੂੰ ਘਰੋ ਘਰੀ ਤੋਰੇ। ਤਾਂ ਇੱਕ ਸਾਬਕਾ ਜੱਜ ਜਿਹੜੇ ਐਡੀ ਵੱਡੀ ਪਦਵੀ ਦੇ ਉੱਤੇ ਸੁਸ਼ੋਭਿਤ ਰਹੇ ਨੇ, ਉਹਨਾਂ ਚ ਅਕਸਰ ਜਾਣੇ ਜਾਂਦੇ ਨੇ ਉਹ ਵਿਵਾਦਤ ਬਿਆਨਾਂ ਦੇ ਲਈ, ਉਹਨਾਂ ਚ ਟਿੱਪਣੀਆਂ ਵੀ ਉਹਨਾਂ ਨੇ ਬਾਕਮਾਲ ਆਪਣੀ ਜ਼ਿੰਦਗੀ ਦੇ ਵਿੱਚ ਕੀਤੀਆਂ ਨੇ। ਸੋ ਉਹਨਾਂ ਨੇ ਜਿਹੜੀ ਚਿੱਠੀ ਲਿਖੀ ਆ ਕਾਫੀ ਚਰਚਾ ਦਾ ਵਿਸ਼ਾ ਬਣ ਗਈ ਹੈ। ਇਹ ਵੀ ਪਤਾ ਲੱਗਿਆ ਬਹੁਤ ਸਾਰੇ ਸਾਬਕਾ IAS ਅਫਸਰ, ਬਹੁਤ ਸਾਰੇ ਸਾਬਕਾ IPS ਅਫਸਰ, ਬਹੁਤ ਸਾਰੇ ਸਾਬਕਾ ਜੱਜ ਉਹ ਇਸ ਮਸਲੇ ਦੇ ਉੱਤੇ ਖੇਤੀ ਕਾਨੂੰਨਾਂ ਦੇ ਖਿਲਾਫ ਬੋਲ ਰਹੇ ਨੇ। ਗਿੱਲ ਸਾਹਿਬ ਪਰਸੋਂ ਮੈਂ ਸੁਣ ਰਿਹਾ ਸੀ ਉੱਥੇ ਸਿੰਘੂ ਬਾਰਡਰ ਦੀ ਸਟੇਜ ਦੇ ਉੱਤੇ ਹਾਈ ਕੋਰਟ ਦੇ ਸਾਬਕਾ ਜੱਜ ਪਹੁੰਚੇ, ਉਹ ਆ ਕੇ ਉਹ ਕਹਿੰਦੇ ਵੀ ਮੈਂ ਬੋਲਣਾ ਸਟੇਜ ਤੋਂ। ਔਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜ ਜਿਹੜੇ ਹਰਿਆਣਾ ਨਾਲ ਸੰਬੰਧਿਤ ਨੇ, ਬੜਾ ਕਮਾਲ ਦਾ ਉਹਨਾਂ ਨੇ ਸਟੇਜ ਤੋਂ ਬੋਲੇ, ਉਹ ਕਹਿੰਦੇ ਵਾਪਸ ਲੈਣੇ ਚਾਹੀਦੇ ਨੇ ਇਹਨਾਂ ਨੂੰ, ਵਾਪਸ ਲੈਣ। ਔਰ ਹੋਰ ਵੀ ਕਹਿੰਦੇ ਮੇਰੇ ਵਰਗੇ ਸੁਪਰੀਮ ਕੋਰਟ ਦੇ ਵਕੀਲ ਸਾਬਕਾ ਜੱਜ ਇਹ ਸਾਫ਼ ਤੌਰ ਦੇ ਉੱਤੇ ਮੰਨਦੇ ਨੇ ਕਿ ਜੇ ਖੇਤੀ ਕਾਨੂੰਨ ਲਾਗੂ ਹੁੰਦੇ ਨੇ ਤਾਂ ਇਹ ਘਾਣ ਕਰ ਦੇਣਗੇ। ਸੋ ਇਹ ਜੇ ਇੱਥੇ ਦੁਨੀਆਂ ਦਾ ਸਭ ਤੋਂ ਵੱਡਾ ਅੰਦੋਲਨ ਗਿੱਲ ਸਾਹਿਬ ਕਿਸਾਨ ਅੰਦੋਲਨ ਬਣ ਚੁੱਕਿਆ, ਜਿੱਥੇ ਪੂਰੀ ਦੁਨੀਆਂ ਦੀਆਂ ਨਜ਼ਰਾਂ ਇਹਦੇ ਤੇ ਲੱਗੀਆਂ ਹੋਈਆਂ, ਉੱਥੇ ਉਹ ਲੋਕ ਬੋਲ ਰਹੇ ਨੇ ਜਿਹੜੇ ਲੋਕ ਕਦੇ ਨੀ ਬੋਲੇ। ਸੋ ਜੇ ਸਾਬਕਾ ਜੱਜ ਬੋਲ ਰਹੇ ਨੇ, ਸੀਨੀਅਰ ਵਕੀਲ ਬੋਲ ਰਹੇ ਨੇ, IAS IPS ਅਫਸਰ ਰਿਟਾਇਰਡ ਉਹ ਬੋਲ ਰਹੇ ਨੇ, ਤਾਂ ਇਹਦਾ ਮਤਲਬ ਆ ਕਿ ਸਰਕਾਰ ਦੇ ਖਿਲਾਫ਼ ਹਰ ਵਰਗ ਹਰ ਖੇਤਰ ਆ ਜਿਹੜਾ ਉਹ ਬੋਲ ਰਿਹਾ ਜੀ। ਅੱਛਾ, ਇਹਦੇ ਨਾਲ ਹੀ ਦੱਸਿਓ ਮੱਧ ਪ੍ਰਦੇਸ਼ 'ਚ ਕਹਿੰਦੇ ਬੰਦੇ ਬਹੁਤ ਨੁਕਸਾਨੇ ਗਏ ਨਕਲੀ ਸ਼ਰਾਬ ਪੀ ਕੇ, ਹੋਇਆ ਕੀ ਹੈ ਜੀ? ਜੀ ਗੱਲ ਸਾਹਿਬ, 3-4 ਦਿਨ ਹੋ ਗਏ ਮੱਧ ਪ੍ਰਦੇਸ਼ ਦੇ ਵਿੱਚ ਮੌਤਾਂ ਰੋਕਣ ਦਾ ਨਾਂ ਨਹੀਂ ਲੈ ਰਹੀਆਂ। ਪਹਿਲਾਂ ਉੱਤਰ ਪ੍ਰਦੇਸ਼ ਦੇ ਵਿੱਚ ਇਹ ਘਟਨਾ ਵਾਪਰੀ, ਉਸ ਤੋਂ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਇਹ ਘਟਨਾ ਜਿਹੜੀ ਵਾਪਰ ਕੇ ਹਟੀ ਹੈ ਕਿ ਜ਼ਹਿਰੀਲੀ ਤੇ ਨਕਲੀ ਸ਼ਰਾਬ ਨਾਲ ਮਰਨ ਵਾਲੇ ਲੋਕਾਂ ਦੀ ਗਿਣਤੀ ਹੈ ਜਿਹੜੀ ਉਹ ਲਗਾਤਾਰ ਵੱਧ ਰਹੀ ਆ। ਕੱਲੇ ਕੱਲ ਗਿੱਲ ਸਾਹਿਬ ਰਾਜਸਥਾਨ ਦੇ ਭਰਤਪੁਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ 4 ਮੌਤਾਂ ਲਗਭਗ ਉਹ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ, ਔਰ ਜਿਹੜੀ ਤੁਸੀਂ ਗੱਲ ਕਰਦੇ ਹੋ ਮੱਧ ਪ੍ਰਦੇਸ਼ ਦੇ ਵਿੱਚ 24 ਮੌਤਾਂ ਹੋ ਗਈਆਂ। ਸੋ ਇਹ ਜਿਹੜੀਆਂ 24 ਮੌਤਾਂ ਹੋਈਆਂ ਨੇ, ਇਹਦੇ ਇਲਾਵਾ 15 ਲੋਕ ਬਿਮਾਰ ਨੇ ਜਿਹੜੇ ਗਵਾਲੀਅਰ ਤੇ ਮੁਰੈਣਾ ਦੇ ਹਸਪਤਾਲਾਂ 'ਚ ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ ਹੈਗਾ। ਇਹ ਗੱਲ ਸਾਹਿਬ ਮੱਧ ਪ੍ਰਦੇਸ਼ ਦੇ ਭੋਪਾਲ ਦੇ ਨੇੜੇ ਮੁਰੈਣਾ ਜ਼ਿਲ੍ਹਾ ਪੈਂਦਾ, ਉੱਥੇ ਪੰਜਾਬ ਦੀ ਤਰ੍ਹਾਂ ਜਿਹੜੀ ਜ਼ਹਿਰੀਲੀ ਤੇ ਨਕਲੀ ਸ਼ਰਾਬ ਲੋਕਾਂ ਨੇ ਪੀਤੀ, ਔਰ ਦੇਖਦਿਆਂ ਦੇਖਦਿਆਂ ਉੱਥੇ ਮੌਤਾਂ ਨੇ ਜਿਹੜੀਆਂ ਲਗਾਤਾਰ ਉਹ ਹੋ ਰਹੀਆਂ, ਰੋਕਣ ਦਾ ਨਾਂ ਨਹੀਂ ਲੈ ਰਹੀਆਂ। ਸੋ ਇਸ ਮਸਲਾ ਸਰਕਾਰ ਦੇ ਲਈ ਵੀ ਗੰਭੀਰ ਜਿਹੜਾ ਉਹ ਬਣ ਰਿਹਾ ਹੈਗਾ ਕਿ ਇੰਨੀ ਮਹਿੰਗੀ ਸ਼ਰਾਬ, ਇੱਕ ਤਾਂ ਗੱਲ ਸਾਹਿਬ ਸ਼ਰਾਬ ਮਹਿੰਗੀ ਬਹੁਤ ਕੀਤੀ ਹੋਈ ਆ ਸਾਰੇ ਸੂਬਿਆਂ ਨੇ, ਅਸਲ ਦੇ ਵਿੱਚ ਨਾ ਆਪਣੀ ਜਿਹੜੀ ਇਕੋਨਮੀ ਆਪਣੀ ਆਰਥਿਕਤਾ ਉਹ ਸ਼ਰਾਬ ਦੇ ਉੱਤੇ ਚਲਾਉਣੀ ਸ਼ੁਰੂ ਕਰਤੀ। ਉਹ ਸ਼ਰਾਬ ਦੇ ਉੱਤੇ ਚਲਾਉਣਾ ਮਹਿੰਗੀ ਹੋਣ ਦੇ ਨਾਲ ਲੋਕ ਉਸ ਤੋਂ ਬਾਅਦ ਨਕਲੀ ਸ਼ਰਾਬ ਜਿਹੜੀ ਉਹਦਾ ਕਾਰੋਬਾਰ ਹੋਣ ਲੱਗ ਗਿਆ, ਨਕਲੀ ਸ਼ਰਾਬ ਪੀਣ ਲੱਗ ਗਏ, ਔਰ ਨਕਲੀ ਚੋਂ ਫਿਰ ਜ਼ਹਿਰੀਲੀ ਸ਼ਰਾਬ ਆ ਜਿਹੜੀ ਉਹ ਪੈਦਾ ਹੋਣ ਲੱਗ ਗਈ, ਜਿਹਦੇ ਕਰਕੇ ਇਹ ਮੌਤਾਂ ਨੇ ਜਿਹੜੀਆਂ ਉਹ ਹੋ ਰਹੀਆਂ। ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਨਸ਼ਿਆਂ ਦੇ ਸਿਰ ਤੇ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ, ਆਰਥਿਕਤਾ ਨਸ਼ਿਆਂ ਦੇ ਸਿਰ ਤੇ ਨਹੀਂ ਚੱਲਦੀ ਹੁੰਦੀ। ਔਰ ਦੂਸਰੀ ਗੱਲ ਇਹ ਕਿ ਮਹਿੰਗੀ ਕਰਕੇ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਵੀ ਲੋਕਾਂ ਨੂੰ ਅਸੀਂ ਰੁਜ਼ਗਾਰ ਤਾਂ ਦੇ ਨਹੀਂ ਰਹੇ, ਔਰ ਜਿਹੜੇ ਮਜ਼ਦੂਰ ਜਿਹੜੇ ਗਰੀਬ ਲੋਕ ਪੀਣੀ ਆ ਜਿਹਨੇ ਉਹਨੇ ਪੀਣੀ ਆ ਗੱਲ ਸਾਹਿਬ, ਔਰ ਫਿਰ ਉਸ ਤੋਂ ਬਾਅਦ ਜੇ ਉਹਨੂੰ ਸਹੀ ਨਹੀਂ ਮਿਲਦੀ ਉਹ ਜਿਹੜੀ ਨਕਲੀ ਸ਼ਰਾਬ ਖਰੀਦੂਗਾ, ਫਿਰ ਬਹੁਤ ਸਾਰੇ ਸਮਗਲਰ ਵੀ ਹੱਥ ਰੰਗਦੇ ਨੇ ਔਰ ਮੌਤਾਂ ਹੁੰਦੀਆਂ ਨੇ। ਸੋ ਇਹ ਮਸਲਾ ਰੋਕਣਾ ਚਾਹੀਦਾ ਜੀ। ਅੱਛਾ, ਅਖੀਰ ਦੇ ਵਿੱਚ ਇੱਕ ਜਿਹੜੀ ਸਰਕਾਰ ਦੀ ਏਜੰਸੀ ਆ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ NIA, ਉਹਨਾਂ ਦੇ ਰਾਹੀਂ ਬੰਦੇ ਫੜਦੇ ਆ, ਜਦ ਵੀ ਉਹ ਫੜਦੇ ਆ ਉਹ ਚਿੱਠੀਆਂ ਭੇਜ ਰਹੇ ਨੇ ਅਫਸਰ ਖਾਨ। ਪਹਿਲਾਂ ਤਾਂ ਮੈਂ ਹੈਰਾਨ ਹੋ ਗਿਆ ਬਈ ਇੱਕ ਕੋਈ ਮੁਸਲਮਾਨ ਵੀ ਇਸ ਏਜੰਸੀ 'ਚ ਹੈ, ਅਤੇ ਉਹ NIA ਦਾ ਇੱਕ ਅਫਸਰ ਹੈ ਅਫਸਰ ਖਾਨ, ਉਹਦੇ ਦਸਤਖਤਾਂ ਵਾਲੀ ਚਿੱਠੀ ਮੈਂ ਵੀ ਵੇਖੀ ਆ, ਕੁਛ ਕ੍ਰਿਮੀਨਲ ਚਾਰਜਸ ਲਾ ਰਹੇ ਨੇ ਅਤੇ ਉਹਨਾਂ ਨੂੰ ਕੋਰਟ 'ਚ ਪੇਸ਼ ਹੋਣ ਲਈ ਕਹਿ ਰਹੇ ਨੇ। ਇਹ ਤੁਸੀਂ ਵੇਖੀ ਆ ਉੱਥੇ, ਕਿਸੇ ਨੂੰ ਆਈ ਆ ਤੁਹਾਡੇ ਆਲੇ ਦੁਆਲੇ? ਜੀ ਗੱਲ ਸਾਹਿਬ, ਇਹ ਚਿੱਠੀ ਆ ਜਿਹੜੀ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਆ, ਔਰ ਇਹ ਚਿੱਠੀ ਕੁਛ ਟਰਾਂਸਪੋਰਟਰਾਂ ਨੂੰ ਆਈ ਹੈ ਔਰ ਇੱਕ ਪੱਤਰਕਾਰ ਬਲਤੇਜ ਪੰਨੂ ਹੋਰਾਂ ਨੂੰ ਵੀ ਆਈ ਹੈ, ਔਰ 19 ਜਨਵਰੀ ਨੂੰ ਉਹਨਾਂ ਨੂੰ ਤਲਬਾ ਜਿਹੜਾ ਉਹ ਕੀਤਾ ਗਿਆ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਦਫ਼ਤਰ ਦੇ ਵਿੱਚ। ਦਰਅਸਲ ਇਹ ਚਿੱਠੀ ਦਾ ਬਹਾਨਾ ਜਿਹੜਾ ਇਹਨਾਂ ਨੇ ਬਣਾਇਆ ਉਹ ਬਣਾਇਆ ਵੀ ਜਿਹੜਾ ਵਿਦੇਸ਼ ਦੇ ਨਾਲ ਜੋੜ ਕੇ, ਖਾਸ ਕਰਕੇ ਵਿਦੇਸ਼ ਦੀ ਇੱਕ ਜਿਹੜੀ ਜਥੇਬੰਦੀ ਆ ਉਹਦੇ ਨਾਲ ਜੋੜ ਕੇ। ਸੋ ਇਹ ਬਿਲਕੁਲ ਅਸਲ ਦੇ ਵਿੱਚ ਹਕੀਕਤ ਇਹ ਹੈ ਕਿ ਕਿਸਾਨ ਸੰਘਰਸ਼ ਨੂੰ ਤਾਰਪੀਡੋ ਕਰਨ ਵਾਲੀ ਗੱਲ ਹੈ,
ਇਹਦੀ ਹਮਾਇਤ ਦੇ ਵਿੱਚ ਜਿਹੜਾ ਵਿਦੇਸ਼ ਤੋਂ ਲੋਕ ਆ ਰਹੇ ਨੇ, ਵਿਦੇਸ਼ਾਂ ਤੋਂ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਅਸਲ ਦੇ ਵਿੱਚ ਟਾਰਗੇਟ ਕਰਨਾ ਚਾਹੁੰਦੇ ਨੇ, ਤਾਂ ਕਿ ਵਿਦੇਸ਼ਾਂ ਤੋਂ ਜਿਹੜੀ ਮਦਦ ਹੈ ਜਾਂ ਵਿਦੇਸ਼ਾਂ ਦੇ ਲੋਕਾਂ ਦਾ ਜਿਹੜੀ ਸਾਂਝ ਆ ਉਹ ਟੁੱਟੇ, ਉਹਦੇ ਡਰਾਉਣਾ ਚਾਹੁੰਦੇ ਨੇ ਭਾਈਚਾਰੇ ਨੂੰ ਆਪਣੇ ਨੂੰ, ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਵਿਅਕਤੀ ਨੇ ਉਹ ਪੰਜਾਬ ਵਾਲਿਆਂ ਨਾਲ ਜਿਹੜਾ ਰਾਬਤਾ ਉਹ ਨਾ ਕਰਨ, ਜਿਹਦੇ ਚ ਇਹ ਗੱਲਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਕਿਸਾਨ ਜਥੇਬੰਦੀਆਂ ਨੇ ਅੱਜ ਜਾ ਕੇ ਸਭ ਤੋਂ ਪਹਿਲੀ ਮੀਟਿੰਗ ਚ ਗੱਲ ਇਹ ਰੱਖੀ ਸੀ ਖੇਤੀਬਾੜੀ ਮੰਤਰੀ ਕੋਲੇ ਕਿ ਤੁਸੀਂ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਤੋਂ ਜਿਹੜੇ ਸਾਡੇ ਹਮਾਇਤੀ ਨੇ ਕਿਸਾਨ ਸੰਘਰਸ਼ ਦੇ, ਜਿਹੜੇ ਫ੍ਰੀ ਬੱਸਾਂ ਭੇਜ ਰਹੇ ਨੇ, ਤੁਸੀਂ ਉਹਨਾਂ ਨੂੰ ਚਿੱਠੀਆਂ ਕਢਵਾ ਰਹੇ ਹੋ ਔਰ ਇਹ ਤੁਸੀਂ ਜਾਣ ਬੁੱਝ ਕੇ ਕਰ ਰਹੇ ਹੋ। ਇਸ ਮਸਲੇ ਦੇ ਉੱਤੇ ਮੰਤਰੀ ਨੂੰ ਕੋਈ ਗੱਲ ਨਹੀਂ ਆਉੜੀ ਔਰ ਕਿਸਾਨਾਂ ਨੇ ਸਾਫ਼ ਤੇ ਸਪਸ਼ਟ ਤਰੀਕੇ ਦੇ ਨਾਲ ਇਹ ਗੱਲ ਆ ਜਿਹੜੀ ਉਹ ਰੱਖੀ ਹੈ। ਤੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਘਟਨਾਕ੍ਰਮ ਵੱਧ ਸਕਦਾ ਗਿੱਲ ਸਾਹਿਬ, ਪਿਛਲੇ ਦਿਨਾਂ ਤੋਂ ਇਹ ਚੱਲ ਰਿਹਾ ਹੈਗਾ ਕਿ ਬਾਹਰੋਂ ਕੌਣ ਕਾਲ ਕਰ ਰਿਹਾ, ਕਿਹਦੀ ਕਾਲ ਹੋ ਰਹੀ ਹੈ ਜਾਂ ਬਾਹਰੋਂ ਕੋਈ ਫੰਡ ਤਾਂ ਨਹੀਂ ਆ ਰਿਹਾ, ਕੀ ਹੋ ਰਿਹਾ, ਸਾਰੇ ਕਾਸੇ ਦੇ ਉੱਤੇ ਨਿਗਾਹ ਗਈ ਜਿਹੜੀ ਉਹ ਏਜੰਸੀਆਂ ਰੱਖ ਰਹੀਆਂ ਨੇ। ਤੁਸੀਂ ਇਹ ਦੇਖੋ ਵੀ ਕਿਹੋ ਜਿਹੀਆਂ ਏਜੰਸੀਆਂ ਨੂੰ ਕਿਹੋ ਜਿਹੇ ਪਾਸੇ ਇਹਨਾਂ ਨੇ ਲਾਇਆ ਹੋਇਆ। ਪਹਿਲਾਂ ਸੁਪਰੀਮ ਕੋਰਟ ਨੇ CBI ਨੂੰ ਕਿਹਾ ਸੀ ਵੀ ਇਹ ਤੋਤਾ ਗਾ ਸਰਕਾਰ ਦਾ, ਹੁਣ ਮੈਨੂੰ ਲੱਗਦਾ ਜਿਹੜੀਆਂ ਕਹਿੰਦੀਆਂ ਕਹਾਉਂਦੀਆਂ ਏਜੰਸੀਆਂ ਨੇ ਉਹ ਸਾਰੀਆਂ ਤੋਤੇ ਬਣਾਈਆਂ ਹੋਈਆਂ ਇਹਨਾਂ ਨੇ, ਔਰ ਸੰਘਰਸ਼ ਦੇ ਵਿੱਚ ਸੰਘਰਸ਼ਸ਼ੀਲ ਲੋਕਾਂ ਨੂੰ ਹਮਾਇਤ ਜਿਹੜੇ ਲੋਕ ਕਰ ਰਹੇ ਨੇ ਉਹਨਾਂ ਨੂੰ ਕਿਵੇਂ ਤੋੜਨਾ, ਇਸ ਗੱਲ ਦੇ ਉੱਤੇ ਸਰਕਾਰ ਦਾ ਸਾਰਾ ਜ਼ੋਰ ਆ ਜਿਹੜਾ ਲੱਗਿਆ ਹੋਇਆ। ਇਸੇ ਕਰਕੇ ਮੈਂ ਦੇਖ ਰਿਹਾ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਆ ਜਿਹੜੀ ਅਜਿਹੇ ਨੋਟਿਸ ਭੇਜ ਰਹੀ ਆ ਜੀ। ਅੱਛਾ, ਅਖੀਰ ਦੇ ਵਿੱਚ ਕੱਲ ਮਾਨ ਜਿਹੜਾ ਸਟੇਜ ਤੋਂ ਦਿੱਤਾ ਗਿਆ ਇਸ ਮੰਚ ਨੂੰ ਸਾਡੇ CEO ਸਰਦਾਰ ਬਾਦ ਹੋਣਾ ਨੂੰ, ਅਤੇ ਉਹ ਇੱਕ ਬਹੁਤ ਵੱਡਾ ਮਾਣ ਅਸੀਂ ਮਹਿਸੂਸ ਕੀਤਾ। ਮੰਚ ਦਾ ਮਾਣ ਨਹੀਂ ਹੈ, ਉਹ ਮਾਣ ਹੈ ਜਿਨ੍ਹਾਂ ਨੇ $5,000, $10,000 ਦਿੱਤੇ ਸਾਨੂੰ, ਜਿਹਨੂੰ ਅਸੀਂ ਇਕੱਠਿਆਂ ਕਰ ਰਹੇ ਹਾਂ, ਅਤੇ ਜਿਹੜੇ 121 ਦੀ ਗਿਣਤੀ ਤੁਸੀਂ ਦੱਸੀ ਆ ਕਿ ਝੰਡੇ ਦੇ ਉੱਪਰ ਨਾ ਹੋਣਾ, ਉਹਨਾਂ ਦੇ ਪਰਿਵਾਰਾਂ ਨੂੰ ਉਹ ਅਸੀਂ ਪਹੁੰਚਦਾ ਕਰਾਂਗੇ। ਉਸ ਪ੍ਰੋਸੈਸ ਦੇ ਵਿੱਚ ਆ ਕਿ ਅਸੀਂ ਛੇਤੀ ਛੇਤੀ ਉਹਨਾਂ ਨੂੰ ਇਕੱਠਾ ਕਰ ਲਈਏ, ਕਿਉਂਕਿ ਪਹਿਲੇ ਦਿਨ ਜਦ ਲਿਖਾਏ ਜਾਂਦੇ ਨੇ ਪੈਸੇ ਉਹਦੇ ਬਾਅਦ ਬਹੁਤ ਕੰਮ ਬਾਅਦ 'ਚ ਰਹਿ ਜਾਂਦਾ। ਸੋ ਧੰਨਵਾਦ ਉੱਥੋਂ ਜਿਹੜਾ ਇਹ ਸਟੇਜ ਤੋਂ ਨਾਂ ਲਿਆ ਗਿਆ, ਤੁਹਾਡਾ ਵੀ ਧੰਨਵਾਦ, ਤੁਸੀਂ ਸਾਡੇ ਉੱਥੇ ਰੀਪ੍ਰਜੈਂਟੇਟਿਵ ਦੇ ਤੌਰ 'ਤੇ ਜਾਂਦੇ ਹੋ ਗਰਾਊਂਡ ਜ਼ੀਰੋ 'ਤੇ, ਅਤੇ ਅਖੀਰ 'ਚ ਕੀ ਕਹਿਣਾ ਚਾਹੁੰਦੇ ਹੋ? ਸ਼ੁਕਰੀਆ ਗਿੱਲ ਸਾਹਿਬ, ਇਹ ਅਸਲ ਦੇ ਵਿੱਚ ਤਾਂ ਸਾਰੇ ਪ੍ਰਵਾਸੀ ਪੰਜਾਬੀਆਂ ਦਾ ਯੋਗਦਾਨ ਹੈ, ਤੁਹਾਡਾ ਸਮੀਰ ਕੌਸ਼ਲ ਜੀ ਦਾ, ਖਾਸ ਕਰਕੇ ਪੂਰੀ ਟੀਮ ਦਾ ਜਿਹੜੀ ਇਸ ਅੰਦੋਲਨ ਦੇ ਨਾਲ ਹਾਂ ਦਾ ਨਾਰਾ ਮਾਰ ਰਹੀ ਹੈ ਔਰ ਸ਼ਹੀਦਾਂ ਦੇ ਪਰਿਵਾਰਾਂ ਦੇ ਲਈ ਮਦਦ ਆ ਜਿਹੜੀ ਉਹ ਇਕੱਠੀ ਕਰ ਰਹੀ ਹੈ। ਸੋ ਇਹ ਚੰਗੀ ਗੱਲ ਹੈ ਗਿੱਲ ਸਾਹਿਬ, ਕਿਉਂਕਿ ਆਉਣ ਵਾਲਾ ਜਿਹੜਾ ਦੌਰ ਆ ਰਿਹਾ ਉਹ ਦੌਰ ਕਾਫੀ ਇਸ ਰੂਪ ਦਾ ਆ ਰਿਹਾ ਵੀ ਸਰਕਾਰ ਹਮਲਾਵਰ ਰੁੱਖ ਅਪਣਾ ਰਹੀ ਹੈ, ਉਹ ਡਰਾ ਰਹੀ ਆ ਖਾਸ ਕਰਕੇ ਵੀ ਜੇ ਇਹਦੀ ਮਦਦ ਨਾ ਕੀਤੀ ਜਾਵੇ ਕਿਸਾਨ ਅੰਦੋਲਨ ਦੀ ਕਿਸੇ ਵੀ ਰੂਪ ਦੇ ਵਿੱਚ, ਤਾਂ ਅਜਿਹੇ ਰੂਪ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਔਰ ਉਹਨਾਂ ਸ਼ਹੀਦ ਹੋਏ ਪਰਿਵਾਰਾਂ ਦੀ ਸਾਂਭ ਸੰਭਾਲ ਦੇ ਲਈ ਯੋਗਦਾਨ ਪਾਉਣਾ ਕਾਫੀ ਵੱਡੀ ਗੱਲ ਹੈ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਗੱਲ ਸਾਹਿਬ ਇਹੀ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਆ ਜਿਹੜਾ ਹੋਰ ਭੜਕ ਸਕਦਾ, ਹਰਿਆਣਾ ਦੀ ਇਹਨਾਂ ਦੀ ਸਰਕਾਰ ਆ ਜਿਹੜੀ ਉਹ ਖੜਦੀ ਦਿਖਾਈ ਨਹੀਂ ਦੇ ਰਹੀ ਕਿਤੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹਰਿਆਣਾ ਦੇ ਵਿੱਚ ਜਿਹੜਾ ਭਾਜਪਾ ਨੂੰ ਕਿਸਾਨੀ ਦਾ ਸੇਕ ਲੱਗਿਆ ਹੈਗਾ, ਖੱਟਰ ਤੇ ਦੁਸ਼ਯੰਤ ਚੌਟਾਲਾ ਨੂੰ ਕਹਿੰਦੇ ਝੰਡੇ ਨੀ ਚੜਾਉਣ ਦੇਣੇ, ਸੋ ਕੱਲਾ ਦਿੱਲੀ ਦੀਆਂ ਸੜਕਾਂ ਦੇ ਨੂੰ ਨੀ ਗਿੱਲ ਸਾਹਿਬ, ਇੱਧਰ ਹਰਿਆਣੇ ਦੇ ਵਿੱਚ ਵੀ ਮਸਲਾ ਗਾ ਜਿਹੜਾ ਉਹ 26 ਜਨਵਰੀ ਵਾਲੇ ਦਿਨ ਭਕੂਗਾ, ਕਿਉਂਕਿ ਹਰਿਆਣੇ ਦੇ ਲੋਕਾਂ ਨੇ ਬਾਈਕਾਟ ਕਰਤਾ ਵੀ ਨਾ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਨੂੰ ਤੇ ਨਾ ਉਪ ਮੁੱਖ ਮੰਤਰੀ ਨੂੰ ਦੁਸ਼ਯੰਤ ਚੌਟਾਲਾ ਨੂੰ। ਸੋ ਜਿਹੜਾ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਉਹ ਕਹਿੰਦੇ ਸੀ ਝੰਡਾ ਨੀ ਲਹਿਰਾਉਣ ਦੇਣਾ, ਉਹਦੇ ਨਾਲ ਵੀ ਸਥਿਤੀ ਕਾਫੀ ਆ ਜਿਹੜੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਭਕੂਗੀ। ਔਰ ਇਹ ਮਸਲਾ ਵੀ ਚੱਲਿਆ ਸੀ ਵੀ ਧੜਾ ਧੜ ਹਰਿਆਣੇ ਦੇ ਵਿੱਚ ਕੇਸ ਨੇ ਜਿਹੜੇ ਉਹ ਕਿਸਾਨਾਂ ਦੇ ਉੱਤੇ, ਖਾਸ ਕਰਕੇ ਜਿਨ੍ਹਾਂ ਨੇ ਵਿਰੋਧ ਕੀਤਾ ਪਿਛਲੇ ਦਿਨੀ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀਆਂ ਦੀਆਂ ਰੈਲੀਆਂ ਦਾ, ਉਹਨਾਂ ਖਿਲਾਫ਼ ਦਰਜ ਹੋ ਰਹੇ ਨੇ। ਇਹ ਗੱਲ ਸਾਹਿਬ ਧੰਨਵਾਦ ਬਹੁਤ ਬਹੁਤ, ਤੇ ਸ਼ੋਭੇ ਸ਼ਾਮਾਂ ਚੜ੍ਹਦੀ ਕਲਾ 'ਚ ਰਹਿਣਾ, ਸੋਮਵਾਰ ਨੂੰ ਫੇਰ 9:20 ਤੇ ਤੁਹਾਡੇ ਨਾਲ ਸਾਂਝ ਪਵੇਗੀ। ਥੈਂਕ ਯੂ, ਸ਼ੁਕਰੀਆ ਗਿੱਲ ਸਾਹਿਬ। ਸਾਡਾ ਨਿਊਜ਼ ਡਿਪਾਰਟਮੈਂਟ ਹੈ ਜਿਹੜਾ ਸਦਾ ਪੱਬਾਂ 'ਤੇ ਰਹਿੰਦਾ, ਸਮੀਰ ਕੌਸ਼ਲ ਦੀ ਅਤੇ ਸਰਮੀਤ ਸਿੰਘ ਉਹਨਾਂ ਨੇ ਹੁਣੇ ਖਬਰ ਦਿੱਤੀ ਹੈ ਕਿ ਦੀਪ ਸਿੱਧੂ ਦੇ ਭਾਈ ਅਤੇ ਉਹਨਾਂ ਦੇ ਬ੍ਰਦਰ ਇੱਕ ਉੱਥੇ ਰਹਿੰਦੇ ਆ ਲੁਧਿਆਣੇ, ਵਕੀਲ ਨੇ ਉਹਨਾਂ 'ਤੇ ਵਾਪਾ ਜਿਹੜਾ UAPA ਐਕਟ ਹੈ ਜਿਹੜਾ ਉਹਦੇ 'ਤੇ ਚਾਰਜ ਉਹਨਾਂ ਨੂੰ ਕੀਤਾ। ਕੋਸ਼ਿਸ਼ ਕਰ ਰਹੇ ਹਾਂ ਦੀਪ ਸਿੱਧੂ ਉਹਨਾਂ ਨੂੰ ਅਸੀਂ ਛੇਤੀ ਲਾਈਨ 'ਤੇ ਲੈਣ ਦੀ, ਜੇ ਗੱਲ ਬਣ ਜਾਵੇ ਤਾਂ। ਸੋ ਇਹ ਸਰਕਾਰੀ ਦਮਨ ਦੀ ਜਿਹੜੀ ਹੈ ਸ਼ੁਰੂਆਤ ਹੋ ਗਈ ਹੈ। UAPA ਇੱਕ ਅਜਿਹਾ ਕਾਨੂੰਨ ਹੈ ਜਿਹਦੇ 'ਤੇ ਬਿਨਾਂ ਚਾਰਜਸ ਤੋਂ ਜਿੰਨਾ ਸਮਾਂ ਉਹ ਚਾਹੁਣ ਬੰਦਾ ਅੰਦਰ ਰੱਖ ਸਕਦੇ ਆ।
ਹੁਣ ਜਦ ਤੱਕ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨਾਲ ਗੱਲ ਕਬਾਤ ਕਰਨ ਦੀ, ਦੀਪ ਸਿੱਧੂ ਉਹਨਾਂ ਦੇ ਨਾਲ ਕੰਟੈਕਟ ਕਰਨ ਦੀ। ਇਹਨਾਂ ਉਸ ਸਮੇਂ ਹੁਣ ਕੁਛ ਸਮਾਂ 5-7 ਮਿੰਟ ਮੈਂ ਸਰਾ ਮਲਕੀਤ ਸਿੰਘ ਬੈਂਸ ਨੇ ਜਿਹੜੇ ਤਰਾਈ ਦੇ ਨਾ ਸੋਰੀ ਜਿਹੜੇ ਨੈਨੀਤਾਲ ਦੇ ਏਰੀਏ ਦੇ ਵਿੱਚ ਨੇ ਅਤੇ ਉਹ ਸ਼ਾਹਜਹਾਂਪੁਰ ਵਾਲੇ ਬਾਰਡਰ 'ਤੇ ਨੇ। ਇਹ ਪਿਛਲੇ ਦਿਨੀ ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ, ਹੁਣ ਪੂਰੀ ਰੌਣਕ ਆ ਉੱਥੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੈਂਸ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ। ਅੱਛਾ, ਹੁਣ ਐਂ ਦੱਸੋ ਕਿ ਬਾਰਡਰ 'ਤੇ ਰੌਣਕ ਕਿੰਨੀ ਆ, ਕਿੰਨੇ ਕੁ ਹੁਣ ਜਣੇ ਤੁਸੀਂ ਇਕੱਠੇ ਹੋ ਗਏ ਇੱਥੇ? ਸਰ ਹੁਣ ਤਾਂ ਕਾਫੀ ਇੱਥੇ ਜਿਹੜੀ ਬਾਰਡਰ ਦੇ ਉੱਪਰ ਹੈਗੀ ਰੌਣਕ, ਲਮਸਮ 40,000 ਬੰਦਾ ਹੋ ਗਿਆ ਜੀ ਇੱਥੇ। ਅੱਛਾ, ਗਾਜ਼ੀਪੁਰ ਬਾਰਡਰ ਆ ਯੂਪੀ ਵਾਲਾ। ਅੱਛਾ, ਗਾਜ਼ੀਪੁਰ ਗਾਜ਼ੀਪੁਰ ਆ, ਸੋਰੀ। ਹਾਂ ਹਾਂਜੀ ਹਾਂਜੀ। ਤੇ ਆਉਣ ਵਾਲੇ ਸਮੇਂ ਵਿੱਚ 20 ਤਰੀਕ ਤੱਕ ਕਮ ਸੇ ਕਮ ਘੱਟੋ ਘੱਟ 40,000 ਬੰਦਾ ਹੋਰ ਪਹੁੰਚਣ ਦੀ ਉਮੀਦ ਆ ਜੀ। 26 ਤਰੀਕ ਤੱਕ ਲਮਸਮ 1,00,000 ਤੋਂ ਪਾਰ ਕਰ ਜਾਏਗਾ ਜੀ। ਅੱਛਾ ਬੈਂਸ ਸਾਹਿਬ, ਇਹ ਦੱਸਿਓ ਕਿ ਜਿਹੜਾ ਟਰੈਕਟਰਾਂ ਦਾ ਮਾਰਚ ਹੈ, ਫਿਰ ਤੁਹਾਡੇ ਏਰੀਏ ਚੋਂ ਟਰੈਕਟਰ ਤੁਰਨਗੇ ਜੀ 22-23 ਤਰੀਕ ਨੂੰ? ਬਿਲਕੁਲ ਬਿਲਕੁਲ ਸਰ, ਬਿਲਕੁਲ ਤੁਰ ਰਹੇ ਨੇ ਟਰੈਕਟਰ, ਕਾਫੀ ਤੁਰ ਰਹੇ ਨੇ ਸਰ। ਅੱਛਾ, ਤੇ ਹੁਣ ਸਹੂਲਤ ਦਾ ਵੀ ਦੱਸੀਏ ਬਈ, ਲੰਗਰ ਪਾਣੀ ਦਾ, ਰਹਿਣ ਦਾ? ਇਹ ਗੱਲ ਠੀਕ ਹੈ ਕਿ ਪੱਤਰਕਾਰ ਘੱਟ ਆਉਂਦੇ ਆ ਗਾਜ਼ੀਪੁਰ ਵਾਲੇ ਬਾਰਡਰ 'ਤੇ, ਹੁਣ ਦੱਸਿਓ ਕਿ ਮੁਸ਼ਕਲ ਕੋਈ ਰਹਿਣ ਸਹਿਣ ਦੀ, ਪ੍ਰਸ਼ਾਦੇ ਪਾਣੀ ਦੀ, ਜਿਹੜੇ ਲੰਗਰ ਨੇ ਉਹਨਾਂ ਦਾ ਇੰਤਜ਼ਾਮ ਕਿਹਨਾਂ ਨੇ ਕੀਤਾ ਹੈ? ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਆਪਣਾ ਆਪ ਵੀ ਤੁਸੀਂ ਸਾਰੇ ਕਰ ਰਹੇ ਹੋ? ਹਾਂਜੀ, ਇੱਥੇ ਲਮਸਮ 50 ਲੰਗਰ ਚੱਲ ਰਹੇ ਨੇ, ਜਿਹੜੀਆਂ ਕੁਛ ਆਪਣੀਆਂ ਸੰਸਥਾਵਾਂ ਨੇ ਉਹਨਾਂ ਦੇ ਲੰਗਰ ਚੱਲ ਰਹੇ ਨੇ, ਜਿਹੜੇ ਕਾਰ ਸੇਵਾ ਵਾਲੇ ਨੇ ਕੁਛ ਉਹਨਾਂ ਦੇ ਲੰਗਰ ਚੱਲ ਰਹੇ ਨੇ, ਤੇ ਬਾਕੀ ਜਿਹੜੀ ਰਹਿਣ ਸਹਿਣ ਦੀ ਬਹੁਤ ਵਧੀਆ ਇੱਥੇ ਇੱਕ ਜਿਹੜੀ ਮੈਨੇਜਮੈਂਟ ਕਮੇਟੀ ਬਣਾਈ ਗਈ ਹੈ, ਤੇ ਉਹਨਾਂ ਵੱਲੋਂ ਬਹੁਤ ਹੀ ਇੱਥੇ ਬਹੁਤ ਵਧੀਆ ਤਰੀਕੇ ਦਾ ਪ੍ਰਬੰਧ ਕੀਤਾ ਗਿਆ ਰਹਿਣ ਦਾ। ਇੱਥੇ ਘੱਟੋ ਘੱਟ ਲਮਸਮ ਬਹੁਤ ਇੰਨੇ ਟੈਂਟ ਲਗਾ ਦਿੱਤੇ ਗਏ ਨੇ, ਸ਼ੈਲਟਰ ਬਣਾ ਦਿੱਤੇ ਗਏ ਨੇ ਕਿ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਹੀਂ ਹੈਗੀ, ਭਾਵੇਂ ਅੱਧੀ ਰਾਤ ਆਵੇ, ਭਾਵੇਂ 2 ਵਜੇ ਆਵੇ, 3 ਵਜੇ ਆਵੇ, ਕੋਈ ਵੀ ਪ੍ਰੋਬਲਮਸ ਨਹੀਂ ਹੈਗੀ। ਤੇ ਜੋ ਇੱਥੋਂ ਦਾ ਇੱਕ ਆਪਣੇ ਹੈਗੇ ਨੇ ਬੈਂਗਲੌਰ ਤੋਂ ਰਮਨੀਤ ਕੌਰ ਜੀ ਔਰ ਮਨਜੋਤ ਸਿੰਘ ਜੀ, ਉਹਨਾਂ ਨੇ ਬਹੁਤ ਵਧੀਆ ਇੱਥੇ ਨਾ ਇੱਕ ਟਿਊਨਿੰਗ ਨਾਲ ਆਪਣਾ ਜਿਹੜਾ ਇੱਥੇ ਸ਼ੈਲਟਰ ਬਣਾਇਆ ਹੋਇਆ ਵਾ, ਬਹੁਤ ਵਧੀਆ ਤਰੀਕੇ ਨਾਲ ਉੱਥੇ ਰਹਿਣ ਸਹਿਣ ਦਾ ਤਰੀਕਾ ਹੈਗਾ ਜੀ। ਅੱਛਾ, ਇਹ ਦੱਸਿਓ, ਇਹ ਮੈਂ ਕੋਸ਼ਿਸ਼ ਕਰ ਰਿਹਾ ਸੀ ਰਵਨੀਤ ਕੌਰ ਨਾਲ ਗੱਲ ਕਰਨ ਦੀ, ਰਵਨੀਤ ਕੌਰ ਉਹਨਾਂ ਬਾਰੇ ਦੱਸੋ, ਬੈਂਗਲੌਰ ਤੋਂ ਇਹ ਗਰੁੱਪ ਜਿਹੜਾ ਆਇਆ ਉਹ ਕੰਮ ਕੀ ਕਰ ਰਹੇ ਨੇ? ਸਰ ਉਹ ਜਿਹੜੇ ਰਮਨੀਤ ਕੌਰ ਨੇ ਉਹ ਐਡਵੋਕੇਟ ਨੇ ਔਰ ਉਹਨਾਂ ਦੇ ਜਿਹੜੇ ਆਪਣੇ ਹਸਬੈਂਡ ਨੇ ਉਹ ITI ਸੈੱਲ ਵਿੱਚ ਨੇ ਹੈਗੇ ਨੇ, ਤੇ ਉਹ ਆਪਣੀ ਜੋਬ ਛੱਡ ਕੇ ਇੱਥੇ ਆਏ ਹੋਏ ਨੇ, ਇੱਥੇ ਸੇਵਾ ਕਰ ਰਹੇ ਨੇ ਆ ਕੇ। ਤੇ ਉਹਨਾਂ ਵੱਲੋਂ ਆਣ ਕੇ ਇੱਥੇ ਜਿੱਦਾਂ ਮਹਿਲਾ ਨੂੰ ਜਿੱਦਾਂ ਪਹਿਲਾਂ ਕਾਫੀ ਤੰਗੀ ਸੀਗੀ ਰਹਿਣ ਦੀ, ਉਹਨਾਂ ਨੇ ਇੱਕ ਮਹਿਲਾ ਲੇਡੀਜ਼ ਦਾ ਡਿਪਾਰਟਮੈਂਟ ਜਿਹੜੇ ਆ ਟੈਂਟ ਲਗਾਏ ਹੋਏ ਨੇ, ਬਹੁਤ ਵਧੀਆ ਉਹਨਾਂ ਨੂੰ ਸਹੂਲਤਾਂ ਪ੍ਰੋਵਾਈਡ ਕਰਾਈਆਂ ਨੇ। ਤੇ ਬਾਕੀ ਜਿਹੜਾ ਹੈਗਾ ਵਾ ਉਹਨਾਂ ਨੇ ਆਪਣਾ ਵਾਸ਼ਰੂਮ ਦਾ ਬਹੁਤ ਵਧੀਆ ਇੱਥੇ ਜਿਹੜਾ ਹੈਗਾ ਸੈਟਿਸਫਾਈ ਕੀਤਾ ਹੋਇਆ ਵਾ, ਤੇ ਵਾਸ਼ਰੂਮ ਉਹਨਾਂ ਇੱਕ ਸਾਂਝੀ ਛੱਤ ਦਾ ਇੱਥੇ ਜਿਹੜਾ ਇੱਕ ਉਹ ਇੱਥੇ ਸਟਾਰਟ ਕੀਤਾ ਹੋਇਆ ਵਾ, ਉੱਥੇ ਆਪਣੇ ਜਿੱਦਾਂ ਮੂਵੀਜ਼ ਵਗੈਰਾ ਦਿਖਾਉਂਦੇ ਨੇ, ਆਪਣਾ ਲੈਕਚਰਰ ਹੁੰਦੀ ਹੈ, ਤੇ ਲਾਇਬ੍ਰੇਰੀ ਉਹਨਾਂ ਦੀ ਹੈਗੀ, ਆਪਣਾ ਉੱਥੇ ਹੋਰ ਕਾਉਂਸਲਿੰਗ ਵਗੈਰਾ ਵੀ ਹੁੰਦੀ ਹੈ। ਸੋ ਬਹੁਤ ਵਧੀਆ ਉਸ ਕੁੜੀ ਵੱਲੋਂ ਉਪਰਾਲਾ ਕੀਤਾ ਗਿਆ ਜੀ, ਮੈਨੂੰ ਬਹੁਤ ਦਿਲੋਂ ਸੈਲਿਊਟ ਕਰਦਾ ਜੀ ਉਹਨਾਂ ਨੂੰ। ਅੱਛਾ ਮਲਕੀਤ ਸਿੰਘ ਜੀ, ਦੂਸਰੀ ਗੱਲ ਇਹ ਦੱਸਿਓ ਕਿ ਬੀਬੀਆਂ ਕਿੰਨੀ ਗਿਣਤੀ 'ਚ ਨੇ? ਉਹਨਾਂ ਦੀ ਕਾਲ ਆ ਰਹੀ, ਮੈਂ ਹੋ ਸਕਦਾ ਰਵਨੀਤ ਨੂੰ ਮੈਂ ਤੁਹਾਡੇ ਨਾਲ ਗੱਲ ਕਰਾ ਦਿੰਦਾ ਜੀ। ਓਕੇ ਹਾਂਜੀ, ਰਵਨੀਤ ਜੀ ਆ ਗੱਲ ਕਰੋ ਕੈਨੇਡਾ ਤੋਂ। ਹੈਲੋ, ਹਾਂਜੀ ਮਲਕੀਤ ਸਿੰਘ ਜੀ, ਇਹਨਾਂ ਨੂੰ ਕਿਹੋ ਅਸੀਂ ਸਟੂਡੀਓ ਤੋਂ ਸਿੱਧਾ ਇਹਨਾਂ ਨੂੰ ਫੋਨ ਕਰਦੇ ਹਾਂ, ਹਲੇ 2-3 ਮਿੰਟਾਂ ਤੱਕ ਮੈਂ ਖਬਰਾਂ ਤੋਂ ਬਾਅਦ ਹੁਣ ਤੋਂ 10 ਮਿੰਟਾਂ ਨੂੰ ਫੋਨ ਕਰਦਾ, ਰਵਨੀਤ ਉਹਨਾਂ ਨਾਲ ਮੈਂ ਫੇਰ ਗੱਲ ਕਰਦਾ। ਤੁਸੀਂ ਇਹ ਦੱਸਿਓ ਕਿ ਜਦ ਹੁਣ 30-40 ਹਜ਼ਾਰ ਹੋਰ ਟਰੈਕਟਰਾਂ ਤੇ ਬੰਦਿਆਂ ਨੇ ਪਹੁੰਚਣਾ, ਤੇ ਉਹਨਾਂ ਦੇ ਰਹਿਣ ਦਾ, ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕੀ ਹੈ? ਸਰ ਇੱਥੇ ਬਹੁਤ ਵਧੀਆ ਜਿਹੜਾ ਵਾ ਪ੍ਰਸ਼ਾਦੇ ਪਾਣੀ ਦਾ, ਲੰਗਰ ਦੀਆਂ ਸੇਵਾਵਾਂ ਦਾ ਬਹੁਤ ਵਧੀਆ ਸੁਵਿਧਾ ਹੈਗੀ ਹੈ ਜੀ, ਕੋਈ ਇੱਥੇ ਪ੍ਰੋਬਲਮ ਨਹੀਂ ਹੈਗੀ ਕਿਸੇ ਨੂੰ, ਤੇ ਬਹੁਤ ਵਧੀਆ ਰਹਿਣ ਸਹਿਣ ਦਾ ਜਿਹੜਾ ਹੈਗਾ ਮੈਂ ਤੁਹਾਨੂੰ ਦੱਸ ਰਿਹਾ ਜੀ, ਇੱਥੇ ਬਹੁਤ ਵਧੀਆ ਜਿਹੜੀ ਇੱਕ ਟੀਮ ਕਮੇਟੀ ਦੀ ਚੱਲ ਰਹੀ ਹੈ, ਸੋ ਕਿਸੇ ਤਰੀਕੇ ਦੀ ਪ੍ਰੋਬਲਮਸ ਨਹੀਂ ਹੈਗੀ। ਇੱਥੇ ਵਲੰਟੀਅਰ ਜਿਹੜੇ ਨੇ 24 ਆਵਰਸ ਜਿਹੜੀ ਇੱਥੇ ਸੇਵਾ ਉਪਲਬਧ ਕਰਾ ਰਹੇ ਨੇ। ਸੋ ਗਾਜ਼ੀਪੁਰ ਜਿਹੜਾ ਬਾਰਡਰ ਹੈ ਜੀ ਬਹੁਤ ਸਕਸੈਸਫੁਲ ਤੇ ਜਾ ਰਿਹਾ ਹੈ ਕਿ ਇੱਥੇ ਸੇਵਾ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ ਜੀ। ਬਹੁਤ ਵਧੀਆ, ਸ਼ੁਰੂ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਤਾਂ ਹੁਣ ਤੁਸੀਂ ਪਹਿਲਾਂ ਵੀ ਚੜ੍ਹਦੀ ਕਲਾ ਦੇ ਵਿੱਚੋਂ ਪਰ ਪੂਰਾ ਲੋਕਾਂ ਦੀ ਵੀ ਨਿਗਾਹ। ਅੱਛਾ ਹੁਣ ਜਰਨਲਿਸਟ ਆਉਂਦੇ ਨੇ ਪੱਤਰਕਾਰ ਕਵਰ ਕਰਨ? ਹਾਂਜੀ ਆ ਰਹੇ ਨੇ ਹੁਣ ਕੁਛ ਸਰ, ਜਦੋਂ ਦਾ ਆਪ ਜੀ ਨਾਲ ਗੱਲ ਕੀਤੀ ਸੀ, ਜਦੋਂ ਦਾ ਤੁਸੀਂ ਨੋਟੀਫਾਈ ਇਹਨਾਂ ਨੂੰ ਕੀਤਾ ਹੋਇਆ ਵਾ, ਉਦੋਂ ਦੇ ਇੱਥੇ ਪੱਤਰਕਾਰ ਆ ਰਹੇ ਨੇ, ਬਹੁਤ ਵਧੀਆ ਮੀਡੀਆ ਪਹੁੰਚ ਰਿਹਾ ਜੀ ਸਰ ਇੱਥੇ।
ਧੰਨਵਾਦ ਮਲਕੀਤ ਸਿੰਘ ਜੀ। ਮੈਂ ਹੁਣ ਖਬਰਾਂ ਦੀ ਬ੍ਰੇਕ ਲੈਣੀ ਹੈ ਅਤੇ ਰਵਨੀਤ ਉਹਨਾਂ ਨੂੰ ਕਿਹੋ ਵੀ ਹੁਣ ਤੋਂ ਮੈਂ 10 ਮਿੰਟਾਂ ਨੂੰ ਉਹਨਾਂ ਨੂੰ ਫੋਨ ਕਰਦਾ ਜੀ। ਠੀਕ ਹੈ ਜੀ, ਮੈਂ ਰਵਨੀਤ ਨੂੰ ਬੋਲ ਦਿੰਦਾ ਜੀ, 10 ਮਿੰਟਾਂ ਬਾਅਦ ਆਪ ਜੀ ਦੀ ਕਾਲ ਅਟੈਂਡ ਕਰ ਲੈਣਗੇ ਜੀ। ਅਤੇ ਹੋਰ ਕੁਝ ਕਹਿਣਾ ਸੁਣਨ ਵਾਲਿਆਂ ਨੂੰ, ਤੁਹਾਡੀ ਗੱਲਬਾਤ ਸਾਰੇ ਸੁਣ ਰਹੇ ਨੇ, ਕੋਈ ਆਪਣੇ ਵੱਲੋਂ ਤੁਸੀਂ ਕਹਿਣਾ ਚਾਹੋ, ਕੋਈ ਬੇਨਤੀ ਕਰਨੀ ਚਾਹੋ ਬਾਹਰ ਵੱਸਦਿਆਂ ਨੂੰ? ਬਸ ਸਾਡਾ ਇੱਕ ਹੀ ਮੈਸੇਜ ਹੈ ਕਿ ਜਿਹੜੇ ਵੀ ਅਜੇ ਸਾਡੇ ਯੂਪੀ ਉੱਤਰਾਖੰਡ ਦੇ ਜਿਹੜੇ ਅਜੇ ਘਰੇ ਬੈਠੇ ਨੇ, ਉਹ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ 26 ਤਰੀਕ ਤੋਂ ਪਹਿਲਾਂ ਸਾਡੇ ਗਾਜ਼ੀਪੁਰ ਬਾਰਡਰ ਤੇ ਉਹ ਜ਼ਰੂਰ ਪਹੁੰਚਣ। ਸਾਡੀ ਇਹੀ ਹੱਥ ਜੋੜ ਕੇ ਰਿਕੁਐਸਟ ਹੈ ਜੀ ਉਹਨਾਂ ਨੂੰ। ਮਲਕੀਤ ਸਿੰਘ ਜੀ ਧੰਨਵਾਦ ਬਹੁਤ ਬਹੁਤ, ਤੇ ਚੜ੍ਹਦੀ ਕਲਾ, ਥੈਂਕ ਯੂ। ਹਾਂਜੀ ਥੈਂਕ ਯੂ, ਥੈਂਕ ਯੂ ਸਰ। ਮਲਕੀਤ ਸਿੰਘ ਬੈਂਸ ਹੁਣੀ ਉਹਨਾਂ ਦੀ ਇੱਕੇ ਬਾਂਹ ਹੈ, ਇੱਕ ਬਾਂਹ ਹੈ ਅਤੇ ਪਰ ਬਹੁਤ ਚੜ੍ਹਦੀ ਕਲਾ ਦੇ ਨੇ ਉਹ। ਕਿਵੇਂ ਨਾ ਕਿਵੇਂ ਕੰਟੈਕਟ ਸਾਡੇ ਨਵਜੋਤ ਢਿੱਲੋਂ ਨਾਲ ਹੋਇਆ, ਬਹੁਤ ਤੁਹਾਡੇ ਪਸੰਦੀਦਾ ਸਾਡੇ ਉਮੇਦਵਾਰ ਨੇ, ਤੁਸੀਂ ਬਹੁਤ ਪਸੰਦ ਕਰਦੇ ਉਹਨਾਂ ਦੇ ਪ੍ਰੋਗਰਾਮ। ਨਵਜੋਤ ਹੋਰਾਂ ਨੇ ਉਹਨਾਂ ਨਾਲ ਗੱਲ ਕੀਤੀ ਤਾਂ ਅਬਾਊਟ 20 ਦਿਨ ਪਹਿਲਾਂ ਆਪਾਂ ਉਹਨਾਂ ਨਾਲ ਪਹਿਲੀ ਵਾਰ ਕੀਤੀ, ਪਰ ਰਵਨੀਤ ਗੱਲਬਾਤ ਕੀਤੀ ਰਵਨੀਤ ਕੌਰ ਹੁਣੀ ਬੰਗਲੌਰ ਦਾ, ਰਵਨੀਤ ਅਤੇ ਉਹਨਾਂ ਦੇ ਸਤਿਕਾਰਯੋਗ ਹਸਬੈਂਡ ਉਹ ਪਹੁੰਚੇ ਹੋਏ ਨੇ ਉੱਥੇ, ਜਿਵੇਂ ਦੱਸ ਕੇ ਗਏ ਨੇ। ਇੱਕ ਵਕੀਲ ਆਪ ਰਵਨੀਤ ਹੋਣੀ ਵਕੀਲ ਨੇ, ਘਰ ਵਾਲਾ IT ਦੇ ਵਿੱਚ ਹੈ, ਉਹ ਉੱਥੇ ਸੇਵਾ ਬਹੁਤ ਕਰ ਰਹੇ ਨੇ। ਰਵਨੀਤ ਉਹਨਾਂ ਨੂੰ ਆਪਾਂ ਖਬਰਾਂ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਹੋ ਰਿਹਾ, ਕਿਸ ਤਰ੍ਹਾਂ ਉਹ ਪਹੁੰਚੇ। ਬੰਗਲੌਰ ਦਾ ਅਤੇ ਦਿੱਲੀ ਦਾ ਅਤੇ ਪੰਜਾਬ ਦਾ ਬੜਾ ਫਰਕ ਹੈ। ਸੰਘਰਸ਼ ਦਾ ਰੂਪ ਜਿਹੜਾ ਮਰਜ਼ੀ ਹੋਵੇ, ਪਰ ਪੰਜਾਬ 'ਚ ਵੱਸਣ ਵਾਲੇ ਪੰਜਾਬੀਆਂ ਦੀ ਜ਼ਿੰਦਗੀ ਕਿਹੋ ਜਿਹੀ ਹੈ, ਇਹ ਇਕੱਲੇ ਇਕੱਲੇ ਦੇ ਕੋਲ ਇਹ ਗੱਲ ਪਹੁੰਚ ਗਈ ਦੁਨੀਆ ਦੇ ਵਿੱਚ। ਹੁਣ ਜਿਹੜਾ ਇਹ ਮਾਰਚ ਹੈ 23 ਤਰੀਕ ਵਾਲਾ, ਉਹ ਮਾਰਚ 4 ਲੱਖ ਟਰੈਕਟਰ ਟੋਟਲਾ ਪੰਜਾਬ ਦੇ ਵਿੱਚ, ਜੇ ਲੱਖ ਟਰੈਕਟਰ ਵੀ ਪੰਜਾਬ ਤੋਂ ਠਿੱਲ ਪਿਆ ਬਾਹਰਲੀਆਂ ਅਲੱਗ ਅਲੱਗ ਸੜਕਾਂ 'ਤੇ, ਕਿੰਨੇ ਬੰਦੇ ਪਹੁੰਚ ਜਾਣਗੇ ਉੱਥੇ? ਬਸ ਇੱਕੋ ਹੀ ਜਿੱਥੇ ਤੱਕ ਤੁਹਾਡਾ ਕੰਟੈਕਟ ਆ, ਸਾਰਿਆਂ ਨੂੰ ਇਹ ਕਿਹੋ ਕਿ ਕਿਸੇ ਵੀ ਤਰੀਕੇ ਨਾਲ ਜਾਬਤਾ ਨਹੀਂ ਛੱਡਣਾ। ਕੋਈ ਜਿੰਨਾ ਮਰਜ਼ੀ ਜ਼ੁਲਮ ਧੱਕਾ ਕਰ ਲਵੇ, ਆਪਣੇ ਵੱਲੋਂ ਕੋਈ ਪਹਿਲ ਨਹੀਂ ਕਰਨੀ, ਨਾ ਹੀ ਉੱਥੇ ਭੜਕਾਹਟ ਦੀ ਕੋਈ ਗੱਲ ਕਰਨੀ ਆ, ਨਾ ਹੀ ਕਿਸਾਨਾਂ ਦੇ ਇਸ ਸੰਘਰਸ਼ ਦੀ ਅਤੇ ਕਿਸਾਨਾਂ ਦੀ ਮੰਗ ਤੋਂ ਕੋਈ ਬਾਹਰਲੀ ਗੱਲ ਕਰਨੀ, ਜਿਹਦੇ ਨਾਲ ਇਹ ਸਮਾਂ ਮਿਲ ਜਾਵੇ ਸਰਕਾਰ ਨੂੰ ਵੀ, ਦੇਸ਼ ਦੀ ਅਖੰਡਤਾ ਦਾ, ਦੇਸ਼ ਦੀ ਏਕਤਾ ਨੂੰ ਖਤਰਾ ਹੈ, ਉਸ ਸਮੇਂ ਕਿਤੇ ਕੁਝ ਅਜਿਹਾ ਨਾ ਹੋ ਜਾਵੇ, ਕਰੈਕਡਾਊਨ ਨਾ ਹੋ ਜਾਵੇ। ਸਿਰੇ 'ਤੇ ਗੱਲ ਪਹੁੰਚੀ ਹੋਈ ਹੈ, ਬਿਲਕੁਲ ਪੀਂਘ ਦਾ ਹਲਾਰਾ ਉੱਪਰਲਾ, ਜਦ ਪੱਤੇ ਤੋੜ ਕੇ ਕੁੜੀਆਂ ਮੁੜਦੀਆਂ ਹੁੰਦੀਆਂ ਸੀ ਉੱਥੋਂ, ਡਿੱਗ ਵੀ ਪੈਂਦੇ ਹੈ, ਪਰ ਪੱਤੇ ਤੋੜ ਕੇ ਜਿਹੜੀ ਲੈ ਆਉਂਦੀ ਸੀ ਕੁੜੀ ਪੀਂਘ 'ਤੇ, ਉਹਨੂੰ ਕਹਿੰਦੇ ਸੀ ਵੀ ਵਾਹ, ਸਿਰੇ ਲੱਗੀ ਕਹਾਣੀ। ਇਸੇ ਤਰ੍ਹਾਂ ਹੀ ਸੰਘਰਸ਼ ਹੈ। ਸੋ ਇਹ ਆਪਾਂ ਸੁਨੇਹਾ ਦਈਏ, ਇਹ ਪੰਜਾਬ ਦੇ, ਦਿੱਲੀ ਦੇ, UP ਦੇ ਅਤੇ ਹਰਿਆਣੇ ਦੇ, ਰਾਜਸਥਾਨ ਦੇ ਕਿਸਾਨ ਸੁੱਖ ਸਵੀਲੀ ਆਪਣੇ ਘਰ ਮੁੜਨ, ਅਤੇ ਅਸੀਂ ਵੀ ਸੁੱਖ ਸਵੀਲੀ ਇੱਥੇ ਵਸੀਏ। ਸਾਡਾ ਕੌਮੀਅਤ ਦੇ ਤੌਰ 'ਤੇ, ਪੰਜਾਬੀਆਂ ਦੇ ਤੌਰ 'ਤੇ ਆਪਣੇ ਭਾਈਆਂ ਦੇ ਨਾਲ, ਭੈਣਾਂ ਦੇ ਨਾਲ, ਪਰਿਵਾਰਾਂ ਨਾਲ ਖੰਡ ਦਾ, ਕਿਉਂਕਿ ਪੰਜਾਬ ਵਸਦਾ ਜਿਹੜਾ ਉਹ ਗੁਰਾਂ ਦੇ ਨਾਂ 'ਤੇ ਆ, ਸਰਬੱਤ ਦੇ ਭਲੇ ਦੇ ਕੌਨਸੈਪਟ 'ਤੇ। ਜੇ ਉੱਥੇ ਦੀ ਜ਼ਮੀਨ ਰਹਿੰਦੀ ਨਹੀਂ, ਕਿਉਂਕਿ ਬਹੁਤ ਵੱਡੀ ਇਨਵੈਸਟਮੈਂਟ ਹੈ, ਇੱਕ ਡਰਾਈ ਪੋਰਟ ਬਣਿਆ ਕਿਲਾ ਰਾਏਪੁਰ, ਕਿਲਾ ਰਾਏਪੁਰ ਤੋਂ ਸੜਕ ਸਿੱਧੀ ਹਲਵਾਰੇ ਦੇ ਕਾਰਗੋ ਟਰਮੀਨਲ ਨੂੰ ਜੋੜਨ ਲਈ ਬਹੁਤ ਜ਼ੋਰ ਨਾਲ ਬਣ ਰਹੀ ਹੈ, ਪੁਲ ਬਣ ਰਹੇ ਨੇ ਡਰੇਨਾਂ 'ਤੇ, ਜ਼ਮੀਨ ਦੀ ਨਿਸ਼ਾਨਦੇਹੀ ਹਲਵਾਰੇ ਦੇ ਆਲੇ ਦੁਆਲੇ ਪਿੰਡਾਂ ਦੇ ਬੁਰਜ ਲਿੱਟਾਂ 'ਚ ਹੋ ਰਹੀ ਹੈ। ਇੱਕ ਬੰਨੇ ਸੰਘਰਸ਼ ਹੈ, ਇੱਕ ਬੰਨੇ ਇਨਫਰਾਸਟਰਕਚਰ ਹੈ, ਅਰਬਾਂ ਹੀ ਡਾਲਰ ਲੱਗਿਆ ਹੋਇਆ ਅੰਬਾਨੀ ਅਤੇ ਅਡਾਨੀ ਦਾ ਤੁਹਾਡੇ ਇਨਫਰਾਸਟਰਕਚਰ 'ਤੇ। ਜੇ ਗੱਲ ਉਹ 'ਚ ਫੇਲ ਹੋ ਜਾਂਦੀ ਹੈ, ਦਿਵਾਲੀਆ ਨਿਕਲ ਜੂ, ਦਿਵਾਲਾ ਨਿਕਲ ਜੂ। ਦੂਜੇ ਬੰਨੇ ਇਹ ਵੀ ਗੱਲ ਚੱਲੀ ਹੈ, ਖਬਰ ਮੈਨੂੰ ਕੱਲ੍ਹ ਮਿਲੀ ਸੀ, ਵੀ ਸ਼ਾਇਦ ਕੋਈ ਸਰਕਾਰ ਨੇ ਫੰਡਿੰਗ ਵੀ ਰਿਲਾਇੰਸ ਦੇ ਟਾਵਰਾਂ ਨੂੰ ਦਿੱਤੀ ਹੈ, ਪਰ ਉਹ ਪੁਸ਼ਟੀ ਨਹੀਂ ਹੋ ਸਕੀ ਵੀ ਕਿੰਨੀ ਦਿੱਤੀ ਹੈ, ਬਈ ਉਹ ਘਾਟੇ 'ਚ ਜਾ ਰਹੇ ਨੇ। ਖਬਰਾਂ ਹੁਣ ਤੁਹਾਡੇ ਤੱਕ ਆ ਗਈਆਂ, ਖਬਰਾਂ ਤੋਂ ਬਾਅਦ ਫਿਰ ਆਪਾਂ ਗੱਲ ਕਰਾਂਗੇ ਰਵਨੀਤ ਕੌਰ ਦੇ ਨਾਲ, ਜਿਹੜੀ ਰਵਨੀਤ ਕੌਰ ਹੁਣੀ ਬੰਗਲੌਰ ਤੋਂ ਨੇ ਅਤੇ ਗਾਜ਼ੀਪੁਰ ਵਾਲੇ ਬਾਰਡਰ 'ਤੇ ਉਹ ਪਹੁੰਚੇ ਹੋਏ ਨੇ, ਅਤੇ ਵਾਪਸ ਆਉਂਦੇ ਹਾਂ ਉਹਨਾਂ ਤੋਂ ਬਾਅਦ, ਫਿਰ 10 ਮਿੰਟ ਤੁਹਾਡੇ ਲਈ ਵੀ ਹੋਣਗੇ। ਦਿੱਲੀ ਦੇ ਵਿੱਚ ਅਲੱਗ ਅਲੱਗ ਬਾਰਡਰਾਂ 'ਤੇ ਬੈਠੇ ਸਾਡੇ ਕਿਸਾਨ ਜਿਹੜੇ ਸੰਘਰਸ਼ ਕਰ ਰਹੇ ਨੇ, ਚਾਹੇ ਉਹ ਗਾਜ਼ੀਆਬਾਦ ਵਾਲੇ ਬਾਰਡਰ 'ਤੇ, ਗਾਜ਼ੀਪੁਰ ਵਾਲੇ 'ਤੇ ਨੇ, ਅਤੇ ਜਾਂ ਫਿਰ ਕੁਛ ਏਰੀਆ ਜਿਹੜਾ ਗੁਰੂਗ੍ਰਾਮ ਵਾਲਾ ਬਾਰਡਰ ਹੈ, ਜਿਹੜਾ ਜੈਪੁਰ ਨੂੰ ਸੜਕ ਜਾਂਦੀ ਹੈ, ਉੱਧਰ ਟਿੱਕਰੀ ਵਾਲਾ ਜਿਹੜਾ ਬਹਾਦਰਗੜ੍ਹ ਵਾਲਾ ਏਰੀਆ, ਰੋਹਤਕ ਵਾਲੀ ਸੜਕ 'ਤੇ ਉੱਧਰ, ਅਤੇ ਇੱਧਰ ਸਿੰਘੂ 'ਤੇ ਜਿਹੜਾ ਕੁੰਡਲੀ ਹੈ ਉਹ ਬਾਰਡਰ ਹੈ।
ਹੁਣ ਮੇਰੇ ਨਾਲ ਰਵਨੀਤ ਕੌਰ ਨੇ ਜਿਹੜੇ ਬੰਗਲੌਰ ਤੋਂ ਨੇ ਅਤੇ ਵਕੀਲ ਨੇ ਉਹ ਵੀ ਜਿਸ ਤਰ੍ਹਾਂ ਸਾਹਿਬ ਮਲਕੀਤ ਸਿੰਘ ਬੈਂਸ ਦੱਸ ਕੇ ਗਏ ਨੇ ਗਾਜ਼ੀਪੁਰ ਵਾਲੇ ਬਾਰਡਰ 'ਤੇ ਬੰਗਲੌਰ ਤੋਂ ਸੇਵਾ ਕਰਨ ਆਏ ਨੇ ਉਹਨਾਂ ਨੂੰ ਮੈਂ ਪੁੱਛਾਂਗਾ ਵੀ ਉਹ ਐਡੀ ਦੂਰੋਂ ਬੰਗਲੌਰ ਤੋਂ ਕਿਸ ਤਰ੍ਹਾਂ ਪਹੁੰਚੇ ਕੀ ਮਨ ਦੇ ਵਿੱਚ ਹੈ ਅਤੇ ਕੀ ਮਹਿਸੂਸ ਕਰ ਰਹੇ ਨੇ ਰਵਨੀਤ ਕੌਰ ਜੀ ਸਵਾਗਤ ਤੁਹਾਡਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਰ ਜੀ ਥੈਂਕ ਯੂ ਸੋ ਮਚ ਤੁਸੀਂ ਮੈਨੂੰ ਇੰਨਾ ਸਮਝਿਆ ਕਿ ਮੈਂ ਅੱਜ ਲਾਈਵ ਹਾਂ ਤੁਹਾਡੇ ਨਾਲ ਨਾ ਧੰਨਵਾਦ ਬਹੁਤ ਬਹੁਤ ਸਾਡੇ ਤੱਕ ਪਹੁੰਚ ਹੋਈ ਨਵਜੋਤ ਉਹਨਾਂ ਦੇ ਰਾਹੀਂ ਅੱਛਾ ਪਹਿਲਾਂ ਆਪਣੇ ਬਾਰੇ ਰਵਨੀਤ ਦੱਸੋ ਤੁਸੀਂ ਬੰਗਲੌਰ ਕਿੰਨੇ ਚਿਰ ਦੇ ਰਹਿ ਰਹੇ ਹੋ ਪੰਜਾਬ 'ਚ ਜੰਮਪਲ ਹੋ ਜਾਂ ਬੰਗਲੌਰ ਦੇ ਜੰਮਪਲ ਹੋ ਸਰ ਜੀ ਮੈਂ ਮੂਲ ਰੂਪ ਤੋਂ ਮੈਂ ਉੱਤਰਾਖੰਡ ਦੀ ਨਿਵਾਸੀ ਹਾਂ ਕਿੱਛਾ ਜਿਹੜਾ ਆਪਣਾ ਛੋਟਾ ਜਿਹਾ ਸ਼ਹਿਰ ਆ ਉੱਥੋਂ ਦੀ ਹਾਂ ਪਰ ਪਿਛੋਕੜ ਸਾਡਾ ਗੁਰਦਾਸਪੁਰ ਤੋਂ ਆ ਤੇ ਜਦੋਂ ਬਟਵਾਰਾ ਹੋਇਆ ਸੀ ਦੇਸ਼ ਦਾ ਉਦੋਂ ਸਾਡੇ ਦਾਦਾ ਜੀ ਹੁਣ ਇੱਧਰ ਆ ਗਏ ਸੀਗੇ ਪਰ ਜਿਸ ਤਰ੍ਹਾਂ ਪੜ੍ਹਾਈ ਵੱਧਦੀ ਆ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕਿਸਾਨੀ 'ਚ ਜ਼ਿਆਦਾ ਕੁਛ ਬਚਦਾ ਨਹੀਂ ਗਾ ਤਾਂ ਕਰਕੇ ਹਰ ਕਿਸਾਨ ਸੋਚਦਾ ਹੈ ਕਿ ਆਪਣੇ ਨਿਆਣੇ ਨੂੰ ਕੁਛ ਹੋਰ ਬਣਾਇਆ ਜਾਏ ਕਿਸਾਨੀ 'ਚ ਨਾ ਰੱਖਿਆ ਜਾਏ ਤੇ ਉਹ ਆਪਣੇ ਆਪ 'ਚ ਇੱਕ ਬਹੁਤ ਬੁਰੀ ਚੀਜ਼ ਆ ਤੇ ਤੁਹਾਨੂੰ ਪਤਾ ਹੀ ਆ ਫਿਰ ਕਿਸਾਨੀ 'ਚ ਅੱਗੇ ਕੋਈ ਸਕੋਪ ਨਹੀਂ ਦੇਖਦਾ ਕਿਸੇ ਨੂੰ ਤਾਂ ਕਰਕੇ ਫਿਰ ਪੇਰੈਂਟਸ ਨੇ ਪੜ੍ਹਾਇਆ ਤੇ ਬਚਪਨ ਤੋਂ ਹੀ ਹੁਣ 9ਵੀਂ 10ਵੀਂ ਕਲਾਸ ਦੇ ਬੱਚੋਂ ਘਰੋਂ ਬਾਹਰ ਹੀ ਰਹੇ ਹਾਂ ਤੇ ਉਹਦੇ ਬਾਅਦ ਚੋਂ ਗ੍ਰੈਜੂਏਸ਼ਨ ਵਾਸਤੇ ਤੇ ਪੂਰਾ ਘਰੋਂ ਬਾਹਰ ਹੀ ਨਿਕਲ ਕੇ ਉਹਦੇ ਬਾਅਦ ਚੋਂ ਘਰ ਆਉਣਾ ਬਹੁਤ ਹੀ ਘੱਟ ਹੁੰਦਾ ਹੈ ਤੇ ਹੁਣ ਦਿੱਲੀ ਰਹੇ 3-4 ਸਾਲ ਉਹਦੇ ਬਾਅਦ ਚੋਂ ਹੁਣ ਪਿਛਲੇ 3-4 ਸਾਲ ਤੋਂ ਬੈਂਗਲੌਰ ਰਹਿ ਰਹੇ ਹਾਂ ਤੇ ਮੈਂ ਹੁਣ ਉੱਥੇ ਲਾਅ ਦੀ ਸਟੱਡੀ ਕਰ ਰਹੀ ਹਾਂ ਤੇ ਬਸ ਬਹੁਤ ਵਧੀਆ ਅੱਛਾ ਫਿਰ ਜਦ ਫਿਰ ਉੱਤਰਾਖੰਡ ਤੋਂ ਇਹ ਤੁਹਾਡੇ ਪਰਿਵਾਰ ਭਾਈ ਭੈਣ ਜਦ ਇੱਥੇ ਆਏ ਫਿਰ ਬੰਗਲੌਰ ਤੋਂ ਕਿਸ ਤਰ੍ਹਾਂ ਮਹਿਸੂਸ ਕੀਤਾ ਵੀ ਅਸੀਂ ਵੀ ਚੱਲੀਏ ਉਹ ਗੱਲ ਕਿਵੇਂ ਬਣੀ ਫਿਰ ਵੀਰ ਜੀ ਜੋਸ਼ ਤੇ ਸ਼ੁਰੂ ਤੋਂ ਹੀ ਜਦੋਂ ਆਪਣੇ ਭੈਣ ਭਰਾ ਸਿੰਘ ਬਾਰਡਰ ਤੇ ਆਏ ਸੀਗੇ ਜੋਸ਼ ਤੇ ਉਦੋਂ ਤੋਂ ਸੀ ਤੇ ਉਦੋਂ ਲਗਾਤਾਰ ਅਸੀਂ ਰੀਟਵੀਟ ਮੈਂ ਤੇ ਮੇਰੇ ਹਸਬੈਂਡ ਨਾ ਸਾਰਾ ਦਿਨ ਮਤਲਬ ਹਜ਼ਾਰ ਟਵੀਟ ਕਰ ਛੱਡੀਦਾ ਸੀਗਾ ਇੱਕ ਘੰਟੇ ਸਾਨੂੰ ਸਿਰਫ 100 ਟਵੀਟ ਮਿਲਦੇ ਉਹਦੇ ਬਾਅਦ ਚ ਬਲੌਕ ਹੋ ਜਾਂਦਾ ਸੀਗਾ ਤੇ ਪਰ ਕਿਤੇ ਨਾ ਕਿਤੇ ਲੱਗਿਆ ਕਿ ਕਮੀ ਹੈਗੀ ਆ ਮਤਲਬ ਅਜੇ ਵੀ ਅਸੀਂ ਆਪਾਂ ਪੂਰਾ ਆਪਣਾ ਉਹ ਨਹੀਂ ਦੇ ਪਾ ਰਹੇ ਸਮਰਥਨ ਤੇ ਜਦੋਂ ਫਿਰ ਸਾਡੇ ਉੱਤਰਾਖੰਡ ਤੇ ਯੂਪੀ ਵਾਲੇ ਭਰਾਵਾਂ ਨੇ ਅੱਗੇ ਆ ਕੇ ਬੈਰੀਗਾਰ ਤੋੜ ਤੇ ਫਿਰ ਤੇ ਲੱਗਿਆ ਕਿ ਹੁਣ ਤੇ ਜਾਣਾ ਬਣਦਾ ਹੀ ਆ ਤੇ ਅਸੀਂ ਰਾਤ ਨੂੰ 2 ਵਜੇ ਫਲਾਈਟ ਬੁੱਕ ਕੀਤੀ ਤੇ ਅਸੀਂ ਅਦੋ ਹੀ ਤੁਰ ਪਏ ਤੇ ਅਗਲੇ ਦਿਨ ਪਹੁੰਚ ਗਏ ਅਸੀਂ ਗਾਜ਼ੀਪੁਰ ਬਾਰਡਰ ਤੇ ਵਾਹ ਅੱਛਾ ਜਦ ਪਹੁੰਚੇ ਇੱਥੇ ਆ ਕੇ ਕਿਉਂਕਿ ਸਿੰਘੂ ਤੇ ਟਿੱਕਰੀ ਤੇ ਸਿੰਘੂ ਤੇ ਕੁੰਡਲੀ ਤੇ ਬੜਾ ਜ਼ੋਰ ਰਿਹਾ ਕਿਉਂਕਿ ਇਧਰੋਂ ਆਪਣੇ ਤਰਾਈ ਦੇ ਖੇਤਰ ਚੋਂ ਜਾਂ ਉੱਤਰਾਖੰਡ ਤੋਂ ਕਿਸਾਨ ਹੌਲੀ ਹੌਲੀ ਆਏ ਪਰ ਜਦ ਫਿਰ ਦੁਬਾਰਾ ਉਹਨਾਂ ਨੇ ਰਾਮਪੁਰ ਦੇ ਏਰੀਏ 'ਚ ਬਾਰਡਰ ਜਿਹੜੇ ਭੰਨੇ ਜਿਹੜੇ ਜਦ ਬੈਰੀਕੇਡ ਉਹਦੇ ਨਾਲ ਚਾਹੇ ਜਦ ਆਏ ਤਾਂ ਇੱਥੇ ਦੇ ਹਾਲਾਤ ਕੀ ਸੀ ਤੇ ਆ ਕੇ ਫਿਰ ਡਿਊਟੀਆਂ ਕਿਹੜੀਆਂ ਨਿਭਾਉਣੀਆਂ ਸ਼ੁਰੂ ਕੀਤੀਆਂ ਵੀਰ ਜੀ ਸਾਡਾ ਮਨ ਤੇ ਹੈਗਾ ਸੀ ਇੱਕ ਵਾਰੀ ਸਿੰਘੂ ਤੇ ਟਿਕਰੀ ਜਾ ਕੇ ਵੇਖੀਏ ਕਿ ਸਾਡਾ ਪੰਜਾਬ ਦੁਬਾਰਾ ਤੋਂ ਕਿਵੇਂ ਇਕੱਠਾ ਹੋਇਆ ਹੈ ਪਰ ਜਦੋਂ ਅਸੀਂ ਟਿਕਰੀ ਤੇ ਜਿਹੜਾ ਜਾਣ ਦਾ ਪੂਰਾ ਮਨ ਸੀਗਾ ਪਰ ਗਾਜ਼ੀਪੁਰ ਬਾਰਡਰ ਤੇ ਅਸੀਂ ਉਸ ਦਿਨ ਦੇ ਰੁਕੇ ਕਿਉਂਕਿ ਇੱਥੇ ਵੀ ਮੋਰਚਾ ਆਪਾਂ ਆਪਣਾ ਸਟਰੋਂਗ ਕਰਨਾ ਸੀਗਾ ਤੇ ਜੇ ਆਪਾਂ ਸਾਰੇ ਹੀ ਸਿੰਘੂ ਤੇ ਟਿਕਰੀ ਤੁਰ ਜਾਂਦੇ ਤੇ ਇੱਥੋਂ ਦਾ ਮੋਰਚਾ ਆਪਣਾ ਕਮਜ਼ੋਰ ਪੈ ਜਾਣਾ ਸੀ ਤੇ ਇੱਥੇ ਜਦੋਂ ਮੈਂ ਪਹਿਲੇ ਦਿਨ ਆਈ ਮੈਂ ਕਿਹਾ ਜੀ ਵੀਰ ਜੀ ਮੈਨੂੰ ਕੋਈ ਸੇਵਾ ਚਾਹੀਦੀ ਆ ਤੇ ਕਹਿੰਦੇ ਠੀਕ ਆ ਇੱਥੇ ਬੀਬੀਆਂ ਨਾਲ ਤੁਸੀਂ ਲੰਗਰ ਦੀ ਸੇਵਾ ਕਰ ਲਿਓ ਮੈਂ ਕਿਹਾ ਠੀਕ ਆ ਜਿਹੜੀ ਸੇਵਾ ਮਿਲ ਜੇ ਉਹੀ ਵਧੀਆ ਪਰ ਜਦੋਂ ਮੈਂ ਬੀਬੀਆਂ ਨਾਲ ਗੱਲ ਕਰਨ ਗਈ ਤੇ ਉੱਥੇ ਵੇਖਿਆ ਕਿ ਬੀਬੀਆਂ ਦਾ ਰਹਿਣ ਦਾ ਬਹੁਤ ਵਧੀਆ ਪ੍ਰਬੰਧ ਨਹੀਂ ਸੀਗਾ ਤੇ ਆ ਜਿਹੜੀ ਗੱਲ ਆ ਆ ਮੈਂ ਕਮੇਟੀ ਜਿਹੜੀ ਉੱਥੇ ਆਪਣੀ ਬਣਾਈ ਗਈ ਸੀਗੀ ਤੇ ਮੈਂ ਉਹਨਾਂ ਦੇ ਨੋਟਿਸ 'ਚ ਲੈ ਕੇ ਆਈ ਤੇ ਉਹਨਾਂ ਨੇ ਆਖਿਆ ਠੀਕ ਆ ਤੁਸੀਂ ਅੱਗੇ ਵਧੋ ਤੇ ਤੁਸੀਂ ਫਿਰ ਬੀਬੀਆਂ ਦੇ ਰਹਿਣ ਦਾ ਪ੍ਰਬੰਧ ਕਰਾਓ ਤੇ ਤੁਸੀਂ ਆ ਲਾ ਲਓ ਮਤਲਬ ਆ ਉੱਥੇ ਰਹਿ ਕੇ ਤੁਹਾਨੂੰ ਫੀਲ ਹੁੰਦਾ ਹੈ ਕਿ ਆ ਜਿਹੜਾ ਅੰਦੋਲਨ ਆ ਕੋਈ ਬੰਦਾ ਪਿਆ ਕੋਈ ਲੀਡਰ ਨਹੀਂ ਚਲਾਉਣ ਡਿਆ ਆ ਕੋਈ ਸ਼ਕਤੀ ਆ ਅਕਾਲ ਪੁਰਖ ਆਪਣੇ ਆਪ ਹੀ ਚਲਾਉਣ ਡਿਆ ਕਮਾਲ ਹੋ ਉਹ ਮੈਨੂੰ ਵਿਸ਼ਵਾਸ ਹੋ ਗਿਆ ਕਿ ਅਸੀਂ ਸੋਚਿਆ ਹੀ ਸੀ ਕਿ ਆਪਾਂ ਆਪਣੀ ਭੈਣਾਂ ਵਾਸਤੇ ਕੁਛ ਬਣਾਉਣਾ ਹੈ ਤੇ ਅਗਲੇ ਦਿਨ ਹੀ ਕਿਸੇ ਨੇ ਗੱਡਿਆਂ ਦੀ ਸੇਵਾ ਕਰਤੀ ਕਪੂਰਥਲੇ ਤੋਂ ਆਪਣੇ ਵੀਰ ਜੀ ਹੋਣਾ ਨੇ ਟੈਂਟਾਂ ਦੀ ਸੇਵਾ ਕਰਤੀ ਤੇ ਉਹ ਇੰਨਾ ਜ਼ਿਆਦਾ ਸਿਲਸਿਲਾ ਚੱਲਦਾ ਰਿਹਾ ਉਹਨਾਂ ਵਾਸਤੇ 2 ਵਾਸ਼ਿੰਗ ਮਸ਼ੀਨ ਅੱਡ ਤੋਂ ਲੱਗ ਗਈਆਂ ਐਕਸਕਲੂਸਿਵ ਟੋਇਲਟ ਲੱਗ ਗਏ ਤੇ ਐਕਸਕਲੂਸਿਵ ਇੱਕ ਫੀਮੇਲ ਸਟੋਰ ਬਣਾਇਆ ਗਿਆ ਆਪਣਾ ਉੱਥੇ ਜਿੱਥੇ ਤੁਸੀਂ ਲਾ ਲਓ ਸੂਈ ਧਾਗੇ ਤੋਂ ਲੈ ਕੇ ਸੈਨੇਟਰੀ ਪੈਡਸ ਤੋਂ ਲੈ ਕੇ ਸਾਰਾ ਆਪਣਾ ਭੈਣਾਂ ਦਾ ਸਾਰਾ ਸਮਾਨ ਉੱਥੇ ਮਿਲਦਾ ਤਾਂ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਝਿਜਕ ਨਾ ਹੋਏ
ਤੇ ਉਹ ਮਤਲਬ ਬਹੁਤ ਹੀ ਵਧੀਆ ਅਕਾਲ ਪੁਰਖ ਨੇ ਆਪਣੇ ਆਪ ਹੀ ਸਭ ਕੁਛ ਖਰਾਬ। ਅੱਛਾ ਰਵਨੀਤ ਇਹ ਦੱਸੋ ਕਿ ਮੈਂ ਨਾ ਇਹਨੂੰ ਹੁਣ ਜੋੜ ਰਿਹਾ ਡੋਟਸ ਨੂੰ, ਅਸੀਂ ਪ੍ਰਦੇਸ਼ 'ਚ ਬੈਠੇ ਹਾਂ 25-25 ਸਾਲਾਂ ਦੇ, 30-30 ਸਾਲਾਂ ਦਾ ਪੰਜਾਬ ਛੱਡਿਆ ਹੋਇਆ, ਜਦ ਸਮਾਂ ਮਿਲਦਾ ਵੱਡ ਭਾਗੇ ਆਪਣੇ ਆਪ ਨੂੰ ਸਮਝਦਿਆਂ ਉਸ ਧਰਤੀ ਨੂੰ ਜਾਂਦੇ ਹਾਂ, ਗੁਰਦਾਸਪੁਰ, ਗੁਰਦਾਸਪੁਰ ਤੋਂ ਬਜ਼ੁਰਗਾਂ ਦਾ ਜਾਣਾ, ਮੁੜ ਕੇ ਉੱਤਰਾਖੰਡ 'ਚ ਆਉਣਾ, ਉਹਦੇ ਬਾਅਦ ਅਸੀਂ ਜਿਹੜੇ ਤੁਸੀਂ ਯੰਗ ਹੋ, ਸਾਤੋਂ ਛੋਟੇ ਹੋ, ਪੰਜਾਬ ਤੋਂ ਬਾਹਰ ਜੰਮੇ ਪਲੇ ਹੋ, ਆਈ ਟੀ ਅਤੇ ਪੜ੍ਹਾਈਆਂ ਲਾਅ, ਅਸੀਂ ਸਾਡੇ ਦਿਮਾਗਾਂ ਦੇ ਵਿੱਚ ਇਹ ਸੀ ਕਿ ਯਾਰ ਇਹ ਪੰਜਾਬ ਤੋਂ ਨੌਜਵਾਨ ਟੁੱਟ ਜਾਂਦੇ ਆ ਸਾਡੇ, ਜਿਵੇਂ ਤੁਸੀਂ ਬਹੁਤ ਦੂਰ ਵੱਸਦੇ ਹੋ ਪੰਜਾਬ ਤੋਂ, ਉੱਤਰਾਖੰਡ ਵੀ ਸਾਡਾ ਦੂਰ ਹੈ, ਅਤੇ ਉਦੋਂ ਅੱਗੇ ਤੁਸੀਂ ਹੁਣ ਬੰਗਲੌਰ ਹੋ ਨੌਕਰੀ ਦੀ ਭਾਲ 'ਚ, ਕਦੇ ਕਿਤੇ ਕਦੇ ਕੋਈ ਸਮਾਂ ਸੀ ਅਸੀਂ ਸਾਡੀਆਂ ਭੈਣਾਂ ਨੂੰ ਸਾਡੀਆਂ ਧੀਆਂ ਨੂੰ ਇੱਕ ਘੜੀ ਖੂਹ 'ਤੇ ਰੋਟੀ ਨਹੀਂ ਸੀ ਦੇਣ ਜਾਣ ਦਿੰਦੇ, ਕਿਉਂਕਿ ਸਮਾਂ ਅਜਿਹਾ ਸੀ, ਅਸੀਂ ਆਪ ਬੰਦੇ ਕੰਮ ਕਰਦੇ ਵੀ ਭਾਈ ਤੁਸੀਂ ਘਰੇ ਰਹੋ, ਕੁੜੀਆਂ ਪੜ੍ਹਦੀਆਂ ਨਹੀਂ ਸੀ, ਪੜ੍ਹਨ ਦਾ ਉਹਨਾਂ ਨੂੰ ਸਮਾਂ ਨਹੀਂ ਸੀ ਮਿਲਦਾ। ਅੱਛਾ ਹੁਣ ਇਹ ਜਿਹੜਾ ਤੁਹਾਡਾ ਇੱਕ ਜਿਹੜੀ ਤੁਹਾਡੀ ਨਾ ਇਹ ਅਟੁੱਟ ਸਾਂਝ ਹੈ, ਇਹਦਾ ਮਤਲਬ ਇਹ ਤੁਹਾਡੇ ਵਿੱਚ ਵਿੱਚੇ ਰਹਿੰਦੀ ਆ, ਜਦੋਂ ਸਮਾਂ ਹੁੰਦਾ, ਜਦੋਂ ਕੋਈ ਸਿਚੁਏਸ਼ਨ ਆਉਂਦੀ ਆ, ਪ੍ਰਵੇਲ ਹੁੰਦੀ ਹੈ, ਤੁਸੀਂ ਇੱਥੇ ਜਿਹੜਾ ਪਹੁੰਚੇ ਹੋ ਇੰਟਾਇਰਲੀ ਡਿਫਰੈਂਟ ਲਾਈਫ ਹੈ, ਇਹੋ ਜਿਹੇ ਸ਼ਹਿਰ 'ਚ ਰਹਿਣਾ ਜਿੱਥੇ ਨੌਕਰੀਆਂ ਅਤੇ ਪੈਸਾ ਅਤੇ ਕੰਮ, ਉਹਦੇ ਤੋਂ ਸਿੱਧਾ ਆ ਕੇ ਗਾਜ਼ੀਪੁਰ ਬਾਰਡਰ 'ਤੇ ਬੈਠ ਜਾਣਾ, ਤੁਹਾਡਾ ਇਹ ਕਿਹੜੀ ਚੀਜ਼ ਜਿਹੜੀ ਹੈ ਜਿਹੜੀ ਤੁਹਾਨੂੰ ਜਿਹੜੀ ਖਿੱਚ ਸੀ? ਇੱਕ ਤਾਂ ਠੀਕ ਆ ਉੱਤਰਾਖੰਡ ਤੋਂ ਭੈਣ ਭਾਈ ਆਏ, ਪਰ ਇੱਦਾਂ ਵੀ ਕੋਈ ਬੜੀ ਚੀਜ਼ ਹੋਣੀ ਆ, ਉਹ ਕੀ ਹੈ? ਹਾਂਜੀ ਹਾਂਜੀ, ਉਹ ਵੀਰ ਜੀ ਗੁਰੂ ਨਾਨਕ ਦੇਵ ਜੀ, ਕਿਵੇਂ ਗੁਰੂ ਨਾਨਕ ਦੇਵ ਜੀ ਨੇ ਆਪਾਂ ਸਾਰਿਆਂ ਨੂੰ ਆਖਿਆ ਸੀ ਤੁਸੀਂ ਉੱਜੜ ਜਾਓ, ਤੇ ਆਹ ਮੈਂ ਮਾਨੀ ਜਿੰਨੇ ਆਪਣੇ ਕੈਨੇਡਾ ਵੀਰ ਬੈਠੇ ਨੇ, ਆਸਟ੍ਰੇਲੀਆ ਬੈਠੇ, ਨਿਊਯਾਰਕ ਬੈਠੇ ਨੇ, ਆਹ ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀਗਾ ਜਦੋਂ ਆਪਣੇ ਮਰਦਾਨਾ ਜੀ ਦੇ ਨਾਲ ਗਏ ਸੀ, ਤੇ ਉਹਨਾਂ ਨੇ ਆਖਿਆ ਕਿ ਆਹ ਜਿਹੜੇ ਤੁਸੀਂ ਚੰਗੇ ਲੋਕੀ ਹਨ ਉਹਨਾਂ ਨੂੰ ਆਸ ਤਾਂ ਤੁਸੀਂ ਉੱਜੜ ਜਾਓ, ਤੇ ਆਹ ਮੈਨੂੰ ਲੱਗਦਾ ਆਪਣੇ ਸਿੱਖਾਂ ਨੂੰ ਆਹ ਵਰਦਾਨ ਆ ਕਿ ਆਪਾਂ ਸਾਰੇ ਉੱਜੜ ਜਾਈਏ, ਪੂਰੀ ਦੁਨੀਆ ਦੇ ਕੋਨੇ ਕੋਨੇ ਤੇ ਜਾਈਏ, ਪਰ ਜਦੋਂ ਜੁੜਨ ਦੀ ਵਾਰੀ ਆਈ ਆਪਾਂ ਸਾਰੇ ਇੱਕੋ ਚੀਜ਼ ਆ, ਤੇ ਆਹ ਤੁਸੀਂ ਵੇਖੋ ਕਿ ਆਹ ਉਹਦੀ ਹੀ ਖੂਬੀਅਤ ਆ ਕਿ ਸਾਡੇ ਜਿਹੜੇ ਕੈਨੇਡਾ ਤੇ ਆਹ ਜਿਹੜੇ ਆਪਣੇ ਆਸਟ੍ਰੇਲੀਆ, ਨਿਊਜ਼ੀਲੈਂਡ, ਜਿੰਨੇ ਵੀ ਕੰਟਰੀਆਂ ਚ ਆਪਣੇ ਭੈਣ ਭਰਾ ਬੈਠੇ, ਇਹਨਾਂ ਨੇ ਇੱਕ ਇੰਟਰਨੈਸ਼ਨਲ ਪ੍ਰੈਸ਼ਰ ਬਣਾ ਦਿੱਤਾ ਗਵਰਨਮੈਂਟ ਉੱਤੇ, ਤੇ ਅਗਰ ਆਹ ਨਾ ਹੁੰਦਾ ਤੇ ਆਹ ਪ੍ਰੈਸ਼ਰ ਨਾ ਹੁੰਦਾ ਤੇ ਕਿਤੇ ਨਾ ਕਿਤੇ ਇੱਥੇ ਥੋੜੀ ਨਾ ਥੋੜੀ ਕਮੀ ਰਹਿ ਜਾਣੀ ਸੀਗੀ, ਤਾਂ ਮੈਨੂੰ ਲੱਗਦਾ ਜਿਹੜਾ ਸਭ ਕੁਛ ਆ ਗੁਰੂ ਨਾਨਕ ਕਰਕੇ ਹੋਇਆ ਜੀ। ਅੱਛਾ ਅਖੀਰ 'ਚ ਇੱਕ ਇਹ ਦੱਸਿਓ ਵੀ ਹੁਣ ਤੁਸੀਂ ਇੱਕ ਬੌਧਿਕ ਪੱਧਰ 'ਤੇ ਵੀ ਇੰਟਲੈਕਚੁਅਲ ਹੋ, ਵਕੀਲ ਹੋ, ਤੁਹਾਡੇ ਹਸਬੈਂਡ ਆਈ ਟੀ ਦੇ ਵਿੱਚ ਨੇ, ਇਸ ਸੰਘਰਸ਼ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਇਹ ਕਿੱਧਰ ਨੂੰ ਜਾ ਰਿਹਾ, ਇਹਦੀ ਦਿਸ਼ਾ ਕਿਸ ਤਰ੍ਹਾਂ, ਇਹਦੇ ਵਿੱਚ ਦਾ ਇਹਦਾ ਆਊਟਕਮ ਕੀ ਹੋਣਾ? ਵੀਰ ਜੀ ਮੈਂ ਸਿੱਧਾ ਜਿਹੜਾ ਮੈਨੂੰ ਲੱਗਦਾ ਹੈ ਇਹ ਸੰਘਰਸ਼ ਆਪਾਂ ਡਿਸਾਈਡ ਕਰਨਾ ਕਿ ਆ ਕਿੱਧਰ ਨੂੰ ਜਾਏਗਾ, ਕਿਉਂਕਿ ਹੁਣੇ ਤੇ ਸ਼ੁਰੂ ਸ਼ੁਰੂ ਚ ਆਪਣੇ ਅੰਦਰ ਪੂਰੀ ਐਨਰਜੀ ਸੀ, ਪਰ ਹੁਣ ਜਿਵੇਂ ਜਿਵੇਂ ਸਮੇਂ ਜਾਏਗਾ, ਜਿਹੋ ਜਿਹੀ ਸਰਕਾਰਾਂ ਨੇ ਉਹ ਸਮੇਂ, ਹੁਣ ਆਪਾਂ ਸਮੇਂ ਸਾਡਾ ਟੈਸਟ ਲੈਂਦਾ ਕਿ ਆਪਾਂ ਕਿੰਨੇ ਸਟਰੋਂਗ ਹੈਗੇ ਆ, ਹੁਣੇ ਤੇ ਸ਼ੁਰੂਆਤ ਹੀ, ਹੁਣ ਥੋੜਾ ਜਿਹਾ ਮਿਡਲ ਚ ਜਾਣ ਡਿਆ, ਪਰ ਜਿਵੇਂ ਜਿਵੇਂ ਸਮੇਂ ਨਿਕਲੇਗਾ ਅਦੋਂ ਆਪਾਂ ਕਿੰਨੇ ਸਟਰੋਂਗ ਰਹਿੰਦੇ ਹਾਂ ਉਹ ਡਿਸਾਈਡ ਕਰੇਗਾ ਕਿ ਅੰਦੋਲਨ ਕਿੱਥੇ ਜਾਏਗਾ ਵਿੱਚ, ਤੇ ਇਸ ਵਾਸਤੇ ਮੈਂ ਆਪਣੇ ਜਿੰਨੇ ਵੀ ਭੈਣ ਭਰਾ ਬਾਹਰ ਹੈਗੇ ਆ ਮੈਂ ਸਾਰਿਆਂ ਨੂੰ ਆਖਾਂਗੀ ਕਿ ਤੁਸੀਂ ਆਪਣਾ ਦਸਵੰਧ ਕੱਢਦੇ ਰਹੋ, ਤੁਸੀਂ ਟਵਿੱਟਰ ਤੇ ਫਾਈਟ ਕਰ ਸਕਦੇ ਹੋ, ਜਿਹੜੇ ਨਹੀਂ ਆ ਸਕਦੇ ਇੱਥੇ ਤੁਸੀਂ ਟਵਿੱਟਰ ਤੇ ਫਾਈਟ ਕਰ ਸਕਦੇ ਹੋ, ਤੇ ਇਸ ਅੰਦੋਲਨ ਨੂੰ ਜਿਹੜਾ ਹੈਗਾ ਆਪਾਂ ਪੂਰਾ ਅੱਗੇ ਤੱਕ ਲੈ ਕੇ ਜਾਣਾ, ਤੇ ਆਪਾਂ ਚੜ੍ਹਦੀ ਕਲਾ ਜ਼ਰੂਰ ਆਪਾਂ ਚ ਰਹਿਣਾ। ਧੰਨਵਾਦ ਰਵਨੀਤ, ਅਤੇ ਅਖੀਰ 'ਚ ਤੁਹਾਨੂੰ ਅਮਰੀਕਾ ਦੇ ਵਿੱਚ, ਆਸਟ੍ਰੇਲੀਆ 'ਚ, ਯੂਰਪ 'ਚ, ਕੈਨੇਡਾ 'ਚ, ਓਬੀਅਸਲੀ ਵੈਨਕੂਵਰ ਸਾਰੇ ਸੁਣ ਰਹੇ ਨੇ, ਕੀ ਆਪਣੇ ਪਰਿਵਾਰਾਂ ਨੂੰ, ਆਪਣੇ ਭਾਈਆਂ ਨੂੰ, ਆਪਣੀਆਂ ਭੈਣਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਮੈਂ ਉਹੀ ਕਹਿਣਾ ਚਾਹੁੰਗੀ ਕਿ ਮੈਂ ਬੜੀ ਖੁਸ਼ ਹਾਂ ਕਿ ਮੈਨੂੰ ਆਹ ਅੰਦੋਲਨ ਵੇਖਣ ਨੂੰ ਮਿਲਿਆ, ਜਿੱਥੇ ਅੱਜ ਤੱਕ ਆਪਾਂ ਕਹਾਣੀਆਂ ਪੜ੍ਹੀਦੀਆਂ ਹੁੰਦੀਆਂ ਸੀ ਆਪਣੇ ਹਿਸਟਰੀ 'ਚ, ਐਵੇਂ ਹੁੰਦਾ ਸੀ ਐਵੇਂ ਹੁੰਦਾ ਸੀ, ਹੁਣ ਸਾਨੂੰ ਉਹ ਜੋਸ਼ ਤੇ ਉਹ ਜਿਹੜੀ ਐਨਰਜੀ ਆ ਉਹ ਫਿਰ ਤੋਂ ਵੇਖਣ ਨੂੰ ਮਿਲਣ ਡਈ ਆ, ਜਿੱਥੇ ਆਪਾਂ ਸਾਰੇ ਇਕੱਠੇ ਹੋ ਗਏ, ਅੱਜ ਤੱਕ ਜਿੰਨੇ ਵੀ ਡਿਫਰੈਂਸਿਸ ਹੈਗੇ ਸੀਗੇ ਜਿਹੜੇ ਗੁਰੂ ਜੀ ਖਤਮ ਕਰਨਾ ਚਾਹੁੰਦੇ ਸੀ ਉਹ ਵਾਕਿਆ ਹੀ ਇੱਥੇ ਖਤਮ ਹੋ ਗਏ ਨੇ। ਮੈਂ ਤੁਹਾਨੂੰ ਦੱਸਣਾ ਚਾਹੂੰਗੀ ਇੱਥੇ ਏਥਿਸਟ ਲੋਕੀ ਇੱਕ ਦੋ ਆਏ ਮੈਨੂੰ ਤੇ ਉਹ ਆਉਂਦੇ ਕਿ ਅਸੀਂ ਏਥਿਸਟ ਆ ਪਰ ਇੱਥੇ ਆ ਕੇ ਸਾਨੂੰ ਲੱਗਦਾ ਕਿ ਰੱਬ ਹੈਗਾ, ਤੇ ਤੁਸੀਂ ਇਹਨੂੰ ਮਹਿਸੂਸ ਕਰੋਗੇ ਜਿਹੜੇ ਬਾਹਰ ਰਹਿ ਸਕਦੇ, ਜੇਕਰ ਤੁਸੀਂ ਇੰਡੀਆ ਆਓ ਤੇ ਬਹੁਤ ਹੀ ਵਧੀਆ ਰਹੇਗਾ, ਪਰ ਜੇ ਤੁਸੀਂ ਨਹੀਂ ਆ ਸਕਦੇ ਕਿਸੇ ਕਾਰਨਵਸ਼, ਪਲੀਜ਼ ਤੁਸੀਂ ਟਵਿੱਟਰ ਤੇ ਸਾਈਟ ਕਰੋ ਤੇ ਤੁਸੀਂ ਬਸ ਵਿਊਸ ਵਧਾਉਂਦੇ ਰਹੋ ਤੇ ਸਾਰੀ ਸਟੋਰੀ ਕਰੋ, ਤਾਂ ਕਿ ਜਿਹੜਾ ਆਪਣਾ ਵਿਰੋਧੀ ਮੀਡੀਆ ਹੈ ਜਿਹੜਾ ਚਾਹੁੰਦਾ ਹੈ ਕਿ ਆ ਕਿਤੇ ਨਾ ਕਿਤੇ ਅੰਦੋਲਨ ਆਪਣੇ ਆਪ ਹੀ ਮਰ ਜਾਏ,
ਤੁਸੀਂ ਇਹਨੂੰ ਮਰਨ ਨਾ ਦਿਓ ਤੇ ਆਪਾਂ ਸਾਰੇ ਦੱਸ ਦਈਏ ਕਿ ਆਪਾਂ ਕੀ ਹੈਗੇ ਆ। ਧੰਨਵਾਦ, ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ। ਧੰਨਵਾਦ ਰਵਨੀਤ, ਤੁਹਾਡਾ ਕੰਟੈਕਟ ਮੇਰੇ ਕੋਲ ਆ, ਮੈਂ ਪ੍ਰੋਗਰਾਮ ਤੋਂ ਬਾਅਦ ਤੁਹਾਨੂੰ ਭੇਜਾਂਗਾ ਵਟਸਐਪ ਤੇ ਤੁਸੀਂ ਟੱਚ ਰਹਿਣਾ ਤੇ ਕੋਈ ਵੀ ਕਿਸੇ ਦਿਨ ਵੀ ਤੁਸੀਂ ਸ਼ਾਮਿਲ ਹੋਣਾ ਹੋਵੇ ਇਸ ਸ਼ੋਅ ਦੇ ਵਿੱਚ ਤੁਸੀਂ ਉਸੇ ਸਮੇਂ ਮੈਸੇਜ ਕਰਨਾ, ਕੋਈ ਤੁਸੀਂ ਸੁਨੇਹਾ ਦੇਣਾ ਚਾਹੋ, ਕੋਈ ਤੁਹਾਡੇ ਮਨ ਦੀ ਗੱਲਬਾਤ ਹੋਵੇ, ਜਿਹੜੇ ਬਾਹਰ ਬੈਠੇ ਪਰਦੇਸੀ ਜਿਹੜੇ ਅਸੀਂ ਪੰਜਾਬੀ ਬੈਠੇ ਹਾਂ, ਖਾਲਸਾ ਬੈਠਾ ਡਾਇਸਪੁਰਾ, ਉਹਨਾਂ ਨਾਲ ਗੱਲਬਾਤ ਕਰਨੀ ਚਾਹੋ ਤਾਂ ਬਹੁਤ ਵਧੀਆ ਹੋਏਗਾ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਮੈਨੂੰ ਵੀ ਬਹੁਤ ਚੰਗਾ ਲੱਗਿਆ, ਮੈਨੂੰ ਦਿਲ ਤੋਂ ਚੰਗਾ ਲੱਗਿਆ। ਮੈਂ ਬਸ ਤੁਹਾਨੂੰ ਦੱਸ ਨਹੀਂ ਸਕਦੀ ਮੈਨੂੰ ਕਿੰਨਾ ਵਧੀਆ ਲੱਗਿਆ। ਐਵੇਂ ਲੱਗਦਾ ਸਭ ਇਕੱਠੇ ਹੋ ਗਏ ਵੀਰ ਜੀ। ਥੈਂਕ ਯੂ ਸੋ ਮਚ। ਧੰਨਵਾਦ ਰਵਨੀਤ, ਧੰਨਵਾਦ ਤੇ ਸ਼ੁਭ ਸ਼ਾਮਾਂ, ਗੁਰੂ ਕਿਰਪਾ ਕਰਨ। ਹੁਣ ਇਹਨੂੰ ਕਿਹੜੇ ਜਜ਼ਬੇ ਨੂੰ ਕਿਹੜੇ ਖਾਤੇ 'ਚ ਪਾਓਗੇ, ਇਹਨੂੰ ਕੀ ਲੱਕ ਵਧਾਓਗੇ, ਇਹ ਕੌਣ ਨੇ, ਇਹ ਵੱਖਵਾਦੀ ਹੈ, ਅੱਤਵਾਦੀ ਹੈ, ਖਾਲਿਸਤਾਨੀ ਹੈ, ਨਾਂ ਨਹੀਂ ਦੇ ਹੋਣਾ ਤੁਹਾਡੇ ਤੋਂ। ਹੁਣ ਰਵਨੀਤ ਨੂੰ ਕਿਹੜੇ ਖਾਤੇ 'ਚ ਪਾਓਗੇ, ਲਾ ਲਿਓ ਜ਼ੋਰ ਜਿੰਨਾ ਲਾਉਣਾ। ਇਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਜਿਹੜੀ ਕਿਸੇ ਨਾਲ ਫਰਕ ਨਹੀਂ ਕਰਦੀ। ਇਹ ਸੰਘਰਸ਼ ਸਿਰਫ ਅਤੇ ਸਿਰਫ ਪੰਜਾਬ ਦੀ ਹੋਂਦ ਦਾ, ਪੰਜਾਬ ਦੇ ਹੋਂਦ ਦਾ ਹੈ ਅਤੇ ਪੰਜਾਬ ਨੂੰ ਵਸਦਾ ਰੱਖਣ ਦਾ, ਇਹਦੇ ਵਿੱਚ ਹੋਰ ਕੋਈ ਗੱਲ ਨਹੀਂ। ਨਾ ਕੋਈ ਦੇਸ਼ ਦੀ ਅਖੰਡਤਾ ਨੂੰ ਖਤਰਾ, ਨਾ ਦੇਸ਼ ਨੂੰ ਤੋੜਨ ਦੀ ਗੱਲ ਹੈ, ਨਾ ਇਹਦੇ 'ਚ ਉਹ ਐਲੀਮੈਂਟ ਨੇ ਜਿਹੜੇ ਇਸ ਸੰਘਰਸ਼ ਦੇ ਵਿੱਚ ਆਪਣੀ ਡੁਗਡੁਗੀ ਵਜਾਉਣੀ ਚਾਹੁੰਦੇ ਨੇ, ਕੋਈ ਨਹੀਂ ਹੈ ਇੱਥੇ, ਦੱਸੋ ਜੇ ਕਿਤੇ ਹੈ। ਹਾਂ, ਮੇਰਾ ਮਨ ਹੈ ਮੈਂ ਆਪਣੇ ਘਰ 'ਤੇ ਜਿਹੜਾ ਮਰਜ਼ੀ ਝੰਡਾ ਬਾਹਾਂ, ਉਹਨੂੰ ਨਹੀਂ ਤੁਸੀਂ ਰੋਕ ਸਕਦੇ। ਕਿਸੇ ਦੇ ਤੰਬੂ 'ਤੇ ਕਿਹੜਾ ਕਿਸੇ ਨੇ ਝੰਡਾ ਆਪਣਾ ਬਣਾ ਲਿਆ, ਉਹਦੀ ਮਰਜ਼ੀ ਹੈ, ਉਹਦੇ 'ਤੇ ਅਸੀਂ ਕੁਛ ਨਹੀਂ ਕਰ ਸਕਦੇ, ਉਹਦੀ ਸਵੈ ਸਿੱਧ ਆਜ਼ਾਦੀ ਹੈ। ਪਰ ਇਹਨੂੰ ਲਕਬ ਨਹੀਂ ਤੁਸੀਂ ਦੇ ਸਕਦੇ ਕੋਈ, ਇਹ ਆ ਅਸਲ। ਤੁਹਾਡੇ ਨਾਲ ਕੁਛ ਕਾਲਰਾਂ ਨਾਲ ਮੈਂ ਗੱਲਬਾਤ ਕਰਕੇ ਅਗਲੀ ਸੈਗਮੈਂਟ ਸ਼ੁਰੂ ਕਰਨੀ ਆ। ਰਾਜਸਥਾਨੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਲਾਈਨ ਨੰਬਰ 1? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਅੰਕਲ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣੀ ਤਸਵੀਰ ਖਿੱਚੀ ਆ। ਹਾਂਜੀ ਹੈਲੋ ਜੀ, ਜੀ ਸੁਣ ਰਿਹਾ ਜੀ। ਹਾਂ ਮੈਂ ਰਾਜਸਥਾਨੀ ਬੋਲਦਾ ਜੀ। ਹਾਂਜੀ ਹਾਂਜੀ ਹਾਂਜੀ। ਅਨਪੜ੍ਹ ਜਾਟ ਪੜ੍ਹੋ ਜੈਸਾ, ਪੜ੍ਹਾ ਲਿਖਾ ਜਾਟ ਖੁਦਾ ਜੈਸਾ। ਇੱਥੇ ਗੱਲ ਦਾ ਭੋਗ ਪੈ ਗਿਆ। ਹੁਣ ਜੱਟ ਜਿਹੜੇ ਆ ਪੜ੍ਹ ਲਿਖ ਗਏ ਹੈਗੇ ਆ, ਅਨਪੜ੍ਹ ਜੱਟ ਨੀ ਮਾਣ ਹੁੰਦਾ, ਤੇ ਪੜ੍ਹਿਆ ਲਿਖਿਆ ਜੱਟ ਦਾ ਪਰਮਾਤਮਾ ਦਾ ਖੁਦਾ ਜੈਸਾ ਹੁੰਦਾ। ਇੱਕ ਮੁਹਾਵਰਾ ਬਰਛਿਆ ਪਿਆ ਹੈ ਹਿੰਦੀ ਦੇ ਵਿੱਚ, ਅਨਪੜ੍ਹ ਜਾਟ ਪੜ੍ਹੋ ਜੈਸਾ, ਪੜ੍ਹਾ ਲਿਖਾ ਜਾਟ ਖੁਦਾ ਜੈਸਾ। ਮਹਾਰਾਜ ਜੀ ਦਸਾਈ ਨੂੰ ਚੌਧਰੀ ਚਰਨ ਸਿੰਘ ਨੇ ਕੁਰਸੀ ਤੋਂ ਲਾਤਾ ਸੀਗਾ। ਅੱਛਾ ਜੀ। ਤੇ ਲੇਕਿਨ ਉਹ ਕੁਰਸੀ ਦਾ ਖੁਦ ਲਾਲਚੀ ਬਣ ਗਿਆ, ਨਹੀਂ ਤਾਂ ਇਹ ਉਦੋਂ ਹੀ ਫੈਸਲਾ ਹੋ ਜਾਣਾ ਸੀ ਕਿਸਾਨਾਂ ਦਾ। ਏਦਾਂ ਦਾ ਬੰਦਾ ਸੀ ਚੌਧਰੀ ਚਰਨ ਸਿੰਘ, ਤੇ ਲੇਕਿਨ ਉਹ ਖੁਦ ਬਣਨਾ ਚਾਹੁੰਦੇ ਸੀ ਪ੍ਰਧਾਨ ਮੰਤਰੀ। ਇਹ ਜਿਹੜਾ ਲਾਲਚ ਹੈ ਕੁਰਸੀ ਦਾ, ਇਹ ਲੈ ਡੁੱਬਦਾ ਬੰਦੇ ਨੂੰ ਜੀ। ਤੇ ਇੱਥੇ ਹੁਣ ਜਿਹੜੀ ਮੈਂ ਰੋਜ਼ ਦਾ ਇਹ ਮੈਂ ਦਿੰਦਾ ਰੋਜ਼ ਭਾਸ਼ਣ, ਵੀ ਜਿਹੜਾ ਕੇਂਦਰ ਬਿੰਦੂ ਹੈ ਇਸ ਵੇਲੇ ਸਰਕਾਰ ਹਾਰ ਚੁੱਕੀ ਆ। ਕਿਸਾਨ ਡਿਫੈਂਸ ਦੇ ਵਿੱਚ 70% ਕਿਸਾਨ ਜਿਹੜੇ ਆ ਉੱਤੇ ਆ ਗਏ ਆ, ਤੇ ਕਿਸਾਨ ਜਿਹੜੀ ਸਰਕਾਰ ਆ ਭਾਰਤ ਬੀਜੇਪੀ, ਇਹ ਥੱਲੇ ਆ ਗਈ ਹੈਗੀ ਆ। ਜਿਹੜੀ ਮੂਵਮੈਂਟ ਜਿਹੜੀ ਹੈ ਵੱਧਦੀ ਜਾ ਰਹੀ ਸਾਰੀਆਂ ਸਟੇਟਾਂ ਦੇ ਵਿੱਚ। ਕਿਸਾਨ ਭਾਰਤ ਮਤਲਬ ਕਿਸਾਨਾਂ ਦਾ ਅੰਦੋਲਨ ਬਣ ਗਿਆ ਇੰਟਰਨੈਸ਼ਨਲ ਜਾਂ ਨੈਸ਼ਨਲ ਤੌਰ ਤੇ, ਜਾਗਰਤੀ ਆ ਗਈ ਜਿੱਦਾਂ ਸਾਰੇ ਭਾਰਤ ਦੇ ਵਿੱਚ। ਤੇ ਸਰਕਾਰ ਜਿਹੜੀ ਆ ਫਸ ਚੁੱਕੀ ਆ ਇਸ ਵਿੱਚ ਬਹੁਤ ਬੁਰੀ ਤਰ੍ਹਾਂ, ਵੀ ਕਿਵੇਂ ਨਿਕਲਿਆ ਜਾਵੇ, ਮਤਲਬ ਇਹ ਸੋਚਦੀ ਹੈਗੀ ਆ। ਉਹਨਾਂ ਨੇ ਸੁਪਰੀਮ ਕੋਰਟ ਦਾ ਆਸਰਾ ਲਿਆ ਸਰਕਾਰ ਨੇ, ਵੀ ਸੁਪਰੀਮ ਕੋਰਟ ਵੀ ਕੋਈ ਖੇਡ ਖੇਡੋ। ਦੂਜਾ ਜਿਹੜਾ ਹੈਗਾ ਸਭ ਤੋਂ ਵੱਡਾ ਹਮਲਾ ਹੈਗਾ ਪੰਜਾਬ ਤੇ, ਕਿਉਂਕਿ ਪਿਛਲਾ ਜਿਹੜਾ ਵਾਧੇ ਅਧਿਕਾਰਾਂ ਦੇ ਵਿੱਚ ਸਰਕਾਰ ਜਿੱਤ ਗਈ ਸੀਗੀ, ਪੰਜਾਬ ਹਾਰ ਗਿਆ ਸੀਗਾ। ਵੀ ਖਰੀਦੋ ਫਰੋਖਤ ਸ਼ੁਰੂ ਹੈਗੀ ਆ, ਏਜੰਸੀਆਂ ਇੱਥੋਂ ਵੀ ਜਿਹੜੀਆਂ ਏਜੰਸੀਆਂ ਪਹੁੰਚੀਆਂ ਹੋਈਆਂ, ਇੱਥੇ ਬੰਦੇ ਖਰੀਦੇ ਜਾ ਰਹੇ ਹੈਗੇ ਆ ਅਮਰੀਕਾ ਚੋਂ, ਵੀ ਤੁਸੀਂ ਕੋਈ ਨਾ ਕੋਈ ਝੰਡਾ ਚੜ੍ਹਾ ਦਿਓ ਉੱਥੇ, ਤੁਹਾਨੂੰ ਇੰਨੇ ਪੈਸੇ ਅਸੀਂ ਦੇ ਦਿਆਂਗੇ, ਇੱਥੇ ਬੈਠਿਆਂ ਨੂੰ ਤੁਹਾਨੂੰ ਘਰ ਖਰੀਦ ਦਿਆਂਗੇ, ਤੁਹਾਨੂੰ ਥੋੜ੍ਹਾ ਆਹ ਕਰ ਦਿਆਂਗੇ, ਜੇ ਕਰ ਦਿਆਂਗੇ। ਯਾਨੀ ਸਾਰਾ ਟਿੱਲ ਲੱਗਿਆ ਹੋਇਆ, ਡਿਵਾਈਡਿਡ ਵੀ ਫਾਲ, ਯੂਨਾਈਟਿਡ ਵੀ ਸਟੈਂਡ, ਵੀ ਕਿਸ ਤਰ੍ਹਾਂ ਕਿਸਾਨ ਬੰਦੀਆਂ ਚੋਂ ਖਰੀਦਿਆ ਜਾਵੇ ਕੋਈ। ਇਹ ਮਸਲਾ ਜਿਹੜਾ ਸਿਰਫ ਪੰਜਾਬ ਤੇ ਟੈਸਟਿੰਗ ਹੋ ਰਹੀ ਹੈਗੀ ਆ ਤੁਹਾਡੇ ਪੰਜਾਬ ਤੇ, ਮੇਰੀ ਬਾਰ ਬਾਰ ਬੇਨਤੀ ਹੈ ਜੇ ਤੁਹਾਡੀ ਕੋਈ ਉੱਥੇ ਅਪਰੋਚ ਹੈਗੀ ਆ ਤੇ ਯੂਨਾਈਟਿਡ ਰੱਖੋ, ਮਤਲਬ ਵੀ ਇਸ ਮੂਵਮੈਂਟ ਨੂੰ ਪੰਜਾਬ ਚੋਂ ਨਾ ਕੋਈ ਖਤਰਾ ਹੋ ਜਾਵੇ, ਤੇ ਨਹੀਂ ਤਾਂ ਸਾਰਾ ਭਾਰਤ ਐਸਾ ਇਹ ਮੂਵਮੈਂਟ ਬਣ ਗਈ ਹੈਗੀ ਆ, ਇਹ ਸਿੱਟਾ ਜਿਹੜਾ ਸਾਰਾ ਥੋੜਾ ਧੋਤਾ ਜਾਊਗਾ ਅਗਲਾ ਪਿਛਲਾ ਦੁੱਧ, ਤੇ ਵਿਸ਼ਵ ਲੈਵਲ ਦੇ ਉੱਤੇ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਔਲਾਦ ਹੈਗੀ ਆ ਇਹ ਚਮਕ ਜੂਗੀ, ਤੇ ਬਹੁਤ ਹੀ ਵਧੀਆ ਤੁਹਾਡੇ ਸਿਰ ਸਿਹਰਾ ਵੱਜੂਗਾ ਇਹ, ਜੇ ਤੁਸੀਂ ਬਚ ਗਏ ਇਸ ਚੀਜ਼ ਚੋਂ। ਜੇ ਬਈ ਕੋਈ ਐਸਾ
ਕਹਿੰਦੇ ਪੱਟਿਆ ਪਹਾੜ ਨਿਕਲਿਆ ਚੂਹਾ ਉਹ ਵੀ ਮਰਿਆ ਹੋਇਆ, ਕੋਈ ਐਸਾ ਨਾ ਜਾ ਕੇ ਨੋਕ ਤੇ ਜਾ ਕੇ ਥੱਲੇ ਲੱਗ ਜਾਓ। ਮੈਂ ਨੀ ਕਹਿੰਦਾ ਕਿਉਂਕਿ ਜਿਹੜਾ ਤੁਸੀਂ ਦੱਸਿਆ ਨਾ ਵੀ ਐਨ ਆਈ ਉਹ ਜਿਹੜਾ ਕਾਨੂੰਨ ਬਣਿਆ ਹੈਗਾ ਵੀ ਉਹ ਲਾਗੂ ਕਰਤਾ ਉਹਨਾਂ ਨੇ, ਦੇਖੋ ਵੀ ਬਈ ਫੜਾਫੜਾਈ ਸ਼ੁਰੂ ਹੈਗੀ ਆ, ਸਾਰੇ ਦਾਮ ਸਾਮ ਦੇਵ ਸਰਕਾਰ ਲਾ ਰਹੀ ਹੈਗੀ ਆ ਪੰਜਾਬ ਤੇ, ਪੰਜਾਬ ਦੇ ਲੀਡਰਾਂ ਤੇ, ਪੰਜਾਬ ਦੀਆਂ ਜਥੇਬੰਦੀਆਂ ਤੇ, ਹੋਰ ਕਿਸੇ ਨੂੰ ਦੇਖੋ ਹੋਰ ਜਿੱਥੇ 400 ਜਥੇਬੰਦੀ ਆ ਸਾਡੀ ਰਾਜਸਥਾਨ ਦੀ ਵੀ ਹੈਗੀ ਆ, ਮਹਾਰਾਸ਼ਟਰ ਦੀ ਜਥੇਬੰਦੀ ਆ, ਯੂਪੀ ਦੀ, ਉਹਨਾਂ ਨਾਲ ਕੋਈ ਗੱਲ ਹੀ ਨੀ ਕਰਦੀ ਸਰਕਾਰ, ਸਿਰਫ ਇੱਥੇ ਹੀ ਉਹਨਾਂ ਨੂੰ ਉਮੀਦ ਹੈਗੀ ਆ ਵੀ ਕੋਈ ਨਾ ਕੋਈ ਇਹ ਲੋਕ ਜਿਹੜੇ ਹੈਗੇ ਆ ਟੁੱਟਣਗੇ ਵਿੱਚੋਂ, ਕੋਈ ਨਾ ਕੋਈ ਤੈਨੂੰ ਮੁੱਖ ਮੰਤਰੀ ਬਣਾ ਦਿਆਂਗੇ ਜਾਂ ਕੋਈ ਖਾਲਿਸਤਾਨ ਦਾ ਐਲੀਗੇਸ਼ਨ ਲਾ ਦਿਆਂਗੇ ਜਾਂ ਸਾਨੂੰ ਖਤਰਾ ਹੈਗਾ। ਸਰਕਾਰ ਡਿੱਗੀ ਹੋਈ ਆ ਇਸ ਵੇਲੇ, ਸਰਕਾਰ ਹਾਰ ਚੁੱਕੀ ਹੈਗੀ ਇਹ ਮੂਵਮੈਂਟ ਦੇ ਵਿੱਚ, ਤੇ ਉਹ ਅਫੈਂਸ ਦੇ ਵਿੱਚ ਹੈਗੀ ਆ, ਸੋਚ ਰਹੀ ਆ ਵੀ ਕੋਈ ਕਿਸ ਤਰ੍ਹਾਂ ਅਸੀਂ ਸਾਡਾ ਜਿਹੜੀ ਜਿਤਮਾਨ ਸਾਡਾ ਵੀ ਰਹਿ ਜਾਵੇ ਤੇ ਅਸੀਂ ਇਸ ਚੀਜ਼ ਚੋਂ ਬਾਜੀਏ ਤੇ ਇਹ ਮੂਵਮੈਂਟ ਫੇਲ ਹੋ ਜਾਵੇ। ਪਰ ਇਹ ਜਿਹੜਾ ਪਰਮਾਤਮਾ ਸ਼ੁਕਰ ਕਰੇ ਵੀ ਤੁਸੀਂ ਕੋਈ ਤੁਹਾਡਾ ਹੈਗਾ ਤਾਂ ਤੁਸੀਂ ਉੱਥੇ ਇਹ ਸੰਦੇਸ਼ ਦਿਆ ਕਰੋ ਵੀ ਇਕੱਠੇ ਰਹੋ, ਨਵਕਿਰਨ ਸਿੰਘ ਪੱਟੀ ਨੂੰ ਵੀ ਤੁਸੀਂ ਇਹ ਕਹੋ ਵੀ ਕੋਈ ਇਹੋ ਜਿਹੀ ਚੀਜ਼ ਨਾ ਪੈਦਾ ਹੋ ਜਾਵੇ ਵੀ ਲਾ ਦਿਓ ਜ਼ੋਰ ਸਾਰਾ ਹੀ, ਆਰ ਪਾਰ ਦੀ ਲੜਾਈ ਹੈ ਇਹ ਤੇ ਸਿਹਰਾ ਵੱਜਣਾ ਹੈਗਾ ਤੁਹਾਡੇ ਸਿਰ, ਪੰਜਾਬ ਸਿਰ ਸਿਹਰਾ ਵੱਜਣਾ ਇਹ ਬਹੁਤ ਵੱਡੀ, ਜਿੱਦਾਂ ਗੁਰੂ ਗੋਬਿੰਦ ਸਿੰਘ ਨੇ ਔਰੰਗਜ਼ੇਬ ਨੂੰ ਹਰਾਤਾ ਸੀ ਉਹ ਚੀਜ਼ ਆਈ ਖੜੀ ਹੈ ਸੇਮ ਹੈ। ਹਰਜੀਤ ਸਿੰਘ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਰ, ਮੈਂ ਤਾਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਜਿਵੇਂ ਆਪਾਂ ਸਾਰਿਆਂ ਨੂੰ ਖਦਸ਼ੇ ਬਣੇ ਹੋਏ ਨੇ ਕਿ 26 ਜਨਵਰੀ ਨੂੰ ਵਾਇਲੈਂਸ ਹੋ ਸਕਦੀ ਹੈ, ਜਿਵੇਂ ਵੀ ਮੋਦੀ ਸਰਕਾਰ ਦੀ ਪੁਰਾਣੀ ਹਿਸਟਰੀ ਹੈ, ਇਹਨਾਂ ਨੇ ਦੇਖੋ ਘੱਟ ਤਾਂ ਗੁਜ਼ਾਰਦੀ ਨੀ, ਇਹ ਤਾਂ ਹੁਣ ਤੱਕ ਹੁਣ ਇਹ ਤਾਂ ਟਿਕੇ ਹੋਏ ਨੇ ਵੀ ਚੱਲ ਇਹਨਾਂ ਨੂੰ ਹੈਵੀ ਇੰਟਰਨੈਸ਼ਨਲ ਪ੍ਰੈਸ਼ਰ ਵੀ ਬਣਿਆ, ਸਾਰੀ ਦੁਨੀਆਂ ਦੀ ਨਿਗਾਹ ਆਪਣੇ ਤੇ ਹੈ। ਮੈਨੂੰ ਪਤਾ ਨੀ ਕਿ ਇਹ ਪ੍ਰੈਕਟੀਕਲੀ ਚੀਜ਼ ਪੋਸੀਬਲ ਹੈ ਜਾਂ ਨਹੀਂ, ਪਰ ਮੈਂ ਤਾਂ ਇੰਨਾ ਕੀ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਵੀ ਜੇ ਹੋ ਸਕਦਾ ਹੋਵੇ ਜੀ ਆਪਾਂ 26 ਜਨਵਰੀ ਤੋਂ ਪਹਿਲਾਂ ਉੱਥੇ ਜੇ ਬਲੱਡ ਡੋਨੇਸ਼ਨ ਕੈਂਪ ਲੱਗ ਸਕੇ, ਕਿਉਂਕਿ ਲੱਖਾਂ ਦੀ ਤਾਦਾਦ ਚ ਲੋਕ ਬੈਠੇ ਆ, ਜੇ ਏਡਾ ਵੱਡਾ ਬਲੱਡ ਡੋਨੇਸ਼ਨ ਕੈਂਪ ਚੱਲਦਾ ਹੈ ਤਾਂ ਸਾਰਿਆਂ ਨੂੰ ਸੋਸ਼ਲ ਮੀਡੀਆ ਤੋਂ ਵੀਡੀਓ ਤੋਂ ਸਭ ਨੂੰ ਸੁਨੇਹਾ ਜਾਊਗਾ ਤੇ ਕੱਲ ਨੂੰ ਸਰਕਾਰ ਵੀ ਕੋਈ ਐਕਸ਼ਨ ਲੈਣ ਲੱਗੇ ਡਰੂਗੀ ਜੀ। ਧੰਨਵਾਦ ਜੀ, ਥੈਂਕ ਯੂ। ਧੰਨਵਾਦ ਜੀ ਕੁਲਪ੍ਰੀਤ ਸਿੰਘ। ਕਰਮਜੀਤ ਸਿੰਘ ਸਿੱਧੂ ਲਾਈਨ ਨੰਬਰ 3। ਹਾਂਜੀ ਸਤਿ ਸ੍ਰੀ ਅਕਾਲ ਜੀ ਗਿੱਲ ਸਾਹਿਬ। ਸਤਿ ਸ੍ਰੀ ਅਕਾਲ ਸਿੱਧੂ ਸਾਹਿਬ। ਰੇਡੀਓ ਤੇ ਬਹੁਤ ਵਾਰੀ ਸੁਣ ਚੁੱਕੇ ਹਾਂ ਜੀ ਬਈ ਇਹ ਸਟੇਟ ਸਬਜੈਕਟ ਸੀ ਜਿਹੜਾ ਖੇਤੀਬਾੜੀ ਦੇ ਕਾਨੂੰਨ ਨੇ, ਪਰ ਸੈਂਟਰ ਨੇ ਲਾ ਬਣਾਤਾ, ਕੋਈ ਵੀ ਸਟੇਟ ਗਵਰਨਮੈਂਟ ਕੈਪਟਨ ਸਾਹਿਬ ਜਾਂ ਕੋਈ ਹੋਰ ਸਟੇਟ ਗਵਰਨਮੈਂਟ ਸੁਪਰੀਮ ਕੋਰਟ ਨਹੀਂ ਗਈ ਵੀ ਸਾਡੇ ਅਧਿਕਾਰ ਖੋਹ ਲਿਆ ਸੈਂਟਰ ਨੇ। ਜੇ ਇਹਨਾਂ ਦੇ ਅਧਿਕਾਰ ਖੋਹੇ ਗਏ ਆ ਤਾਂ ਇਹਨਾਂ ਨੂੰ ਸੁਪਰੀਮ ਕੋਰਟ ਜਾਣਾ ਚਾਹੀਦਾ ਸੀ। ਜਿਹੜੇ ਬਿੱਟੂ ਹੋਣੀ ਆ ਜੰਤਰ ਮੰਤਰ ਬੈਠੇ ਆ ਉਹਨਾਂ ਨੂੰ ਘਰਾਓ, ਗਵਰਨਰ ਦੀ ਬਜਾਏ ਕੈਪਟਨ ਦਾ ਕਰਨਾ ਚਾਹੀਦਾ ਵੀ ਸੁਪਰੀਮ ਕੋਰਟ ਕਿਉਂ ਨੀ ਜਾਂਦੇ ਤੁਸੀਂ, ਸਟੇਟ ਗਵਰਨਮੈਂਟ ਦੇ ਅਧਿਕਾਰ ਖੋਹੇ ਗਏ ਆ। ਕਿਸਾਨਾਂ ਦਾ ਮੋਰਚਾ ਸੌਖਾ ਹੋ ਜਾਏ ਜੇ ਇਸ ਤਰੀਕੇ ਲੜਾਈ ਲੜੀ ਜਾਵੇ। ਕਾਂਗਰਸ ਵੀ ਚਾਹੁੰਦੀ ਆ ਕਿ ਕਾਨੂੰਨਾਂ ਦਾ ਮਰਿਆ ਸੱਪ ਬੀਜੇਪੀ ਦੇ ਗੱਜ ਪਿਆ ਰਹੇ ਨਿਕਲੇ ਨਾ, ਉਹ ਕਿਸਾਨਾਂ ਦੇ ਹਮਾਇਤੀ ਨੀ ਕਾਂਗਰਸ ਆਏ, ਉਹ ਚਾਹੁੰਦੇ ਮਰਿਆ ਸੱਪ ਉਹਨਾਂ ਦੇ ਗੱਜ ਪਿਆ ਰਹੇ ਉਹਦੇ ਨਾਲ ਹੀ ਮਰ ਜਾਣੇ। ਜੇ ਦਿਲੋਂ ਹੱਲ ਚਾਹੁੰਦੇ ਹੋਣ ਤਾਂ ਸੁਪਰੀਮ ਕੋਰਟ ਜਾਣ, ਚੰਗੀ ਆ ਮਾੜੀ ਆ ਜਿਹੇ ਮਰਜ਼ੀ ਆ ਸੁਪਰੀਮ ਕੋਰਟ, ਅਸੀਂ ਉਹਨੂੰ ਰੱਦ ਨਹੀਂ ਕਰ ਸਕਦੇ, ਸਾਨੂੰ ਆਪਦੇ ਕੰਮਾਂ ਕਾਰਾਂ ਲਈ ਦੂਜੇ ਉੱਥੇ ਜਾਣਾ ਹੀ ਪੈਣਾ। ਮੈਂ ਨੀ ਚਾਹੁੰਦਾ ਵੀ ਆਹ ਯੂਨੀਅਨ ਵਾਲੇ ਜਾਣ, ਸਟੇਟ ਗਵਰਨਮੈਂਟ ਜਾਵੇ, ਪਰ ਇਸ ਇਸ਼ੂ ਤੇ ਕਦੇ ਕਿਸੇ ਨੇ ਗੱਲ ਨੀ ਕੀਤੀ। ਜਦੋਂ ਵੀ ਆਉਂਦੇ ਆ ਕਾਂਗਰਸ ਦਾ ਪ੍ਰਧਾਨ ਆਵੇ ਤੁਹਾਡੇ ਨਾਲ ਜਾਂ ਕੋਈ MP ਆਵੇ ਤੁਸੀਂ ਉਹਨੂੰ ਸਵਾਲ ਕਰੋ। ਠੀਕ ਹੈ ਜੀ, ਧੰਨਵਾਦ। ਇੱਕ ਮੈਂ ਸੁਣਨ ਵਾਲਿਆਂ ਨੂੰ ਦੱਸਦਾ, ਸ਼ੋਅ ਮੈਂ ਤਿਆਰ ਕਰ ਰਿਹਾ ਅਗਲੇ ਹਫ਼ਤੇ 25 ਦੇ ਨੇੜੇ, 24-25-26 ਦੇ ਨੇੜੇ ਇੱਕ ਸ਼ੋਅ ਕਰਾਂਗੇ ਕਿ ਭਾਰਤ ਦਾ ਸੰਵਿਧਾਨ ਕੀ ਹੈ, ਉਹਦੀਆਂ ਮੱਦਾਂ ਕੀ ਨੇ, ਉਹਦੀਆਂ ਧਾਰਾਵਾਂ ਕੀ ਨੇ, ਉਹ ਕੀ ਹੱਕ ਦਿੰਦੀਆਂ ਨੇ। ਐਟਲੀਸਟ ਸਾਨੂੰ ਪਤਾ ਤਾਂ ਲੱਗੇ ਵੀ ਜਿਹੜੇ ਦੇਸ਼ 'ਚ ਅਸੀਂ ਜੰਮਿਆ ਉੱਥੇ ਦਾ ਕਾਨੂੰਨ ਕੀ ਕਹਿੰਦਾ, ਉੱਥੇ ਸੰਘੀ ਢਾਂਚਾ ਹੈ, ਉੱਥੇ ਫੈਡਰਲਿਜ਼ਮ ਹੈ, ਉੱਥੇ ਸੈਂਟਰ ਹੈ, ਉੱਥੇ ਸਰਕਾਰਾਂ ਕੋਲ ਕੀ ਜ਼ੋਰ ਹੈ। ਇਕੱਲਾ ਇਕੱਲਾ ਕਾਨੂੰਨ ਮੈਂ ਤੁਹਾਡੇ ਸਨਮੁੱਖ ਕਰਨਾ ਚਾਹੁੰਦਾ ਵੀ ਕਿਹੜਾ ਕਾਨੂੰਨ ਕੀ ਆਜ਼ਾਦੀ ਦਿੰਦਾ, ਫਰੀਡਮ ਆਫ ਸਪੀਚ ਐਕਸਪ੍ਰੈਸ਼ਨ ਕੀ ਹੈ, ਵੱਧ ਅਧਿਕਾਰ ਕੀ ਨੇ, ਉਹਨਾਂ ਦੀਆਂ ਅਮੈਂਡਮੈਂਟਸ ਕੀ ਨੇ, ਇਹ ਸਾਰੀ ਗੱਲ। ਅਤੇ ਕੀ ਬਾਬਾ ਸਾਹਿਬ ਅੰਬੇਦਕਰ ਨੇ ਉਹ ਬਣਾਇਆ ਕਾਨੂੰਨ, ਇਸ 'ਤੇ ਗੱਲਬਾਤ ਸੰਵਿਧਾਨ
इस ते गलबात करांगे। सरदार जगजीत सिंह जी लाइन नंबर 4। हाँ जी गिल साहब सत श्री अकाल जी। सत श्री अकाल जी। हाँ जी गिल साहब एक छोटी जी दो गल्लां मेरी निक्की जी करो जी। एक तो मैं रोजाना थोड़ा सुनदा चार घंटे ये प्रोग्राम बीबी टहने भी सुन लेना ते होर भी जिहड़ा ये तरीक रख देंगे अगली की यह सरकार वालों हुक्म हुंदा भी अगली तरीक ते कट्ठे होयो के सहमति ना कर दे के किवें तरीक कौन दे तरीक सरकार दिंदी है जी किसान जानदे ने भी कल नू कहण ना भी असीं सद्दिया जी तुसीं आए नहीं। अच्छा ठीक है जी, जी। ते एक नाम होर थोड़ी जी गल उलझन जी ते रह जांदी असीं सुनदा रासी बिगड़ जांदा असीं अनपढ़ आ मैं तां अंग्रेजी के अखर जो आ जाते ना साढ़े फिर गल दिमाग च कोई बढ़ती नहीं तो वध शब्द जी पंजाबी दे मैं इस अपने शो च बोलन की कोशिश करदा होर कोशिश करांगे। सरदार साहब कुछ एक चीज़ा जड़िया समय ने जड़िया वह ढाल लिया शब्द तो अंग्रेजी का साड़ी भाषा चाहिए नहीं जिवें अंग्रेजी पंजाबी नहीं कोई शब्द है ये गल ठीक है सानू बद तो बद पंजाबी बोलनी चाहिए। MSP MRP IT अज आंदे सीगे ये फिर हौली हौली तो गल्लां करदा तो माड़ा जिहा पल्ले पै जांदा ते ये सानू बहुत उलझा पै जांदा फिर पल्ले कख नहीं पैंदा गल्ले सुण मैं बिलकुल बद तो बद पंजाबी बोलिया करांगे जी बद तो बद। चलो जी बहुत मेहरबानी ओके जी सत श्री अकाल धन्यवाद जी। सरदार जी सरदार हरजीत सिंह आखिरी कॉलर जी इस विषय ते हैलो सत श्री अकाल जी। सत श्री अकाल भाई जी। देखो जी संघर्ष बड़ा वधिया चल रहा ते मतलब पूरा सरकार ते प्रेशर बनया है इत मैं आपां बहुत चिर तो आपां इत्थे हरजीत सिंह आपां गल करदे आं अपने सिख फौज जस्ते दी पन्नू उहनां दी मैनूं समझ नहीं आउंदी वी हुण हर इस तरह गल्लां करदा फिर उहदे शक शुरू हो जांदी वी इह बंदा है कौण हुण मतलब देखो 26 जनवरी नूं उह कह रहे जी तुसीं उत्थे खालिस्तान दा झंडा चलाओ जाके लाल किले ते सिर पैर नहीं मैं गल नहीं करता बस ओही गल है जी हुण इह तां मतलब सीधा सरकार जो सरकार चाहुंदी है कोई इहो जिहा गलत काम करे पहले इहनूं खालिस्तान दा रंग दित्ता इहदे सिद्धी इस तरह की मुखालफत दूजियां नूं तां कहिंदा मैं $2.5 lakh दे दूं ਵੀ ਤੂੰ ਆਪ ਕਦੇ ਇੱਥੇ ਬੈਠਾ ਤੂੰ ਜਾ ਕੇ ਚਲਾ ਉੱਥੇ ਤੂੰ ਪੈਸੇ ਕਦੇ ਖਰਾਬ ਕਰ ਦੂੰ ਮਤਲਬ ਇਹ ਲੋਕਾਂ ਨੂੰ ਵੀ ਹੁਣ ਸੋਚਣਾ ਚਾਹੀਦਾ ਵੀ ਬੰਦਾ ਹੈ ਕੌਣ ਮਤਲਬ ਜਦੋਂ ਵੀ ਕਿਹਾ ਜਾਂਦਾ ਦੂਜੇ ਦੇ ਮੋਢੇ ਤੇ ਧਰ ਕੇ ਚਲਾਉਂਦਾ ਮਤਲਬ ਏਡਾ ਵੱਡਾ ਸੰਘਰਸ਼ ਤੇ ਇੰਨੇ ਚਿਰਾਂ ਤੋਂ ਵਿਚਾਰੇ ਲੱਗੇ ਹੋਏ ਨੇ ਇੰਨੀਆਂ ਸ਼ਹਾਦਤਾਂ ਹੋ ਗਈਆਂ ਮਤਲਬ ਇਹ ਉਹਨਾਂ ਦੇ ਵਿੱਚ ਮਤਲਬ ਧੱਕੇ ਨਾਲ ਆਪਦਾ ਜਿਹੜਾ ਆਪਦਾ ਏਜੰਡਾ ਉਹ ਤੇ ਥੋਪਦਾ ਆਪਦਾ ਅਲੱਗ ਚਲਾ ਕੇ ਦੇਖ ਲਏ ਪਤਾ ਲੱਗ ਜਾਊ ਕਿੰਨੇ ਕੁ ਲੋਕ ਉੱਥੇ ਜਾਂਦੇ ਆ ਮਤਲਬ ਉਹਨਾਂ ਦਾ ਇੰਨਾ ਬਣਿਆ ਬਣਾਇਆ ਸਾਰਾ ਕੁਛ ਖਰਾਬ ਕਰਨਾ ਚਾਹੁੰਦਾ ਵੀ ਇਹ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਬੰਦਾ ਹੈ ਕੌਣ। ਥੈਂਕ ਯੂ ਧੰਨਵਾਦ ਜੀ। ਆਖਰੀ ਕਾਲਰ ਇਸ ਵਿਸ਼ੇ ਤੇ ਸਰਾ ਭਲਿੰਦਰਪਾਲ ਸਿੰਘ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਮੈਂ ਕਹਿਣਾ ਸੀਗਾ ਜੀ ਵੀ ਆਪਣੇ ਜਦੋਂ ਦਾ ਨਾ ਉੱਥੇ ਇੱਕ ਪੇਜ ਬਣਿਆ ਕਿਸਾਨ ਏਕਤਾ ਮੋਰਚਾ ਉਹਨਾਂ ਦਾ ਆਪਣਾ ਟਵਿੱਟਰ ਵਾਲਾ ਕੰਮ ਢਿੱਲਾ ਪੈ ਗਿਆ ਸਾਰਿਆਂ ਦਾ ਹੀ ਨਹੀਂ ਤਾਂ ਸਾਨੂੰ ਕਿਸੇ ਨਾ ਕਿਸੇ ਪਾਸੇ ਸੁਨੇਹਾ ਆ ਜਾਂਦਾ ਸੀ ਵੀ ਆਹ ਅੱਜ ਹੈਸ਼ਟੈਗ ਆ ਐਵੇਂ ਐਵੇਂ ਉਹ ਮਤਲਬ ਉਹਨਾਂ ਦੀ ਆਪਦੀ ਪਕੜ ਆ ਆਪਣੇ ਕੋਈ ਜਿਹੜੇ ਬੰਦੇ ਤੁਹਾਡੇ ਨੌਲੇਜ ਹੈਗਾ ਜਾਂ ਕੋਈ ਸੁਣ ਰਿਹਾ ਜਾਂ ਕੋਈ ਆ ਥੋੜਾ ਬਹੁਤ ਇੱਥੇ ਕੁਛ ਪੇਜ ਕੁਛ ਵੀ ਕਿਸੇ ਢੰਗ ਨਾਲ ਵੀ ਸੋਸ਼ਲ ਮੀਡੀਆ ਤੇ ਫੋਲੋ ਅਪ ਕਰੋ। ਇੱਕ ਨਾਰਾ ਇਹ ਹੋਣਾ ਚਾਹੀਦਾ ਸਾਰਿਆਂ ਨੂੰ ਕਰਾਰਾ ਜਵਾਬ ਆ ਕਿ ਮੈਂ ਸਿੱਖ ਹਾਂ ਮੈਂ ਕਿਸਾਨ ਦੇ ਨਾਲ ਆ ਪਹਿਲਾਂ ਆਪਦਾ ਸਿੱਖ ਵਾਲਾ ਵੀ ਮੂਹਰੇ ਹੋਣਾ ਚਾਹੀਦਾ ਹੋਰ ਸਾਥੀ ਫਾਲਤੂ ਗੱਲਾਂ ਛੱਡ ਦਿਓ ਇਹ ਚੀਜ਼ਾਂ ਨੂੰ ਕਿਸੇ ਢੰਗ ਨਾਲ ਕਿਸੇ ਵਿਉਂਤਬੰਦੀ ਨਾਲ ਪ੍ਰਮੋਟ ਕੀਤਾ ਜਾਣਾ ਚਾਹੀਦਾ ਕਿ ਅਸੀਂ ਆਪਦੇ ਸਿੱਖ ਧਰਮ ਵੀ ਹਾਂ ਸਾਡੇ ਕਾਮਰੇਡਾਂ ਨਾਲ ਇਹਨਾਂ ਨਾਲ ਜਥੇਬੰਦੀਆਂ ਨਾਲ ਰੌਲੇ ਹੈਗੇ ਸੀ ਰਹੇ ਆ ਤਾਂ ਰਹਿਣਗੇ ਪਰ ਬਜਾਏ ਕਿ ਸਾਡੇ ਤੇ ਕੋਈ ਲਾਵੇ ਕੋਈ ਸਾਡੇ ਜਿਹੜੇ ਇੱਥੋਂ ਦੇ ਸਰਕਾਰ ਜਵਾਕ ਨੇ ਜਿਹੜੇ ਥੋੜਾ ਬਹੁਤ ਹੋਰ ਨੌਲੇਜ ਰੱਖਦੇ ਆ ਜਿਹਨਾਂ ਕੋਲ ਟਾਈਮ ਹੈਗਾ ਕਿਉਂਕਿ ਇਹ ਚੀਜ਼ ਟਾਈਮ ਬਹੁਤ ਮੰਗਦੀ ਆ ਜਾਂ ਕੋਈ ਕਰਨਾ ਚਾਹੁੰਦਾ ਵਾ ਉਹ ਏਦਾਂ ਦੀਆਂ ਇੱਥੋਂ ਮੂਵਮੈਂਟ ਆਪਾਂ ਸ਼ੁਰੂ ਕਰੀਏ ਹੈਸ਼ਟੈਗ ਵਾਲੀਆਂ ਟਵਿੱਟਰ ਵਾਲੀਆਂ ਇੰਸਟਾਗ੍ਰਾਮ ਫੇਸਬੁੱਕ ਜੋ ਵੀ ਆ ਬਜਾਏ ਆਪਾਂ ਇਸ ਬਹਿਸ ਵਧੀਏ ਦੇ ਕੇ 2020 ਰੈਫਰੈਂਡਮ ਆਪਾਂ ਇਹਨਾਂ ਨੂੰ ਛੱਡ ਦਿਓ ਆਪਾਂ ਗੱਲ ਹੀ ਨਹੀਂ ਕਰਨੀ ਅੱਜ ਤੋਂ ਬਾਅਦ ਬਿਲਕੁਲ ਆਪਾਂ ਇਹ ਰੱਖੋ ਵੀ ਆਪਾਂ ਮੈਂ ਸਿੱਖ ਹਾਂ ਪਹਿਲਾਂ ਮੈਂ ਸਿੱਖ ਹਾਂ ਪੰਜਾਬੀ ਆ ਜੋ ਵੀ ਆ ਜਿਹੜੇ ਵੀ ਢੰਗ ਨਾਲ ਪਰ ਮੈਂ ਆਪਦੇ ਕਿਸਾਨਾਂ ਨੂੰ ਪੂਰੇ ਸਮਰਥਨ ਦਿੰਦਾ ਇਸ ਹਿਸਾਬ ਨਾਲ ਉਹਨਾਂ ਜੂਨੀਅਰਾਂ ਤੱਕ ਵੀ ਜਾਊਗਾ ਵੀ ਸਾਡਾ ਸਬਰ ਤਾਂ ਤੁਸੀਂ ਸਾਡੇ ਗੁਰੂ ਸਾਹਿਬਾਂ ਦੀ ਹਿਸਟਰੀ ਪੜ੍ਹੋ ਤੱਤੀ ਤਵੀ ਤੇ ਬੈਠ ਕੇ ਤੇ ਉੱਪਰ ਦਾ ਦੇਖ ਕੇ ਐਡੂ ਵੱਡਾ ਸਬਰ ਕਿਹਦੇ ਕੋਲੇ ਹੋਊਗਾ। ਹਾਂਜੀ ਧੰਨਵਾਦ ਬਿਲਕੁਲ ਠੀਕ। ਮੈਂ ਫਿਰ ਬੇਨਤੀ ਕਰਾਂ ਸੁਣਨ ਵਾਲਿਆਂ ਨੂੰ ਗੱਲ ਆ ਕਿਸਾਨ ਸੰਘਰਸ਼ ਦੀ ਪੰਜਾਬ ਦੀ ਹੋਣ ਦੀ ਗੱਲ ਉੱਥੇ ਹੀ ਰੱਖਣੀ ਹੈ ਕੇਂਦਰਿਤ ਹੋਰ ਇੱਧਰ ਉੱਧਰਲੀਆਂ ਗੱਲਾਂ ਦਾ ਕੋਈ ਮਤਲਬ ਨਹੀਂ ਬਿਨਾਂ ਪੈਰਾਂ ਸਿਰ ਤੋਂ ਸਿਰ ਪੈਰਾਂ ਤੋਂ ਗੱਲਾਂ ਨੇ ਇੱਥੇ ਬੈਠ ਕੇ ਅਸੀਂ ਮਨੁੱਖੀ ਹੱਕਾਂ ਦੀ ਗੱਲ ਕਰਾਂਗੇ ਇਹ ਬਹੁਤ ਵੱਡੀ ਡਿਸਕਸ਼ਨ ਰਹੀ ਵੀ ਇੱਥੇ ਬੈਠ ਕੇ ਕਿਉਂ ਕਰਦੇ ਹੋ ਉੱਥੇ ਚਲੇ ਜਾਓ ਅਤੇ ਜਿਹੜੇ
उत्थे दी सरकार दी गल करदे ने इत्थे उन्हां नूं भी बेनती आ भी इत्थे बैठ के कानू करदे हो फिर उत्थे दिल्ली जाके करो सेम टोकन ते क्या करो जब तुहानू कोई कहिंदा पर इहदे विच कुछ होर रल गड झंडा आ चला दिओ ते इह चला दिओ इह सब बिना दिशा तो गल्लां ने कच्चियां गल्लां ने ना कोई सिरा ना पैर है ते इह खलजगण है ते उह अपना टिंड च कन्न जिथे मर्जी पाई जाण जिवें मर्जी पाई जाण पर इह हर एक जगह इह सौंदा नहीं साडा सारा कुछ उस समय दा ते उत्थे लग्या होया असीं उहनूं वधिया तरीके नाल संघर्ष नूं किवें रखणा हिंसा तो परां किवें रखणा है असीं उहदे च रलगड़ तों उहनूं परां रखणा है उह साडी जिम्मेवारी है इत्थे बैठिआं दी भी अपनी गल रख्या करो। सोमवार नूं मिशन दे एक स्कूल दे विच इकॉल हैरीटेज पार्क मिडल स्कूल अठवें ग्रेड दीआं दो कुड़ियां ने अपने नाल 14 वरिआं दी एक कुड़ी जिहड़ी कुट्टी ग्राउंड दे विच लत्तां मारियां घसुन मारे मुड़ के वह वीडियो बन गई वीडियो बन के वायरल हो गई दोनों कुड़ियां फड़ लिया तो कोर्ट च पेश कीतियां एबस फोर्ड ते उहदे बाद उन्हां नूं जमानत रिहा कर दिता। होया कि ये जिहड़ी कुड़ी कुट्टी है वह ट्रांसजेंडर है वह ये हुण बहुत वड्डा सबजैक्ट आ जिहड़े समलिंगी ग्रुप ने इत्थे LGBTQ उन्हां नूं कहिंदे ने लेसवियन इस्त्रियां जिहड़ियां इस्त्रियां दे नाल ही जिंदगी बसर करनियां चाहुंदियां ने इस्त्रियां नूं ही अपना जिंदगी दा हिस्सा बनाउणा चाहुंदियां ने वो इस वनगी च ने गे ने उन्हां नूं मर्दां नूं भी उच कह दिंदा इस्त्रियां भी गे जिहड़ियां लेसवियनज़ कह दिंदे ने मर्द जिहड़ा मर्द बंदा जिहड़ा बंदे नाल रहिंदा है उन्हां नूं वो गे दी कैटेगरी च है। ट्रांसजेंडर ने जिहड़े एक बाईसैक्सुअल ने लोक वो बनगी है वह अपने जिहड़ा साथी है उहदे नाल भी वह जिंदगी च बसर करदे ने दूजे सैक्स वाले पासे भी जांदे ने कुड़ियां कुड़ियां नाल भी विआह करा रही ने कुड़ियां नाल मुंडिया दे भी जांदियां ने मुंडे मुंडिया नाल भी रहिंदे ने कुड़ियां नाल भी उन्हां बाईसैक्सुअल कहिंदे ने अलग अलग बनगी है। एक ट्रांसजेंडर है यह ट्रांसजेंडर वह ने जिहड़े किसी लिंग दे विच पैदा होए पर उन्हां दा झुका दूसरे पासे ये लड़की जिहड़ी कुट्टी ये ट्रांसजेंडर है ये होई मुंडा पैदा सी मुड़ के इसने ये जिहड़ी कुड़ी बन गई एक कुदरत है इनू पंजाब दे विच चीज़ां नूं आदतां दे नाल लाया जांदा सी हैबिट्स नाल आदत नहीं ये तुसीं बॉर्न इहदे नाल हुंदे हो तुसीं जन्म तुहाडा इहदे विच है यह कोई तरस दा पात्र नहीं वो अपने वर्गे ह्यूमन बीइंग ने उन्हां नूं सत्कार देना चाहिए इन्हां सोसाइटियां दे विच जिथे आपां बसदे हां उन्हां ने ब्याह करन दा इजाजत यह दिंदा तो वह सारे प्रोफेसनल बंदे ने कम करते हैं वह कुदरत यह है बहुत वड्डी गिणती है जिहड़ी लुकमी रहिंदी आ खास तौर पर अपने भाईचारे च यह नहीं है कि अपने च है नहीं लोग अपने च भी ने बहुत अगां वधू सोच दियां इस्त्रियां ने जिहड़ियां इस्त्रियां दे नाल ही जाना चाहुंदियां ने बंदे ने जिहड़े बंदियां नाल जाना चाहुंदे ने तुसीं वेखोगे आले दुआले पर यह लुकम है उस तरह नहीं है बहुत घट है जिहड़े ओपनली पर जिन्हां च आपां वसदे हां इस सोसाइटी दे विच ओपनली यह जिहड़ा विचरदे आ। हुण इह कुड़ी ट्रांसजेंडर दे तौर ते कुट्टी इसने क्योंकि हुण जदों लड़की बन गई तां लड़कियां वांगू ही उह लड़कियां दा वाशरूम यूज़ करदी आ लड़कियां च ते इह कुड़ियां ने उह इस करके कुट्टी के उह ट्रांसजेंडर एक जिहड़ी वनगी आ स्ट्रेट ने जिहड़े जिन्हां नूं स्ट्रेट कहिंदे ने जिहड़े मर्द ते इस्त्री दा जिहड़ा जिन्हों आप कहने कुदरत का वो सब तो वड्डा मिलाप है उन्होंने इत्थे स्ट्रेट कहिंदे सीधे वह उन्होंने बहुत तो सारे एक्सैप्ट करते हैं सारे लोगों लैसबियन गेज नू ट्रांसजेंडर नू बाईसैक्सुअल नू पर बहुत ने जिन्हां च घिरना इन्हां लई बहुत वो घिरना दे चलदिआं हुण 14 साल दीआं कुड़ियां नू कादी घिरना होगी इहदा मतलब कितना किते उन्हां दे इकट्ठ च उन्हां दे परिवार च इहदी घिरना दी गल चलदी आ ते तां उन्हां ने उस दे कुड़ी दे लत्तां मारियां इह हुण बहुत एक इशू चल रहा कम्यूनिटी दे विच पोलीटिशन वेख्यो जे किते इस कम्यूनिटी लई गल करनी होवे ना उन्हां दा दिल भावां कोई होवे सतरंगी गल दे विच पा के गमछा जांदे ने इहनां दे इकट्ठ च दिल उन्हां दा कुछ कहिंदा होवे पर इस वनगी दे बारे उह गल नहीं करदे कदे भी
ਉਹ ਡਰਦੇ ਆ ਵੀ ਇਹ ਇਹਦੇ ਤੋਂ ਰਾਜਨੀਤਿਕ ਬੰਦਿਆਂ ਨੂੰ ਸਟੈਪ ਡਾਊਨ ਹੋਣਾ ਪੈਂਦਾ ਜੇ ਕੋਈ ਅਜਿਹੀ ਗੱਲ ਉਹ ਕਹਿ ਦੇਣ ਜਿਹੜੀ ਇੱਥੇ ਅਨੁਕੂਲ ਨਾ ਹੋਵੇ। ਔਰ ਸਾਨੂੰ ਖਾਸ ਤੌਰ 'ਤੇ ਅਸੀਂ ਜਿਹੜੀ ਸਾਡੀ ਕਮਿਊਨਿਟੀ ਆ ਇਹਦੇ 'ਚ ਇਹਦੀ ਬਹੁਤ ਐਜੂਕੇਸ਼ਨ ਦੀ ਲੋੜ ਆ, ਸਾਡੇ ਨਹੀਂ ਇਹ ਚੀਜ਼ਾਂ ਨੂੰ ਪਤਾ, ਅਤੇ ਸਾਨੂੰ ਅਸੀਂ ਇਸ ਨੂੰ ਪੰਜਾਬ 'ਚ ਇੱਕ ਹੋਰ ਤਰੀਕੇ ਨਾਲ ਵੇਖਦੇ ਹਾਂ। ਪਰ ਇਹ ਇੱਥੇ ਮਾਨਤਾ ਇਹਨਾਂ ਨੂੰ ਮਿਲੀ ਹੋਈ ਹੈ, ਲੋਕ ਵਿਆਹ ਕਰਾਉਂਦੇ ਨੇ, ਇਕੱਠੇ ਰਹਿੰਦੇ ਨੇ, ਪ੍ਰੋਫੈਸ਼ਨਲ ਨੇ ਇੱਥੇ। ਲੋਕਾਂ ਨੂੰ ਪਤਾ ਹੋਣਾ ਗੇ ਜਿਹੜੇ ਬੰਦੇ ਆ ਇਕੱਠੇ ਵੈਨਕੂਵਰ 'ਚ ਹੁੰਦੇ ਸੀ ਟੈਕਸੀਆਂ ਵਾਲਿਆਂ ਨੂੰ, ਸਭ ਨੂੰ ਪਤਾ ਬਹੁਤ ਅਮੀਰ ਲੋਕ ਰਾਈਡ ਲੈ ਕੇ ਸਾਡੇ ਨਾਲ ਟੈਕਸੀਆਂ ਜਾਂਦੇ, ਅਤੇ ਉਹ ਬਹੁਤ ਖੁੱਲ੍ਹ ਦਿਲੇ ਖੁਸ਼ ਰਹਿਣ ਵਾਲੇ ਲੋਕ ਨੇ, ਅਤੇ ਉਹਨਾਂ ਦੀ ਵੰਨਗੀ ਹੈ ਇੱਕ ਜਿਵੇਂ ਉਹ ਜੰਮੇ ਨੇ ਉਸ ਤਰ੍ਹਾਂ ਉਹ ਰਹਿਣਾ ਚਾਹੁੰਦੇ ਆ। ਉਹਨਾਂ ਦੇ ਵਿੱਚ ਉਹ ਆਪਸ ਵਿੱਚ ਇੱਕ ਹੈੱਡ ਹੋ ਜਾਂਦਾ, ਦੋ ਬੰਦੇ ਨੇ ਉਹਨਾਂ 'ਚੋਂ ਇੱਕ ਘਰ ਵਾਲਾ ਅਤੇ ਇੱਕ ਘਰ ਵਾਲੀ ਦੇ ਤੌਰ 'ਤੇ ਐਂ ਵਿਚਰਦੇ ਨੇ। ਇਹ ਇਸਤਰੀਆਂ ਨੇ, ਇਸਤਰੀਆਂ ਬਹੁਤ ਹੋ ਸਕਦਾ ਇਸਤਰੀਆਂ ਜਿਹੜੀਆਂ ਬੋਰਨ ਇਸ ਤਰ੍ਹਾਂ ਨਾ ਹੋਈਆਂ ਹੋਣ, ਵਿਆਹ ਵੀ ਉਹਨਾਂ ਦੇ ਹੋ ਗਏ ਹੋਣ, ਪਰ ਵਿਆਹ ਦੇ ਵਿੱਚ ਕੁਛ ਤਲਖੀ ਕਰਕੇ, ਬੰਦਿਆਂ ਤੋਂ ਘਿਰਨਾ ਕਰਕੇ ਬਹੁਤ ਇਸਤਰੀਆਂ ਨੇ ਜਿਹੜੀਆਂ ਸਾਡੇ ਭਾਈਚਾਰੇ 'ਚ ਵੀ ਬਹੁਤ ਨੇ ਜਿਹੜੀਆਂ ਬੰਦਿਆਂ ਨੂੰ ਨਫ਼ਰਤ ਕਰਨ ਲੱਗ ਗਈਆਂ। ਉਹ ਚਾਹੇ ਲੁਕਵੀਆਂ ਹੋਣ, ਉਹ ਰਹਿੰਦੀਆਂ ਨੇ, ਉਹ ਨਾਲ ਦੀ ਕੁੜੀਆਂ ਨੂੰ ਡੇਟ ਕਰਦੀਆਂ ਨੇ ਉਹ। ਸੋ ਇਹਨਾਂ ਨੂੰ ਤੁਸੀਂ ਜਿਵੇਂ ਬਾਕੀ ਐਕਸੈਪਟ ਕਰਦੇ ਆ, ਬੜੀ ਚੀਜ਼ ਇੱਕ ਸਟ੍ਰੇਟ ਬੰਦੇ ਆਪਣੇ ਆਪ ਦਾ ਮਾਣ ਕਰਦਾ, ਜੀ ਮੈਂ ਮਰਦ ਹਾਂ, ਜੀ ਉਹ ਕਹਿੰਦੀ ਮੈਂ ਇਸਤਰੀ ਹਾਂ, ਅਤੇ ਇਸ ਨੂੰ ਇਸ ਤਰ੍ਹਾਂ ਨਹੀਂ ਲੈ ਸਕਦੇ ਵੀ ਅਸੀਂ ਸਰਮੌਰ ਹਾਂ ਅਤੇ ਉਹ ਨੰਬਰ ਦੋ 'ਤੇ ਨੇ। ਕਈ ਵਾਰ ਸ਼ਬਦ ਅਸੀਂ ਮਾੜੇ ਵਰਤਦੇ ਹਾਂ ਬੈਠੇ ਹਾਂ, ਅਤੇ ਇਹਨਾਂ ਲੋਕਾਂ ਲਈ ਇਸ ਤਰ੍ਹਾਂ ਨਹੀਂ ਹੈ। ਆਪਣੇ ਬੱਚੇ ਇੱਥੇ ਦੇ ਜਿਹੜੇ ਜੰਮਪਲ ਜਵਾਕ ਨੇ, ਉਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਕੁੜੀਆਂ ਦੇ ਨਾਲ, ਜਿਹੜੀਆਂ ਕੁੜੀਆਂ ਬੱਚੀਆਂ ਦੇ ਨਾਲ ਤੁਹਾਡੇ ਸਕੂਲ 'ਚ ਤੁਸੀਂ ਗੱਲ ਖੋਲੋ, ਉਹਨਾਂ ਦੇ ਨਾਲ ਇੱਕ ਦੋ ਉਹਨਾਂ ਦੇ ਕਲਾਸਰੂਮ 'ਚ ਹੁੰਦੀਆਂ ਨੇ। ਪਰ ਇਨ ਜਨਰਲ ਜੇ ਉਹਨਾਂ ਨੂੰ ਕਹੋ ਵੀ ਪੁੱਤ ਉਹਨਾਂ ਨੂੰ ਕਿਵੇਂ ਟ੍ਰੀਟ ਕਰਦੇ ਹੋ, ਕਹਿੰਦੇ ਡੈਡ ਵੀ ਇਹ ਔਖਾ, ਸਾਰੀਆਂ ਕੁੜੀਆਂ ਉਸ ਤਰ੍ਹਾਂ ਟ੍ਰੀਟ ਨਹੀਂ ਉਹਨਾਂ ਨੂੰ ਕਰਦੀਆਂ ਸਤਿਕਾਰ ਨਾਲ। ਮੁੰਡਿਆਂ ਦੇ ਵਿੱਚ ਵੀ ਮੁੰਡੇ ਹੁੰਦੇ ਆ ਵਿਚਾਰੇ ਵਿਚਾਰਾਂ ਨਾਲ, ਮੈਂ ਕਹਾਂ ਸੋਰੀ, ਉਹਨਾਂ ਤੋਂ ਪਤਾ ਲੱਗ ਜਾਂਦਾ ਵੀ ਇਹ ਇੱਕ ਹੋਰ ਵੰਨਗੀ ਦੇ ਮੁੰਡਾ ਹੈ। ਤਾਂ ਪਰ ਇਹਨੂੰ ਘਰ ਦੇ ਵਿੱਚ ਤੁਸੀਂ ਇਹਦਾ ਡਿਸਕਸ਼ਨ ਇਹ ਜ਼ਰੂਰ ਚਾਹੀਦੀ ਹੈ ਕਿ ਨਹੀਂ, ਤੁਸੀਂ ਨਹੀਂ ਕਿਸੇ ਦੇ ਲਿੰਗ ਦੇ ਲਿੰਗ ਦਾ ਭੇਦਭਾਵ ਨਹੀਂ ਤੁਸੀਂ ਕਰ ਸਕਦੇ ਕਿਸੇ ਨੂੰ ਵੀ ਉਹ ਮਰਦ ਹੈ, ਉਹ ਇਸਤਰੀ ਆ, ਉਹ ਲੈਸਬੀਅਨ ਆ, ਉਹ ਗੇ ਹੈ, ਉਹ ਟਰਾਂਸਜੈਂਡਰ ਹੈ ਜੀ, ਉਹ ਬਾਈਸੈਕਸ਼ੂਅਲ ਹੈ, ਅਤੇ ਉਹ ਆਪਣੀ ਜ਼ਿੰਦਗੀ ਪ੍ਰਾਈਵੇਟ ਜ਼ਿੰਦਗੀ ਕਿਵੇਂ ਬਤੀਤ ਕਰਨੀ ਚਾਹੁੰਦੇ ਨੇ। ਬਾਕੀ ਤਾਂ ਕੰਮਾਂ ਦੇ ਵਿੱਚ ਪ੍ਰੋਫੈਸ਼ਨਲ ਨੇ, ਕੰਮਾਂ 'ਚ ਕੰਮ ਕਰਦੇ ਆ, ਸਾਰਾ ਉਸ ਤਰ੍ਹਾਂ ਹੀ ਖਾਂਦੇ ਆ, ਉਸ ਤਰ੍ਹਾਂ ਹੀ ਪੈਂਦੇ ਆ, ਆਪਣੇ ਵਾਂਗੂ ਉਸ ਤਰ੍ਹਾਂ ਹੀ ਸੌਂਦੇ ਆ ਉਹ, ਪਰ ਉਹ ਇਹਦੇ ਵਿੱਚ ਰਹਿਣਾ ਚਾਹੁੰਦੇ ਆ। ਕੋਈ ਸਮਾਜ ਸੀ ਜਦ ਇਹਨਾਂ ਦੀ ਗੱਲ ਨਹੀਂ ਸੀ ਹੁੰਦੀ, ਹੌਲੀ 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 ਇਹ ਕਮਿਊਨਿਟੀ ਬਣ ਗਈ, ਇਹ ਬਹੁਤ ਵੱਡਾ ਗਰੁੱਪ ਬਣ ਗਿਆ, ਫਿਰ ਉਹਨਾਂ ਨੇ ਸਰਕਾਰਾਂ ਨਾਲ ਲੜਾਈ ਕੀਤੀ, ਵਿਆਹ ਕਰਾ ਲਿਆ, ਉਹ ਇੱਕ ਦੂਜੇ ਦੇ ਮੁੰਦਰ ਪਾਉਂਦੇ ਆ, ਅਤੇ ਮਤਲਬ ਮੀਆਂ ਬੀਵੀ ਵਾਂਗੂ ਰਹਿੰਦੇ ਆ ਉਹ, ਜਿਵੇਂ ਉਹ ਖੁਸ਼ ਨੇ। ਬਹੁਤ ਸੈਲੀਬ੍ਰਿਟੀਆਂ ਨੇ ਹੋਲੀਵੁੱਡ ਦੇ ਵਿੱਚ, ਦੇਖਿਓ ਭਾਰਤ 'ਚ ਤਾਂ ਖੈਰ ਓਪਨਲੀ ਹੈ ਨਹੀਂ, ਤੁਸੀਂ ਦੇਖਿਓ ਹੋਲੀਵੁੱਡ ਦੇ ਵਿੱਚ ਜਾਂ ਤੁਹਾਡੇ 'ਚ ਕਿੱਡੇ ਕਿੱਡੇ ਵੱਡੇ ਟੀ ਵੀ ਜਰਨਲਿਸਟ ਐਕਟਰ ਜਿਹੜੇ ਨੇ ਉਹ ਓਪਨਲੀ ਕਹਿੰਦੇ ਨੇ ਅਸੀਂ ਲੈਸਬੀਅਨ ਹਾਂ, ਅਸੀਂ ਗਏ ਹਾਂ। ਸੋ ਇਹ ਘਟਨਾ ਮਿਸ਼ਨ ਦੇ ਵਿੱਚ ਵਾਪਰੀ ਆ, ਆਪਣਾ ਭਾਈਚਾਰਾ ਵੀ ਰਹਿੰਦਾ ਜਵਾਕਾਂ ਦੇ ਨਾਲ, ਇਹ ਖੁੱਲ੍ਹ ਕੇ ਇਹਦੇ ਬਾਰੇ ਡਿਸਕਸ਼ਨ ਜ਼ਰੂਰ ਕਰਿਆ ਕਰੋ ਬਈ ਧੀ ਪੁੱਤ ਇਹ ਕੁਦਰਤ ਹੈ। ਵੈਸੇ ਤਾਂ ਉਹ ਮੈਂਟਲੀ ਆਪੇ ਪ੍ਰਪੇਅਰ ਨੇ, ਉਹਨਾਂ ਨੂੰ ਇਹਨਾਂ ਦੇ ਬਾਰੇ ਕਲਾਸਿਸ ਹੁੰਦੀਆਂ ਨੇ। ਧਾਰਮਿਕ ਤੌਰ 'ਤੇ ਬਹੁਤ ਲੋਕ ਨੇ ਜਿਹੜੇ ਕੱਟੜੇ ਦੇ ਖਿਲਾਫ਼ ਨੇ, ਬਹੁਤ ਫੋਨ ਆਉਂਦੇ ਹੁੰਦੇ ਨੇ ਮੇਰੀ ਕੈਂਪੇਨ ਦੇ ਵਿੱਚ, ਇੱਕ ਡੋਰ ਨੌਕਿੰਗ 'ਤੇ ਕਹਿੰਦੇ ਵੀ ਤੁਸੀਂ ਦੱਸੋ ਇਹਨਾਂ ਦੇ ਖਿਲਾਫ਼ ਹੋ, ਫਿਰ ਵੋਟ ਪਾ ਦੋਗੇ ਜੇ ਅਸੀਂ ਖਿਲਾਫ਼ ਕਹੀਏ। ਆਪਣੇ ਲੀਡਰ ਨੂੰ ਕਹਿ ਵੀ ਉਹ ਵੋਟ ਕਹਿ ਵੀ ਮੈਂ ਇਹਨਾਂ ਦੇ ਖਿਲਾਫ਼ ਹਾਂ। ਇਹ ਧਰਮ ਦੇ ਹਿਸਾਬ ਨਾਲ, ਸਾਡੇ ਗ੍ਰੰਥਾਂ ਦੇ ਹਿਸਾਬ ਦੇ ਨਾਲ ਇਹ ਮਾੜੀ ਚੀਜ਼ ਆ। ਉਹਨੂੰ ਕਿਹਾ ਭਾਈ ਸਾਹਿਬ ਤੁਹਾਡੀਆਂ ਚਾਰ ਵੋਟਾਂ ਬੋਝੇ 'ਚ ਪਾ ਕੇ ਰੱਖੋ, ਮੇਰਾ ਗ੍ਰੰਥ, ਮੇਰਾ ਧਰਮ ਸਰਬੱਤ ਦੇ ਭਲੇ ਦੀ ਗੱਲ, ਇਕੁਐਲਿਟੀ ਦੀ ਗੱਲ ਕਰਦਾ, ਮੈਂ ਉਹਦਾ ਪਾਉਂਦੀ ਹਾਂ, ਮੈਨੂੰ ਨਹੀਂ ਚਾਹੀਦੀਆਂ ਵੋਟਾਂ ਤੇਰੀਆਂ। ਜੇ ਤੇਰੇ 'ਚ ਆ ਕੁਛ ਸੋਚ ਹੈ, ਰੱਖ ਆਪਣਾ, ਪਾ ਲਾ ਚੋਲਾ ਜਿੱਡਾ ਮਰਜ਼ੀ, ਅਤੇ ਸਿੱਟ ਲਾ ਗਾਤਰਾ, ਅਤੇ ਕਰੀ ਚੱਲ ਤੋਤਾ ਰਟਣ, ਰੱਬ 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 ਕਰੀ ਚੱਲ। ਸੋਚ ਤੇਰੇ ਮਨ ਦੇ ਵਿੱਚ ਇਹ ਹੈ, ਇਹਦਾ ਮਤਲਬ ਆਪਾਂ ਦੂਰ ਖੜ੍ਹੇ ਹਾਂ। ਸੋ ਇਹ ਸੀ ਜੀ ਤੁਹਾਡਾ ਅੱਜ ਦਾ ਪ੍ਰੋਗਰਾਮ। ਧੰਨਵਾਦ ਤੁਸੀਂ ਸਾਰੇ ਜਿਹੜੇ ਹਿੱਸਾ ਪਾਉਂਦੇ ਹੋ। ਕੋਸ਼ਿਸ਼ ਕਰੀਏ, ਕਿਉਂਕਿ ਦਿਨ ਰਾਤ 12 ਵਜੇ ਰਾਤ ਨੂੰ 11:30 ਵਜੇ ਉਹ ਫੋਨ ਲੋਕ ਵੇਖ ਕੇ ਸੌਂਦੇ ਆ, ਸਵੇਰੇ ਉੱਠਦੀ ਸਾਰ 6 ਵਜੇ ਫਿਰ ਦਿੱਲੀ ਦੀਆਂ ਖਬਰਾਂ।
तो ये उत्थे निगाह रखिए उन्हां ते सुख सबीली घर नूं मुड़न जित के मुड़न बिल्कुल सिरे ते गल पहुंची हुई है खलजगण ना पैण दिओ ते ख्याल रखो अपना उत्थे थोड़े भैण भाई ने जिहड़ा उन्हां दा ये बहुत जरूरी है कि असी उन्हां नूं कोई भी तंगी ना उत्थे होवे मेरे कहण दा मतलब यह है संघर्ष का काम बड़ा औखा है सौखा नहीं है पर ये नाल ही ये चीज़ा जड़ियाँ हो जांदिया ने अडैप्ट कर लेंदे ने लोग हासिल भी कर लेंदे ने जित भी जांदे ने पर उहदा कुछ ना कुछ वसीला करना पैंदा तो अपने वालों आपां वधिया मेहनत करिए उहनां नूं मदद करिए पैसा धेला उहनां कोल बहुत है पैसे ना बाले भेज दिओ पार्टियों कोल पैसे जद वध हो जांदे ने फिर भी खराब हो जांदे ने रसद पानी पहुँच रहा कौन सेवा कर रहा रब जानदा ते तुहाडा जिहड़ा एक एक डॉलर इत्थे इकट्ठा कीता 24 दसंबर नूं ओह जिहड़े परिवार जिन्हां दे घर दे जी इस दे विच मारे गए शहीद हो गए उन्हां दे लई ओह तुसीं इकट्ठा कीता उन्हां तक पहुँचदा करांगे ए सी अज दा प्रोग्राम ते सोमवार नूं 9 बजे तुहाडी सेवा च हाज़र होना